स्वागत है दोस्तों तुहाडा अपना सांझा पंजाब टीवी ते मैं हाँ भुपिंदर सिंह सज्जन रोजाना वांग प्रोग्राम बाज दी उडारी लै के दर्शकों तुहाडे रूबरू होण जा रहे हैं। रोजाना ही नवे तो नवे मसले नवे तो नवे मुद्दे होंदे ने जिन्हां ते आपां अपने प्रोग्राम दे विच चर्चा करन दी कोशिश करदे हाँ। वह मसले वह समस्यावां खालसा पंथ नूं दरपेश वह चुनौतियां जिन्हां दे बारे भारतीय मीडिया ने तो की गल करनी है। बहुत हद तक आपां वेखदे हां कि जिहड़े पंथक चैनल हैगे ने वह भी उन्हां मसलों के बारे गलबात नहीं करते। आपां गलबात करांगे अज जथेदार जगतार सिंह हवारा जिन्हां नूं सन 2015 चब्बे की धरती ते होए तकरीबन 8 लाख दे इकट्ठ दे विच सिख कौम ने श्री अकाल तख्त साहिब दे जथेदार चुनिया सीगा और उन्हां तों बाद अज जो उन्हां दे सेहत दे ताज़ा हालात हैगे उन्हां बारे जानकारी आपां लैण दी कोशिश करांगे। उन्हां नूं सिंह साहब एक मिल के आए ने, बीती कल उन्हां दे नाल मुलाकात हुई है। आपां उन्हां दे कोलों जाणांगे कि उन्हां दी तबीयत किवें है, क्योंकि दुनिया भर में जिन्ने भी सज्जण वसदे ने सिख कौम नाल संबंधित सारे जानना चाहुंदे आ कि इस वेले उन्हां दी सेहत किवें है। बहुत सारे सज्जणां दे वीरां दे ते भैणां दे मैनूं भी फोन आए ने, क्योंकि मैं कल भी और कल तो पहला परसों भी गलबात की भी उन्हां दी सेहत किवें है और इस करके मैनूं भी बहुत ज़्यादा फोन आए, अज भी फोन आए थे कुछ सज्जणां दे कि असीं जानना चाहुंदे आ कि उन्हां दी तबीयत हुण किवें है। एक कल तो पहला बहुत ज़्यादा भुलेखा सीगा, कईआं नूं इह लगदा सीगा कि शायद जथेदार जगतार सिंह हवारा, कल भी कईआं नूं लगदा सीगा कि शायद वह हले भी दिल्ली दे दीन दयाल होस्पिटल विच ही हैगे ने। सो मैं कलों भी दस्या कि वह दीन दयाल होस्पिटल विच नहीं हैगे, उन्हां नूं वापस तिहाड़ दे जेल भेज दिता गया हैगा। सो उस तों इलावा उन्हां दे सेहत दे ताज़े हालात की हैगे ने, की उन्हां दा प्रॉपर सही तरीके नाल इलाज हो रहा है जां नहीं, प्रशासन की कह रहा हैगा, उन्हां दे नाल किसे नूं मुलाकात करन दित्ती जा रही है जां नहीं, की कोई पत्रकार जां मीडिया उन्हां तक पहुँचिया जां नहीं। इस तों इलावा जिहड़ी उत्थों दी सरकार है केजरीवाल दी सरकार, उन्हां दा की रवैया हैगा, वकीलों ने की कोई कार्रवाई की है, उन्होंने अदालत तक पहुँच की है उन्हों की सेहत को लैके ज उन्हों की पैरैल लैके। सो ये सारा कुछ विचार की कोशिश करा। जिन्हें भी सज्जन गलबात सुन रहे हैं मैं सारू एक गल की जानकारी दे के तुम्हें पहला जरूर जानकारी होगी। जिन्हें भी सज्जन गलबात सुन रहे हैं कई बार साढ़े मन चो विसर जाती है गल, उस तो बाद गलबात सिलसिला शुरू करते हैं। तुहानू दर्शको चेत होगा मालेगांव बंब धमाके हुए सके, उन्हां धमाकियां की जिहड़ी मुख दोषी सी साध्वी प्रग्या ठाकुर, साध्वी प्रग्या ठाकुर नूं अज तुसीं बाहर घूमदी नूं वेखदे हो, आसे पासे उहदे गनमैन हुंदे ने, बॉडीगार्ड हुंदे ने और किन्ने ज़्यादा उहदे चेले ते चेलियां उहदे नाल घूमदे ने। जदों उह जेल दे विच सीगी तां उहदे वकीलां ने जां उहने कह लो उहने कोर्ट दे विच इस कोई एक पटीशन दायर कीती कि मेरी तबीयत ठीक नहीं है, मैनूं अपनी सेवा संभाल दे विच वास्ते मैनूं जेल दे विच कोई सेवादार चाहीदे ने। सो उहदी उस पटीशन दे उपर अदालत भी गौर करदी है, मतलब उहनां दी जदों पटीशन कोई लगदी है तां उहनां दी सुनवाई भी हुंदी है और उहनां दीआं मनोकामनावां इत्थों दीआं भारतीय अदालतां पूरियां भी करदी है और तुहानूं दस दईए कि इत्थों दीआं हुकूमतां इत्थों दीआं सरकारां उहनां नूं इन्ना ज़्यादा तवज्जो दिंदियां ने, उहनां दीआं इच्छावां दा इन्ना ज़्यादा ध्यान रखदियां ने कि उस तों बाद उहदी जमानत हुंदी है, जमानत तों बाद बाहर आउंदी है, बाहर आउण तों बाद बीजेपी भारतीय जनता पार्टी उन्हों टिकट दे के नवाजती है, टिकट दे के नवाजन तो बाद इलैक्शन जिताए जाते हैं और इलैक्शन जितण तो बाद मालेगांव बंब धमाकों की दोषी जिदे किन्ने लोगों की मौत हो गई सी वो अपने मुल्क के लोगों के उपर राज कर रही है। इदा के हालात ने इस मुल्क के, पर जिन्होंने अपने हकों की खातर संघर्ष लड़िया उन्होंने हालात किदा के है ने, ओ मैं तो कई बार सोचता हैगा कि एक आम सिख दे की हालात होणगे इतों जेलों के अंदर अंदाजा लाया जा सकता। जिस शख्स नूं सिख कौम इन्ना ज़्यादा मान दिंदी है, सत्कार दिंदी है, 8 लाख का कट थोड़ा नहीं हुंदा हैगा। एक वो जथेदार ने जिन्हां नूं श्रोमणी गुरुद्वारा प्रबंधक कमेटी के कुछ मैंबर जां कह लो भी बादल के अपनी जेब दे विचों कढ के वह कौम दे उपर थोप दिंदे ने, उन्हां दा रुतबा इत्थे हैगा और जिन्हां नूं कौम खुद चुनदी है सरबत खालसा दे विच उन्हां दा रुतबा किड्डा उच्चा होएगा। उन्हां दे नाल इत्थों दीआं अदालतां, इत्थों दा निज़ाम, इत्थों दीआं सरकारां जदों इस किस्म दा रवैया अपनाउण तां सिख कौम दे मनां विच फिर रोस भला क्यों ना होवे। ताज़ा जिहड़ी गल हैगी आ उह इह है, उन्हां नूं डेंगू हुंदा, उन्हां दे सैल घट जांदे ने। उस तों इलावा एक जिहड़ा पक्का ही दर्द हैगा उन्हां दा, वो हैगा उन्हां दी रीढ़ दी हड्डी दा दर्द, वो रैगूलर लगातार चल रहा हैगा। उहदे वास्ते जो मैनू जानकारी मिली सी वो ये सी उन्हां नूं पेन किलर दित्ती जांदी है। पेन किलर किसी भी डॉक्टर नूं पुछया जा सकता है कि कोई इंसान जे लगातार उहनूं पेन किलर दित्ती जाए
ਤਾਂ ਉਹਦੇ ਸਿਹਤ ਦੇ ਉੱਪਰ ਉਹਦਾ ਕੀ ਮਾੜਾ ਅਸਰ ਹੋਏਗਾ। ਕੋਈ ਵੀ ਡਾਕਟਰ ਗਲੀ ਮੁਹੱਲੇ ਦੇ ਵਿੱਚ ਕਿਸੇ ਡਾਕਟਰ ਨੂੰ ਪੁੱਛ ਕੇ ਪੁੱਛਿਆ ਜਾ ਸਕਦਾ ਹੈਗਾ ਉਹਨਾਂ ਦੀ ਸਿਹਤ ਦੇ ਨਾਲ ਕਿੰਨਾ ਜ਼ਿਆਦਾ ਖਿਲਵਾੜ ਕੀਤਾ ਜਾ ਰਿਹਾ। ਮੇਰੇ ਨਾਲ ਨੇ ਦਲਜੀਤ ਸਿੰਘ ਜੀ, ਦਿੱਲੀ ਤੋਂ ਜੁੜਨਗੇ। ਬੀਤੀ ਕੱਲ੍ਹ ਉਹਨਾਂ ਦੀ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੇ ਨਾਲ ਮੁਲਾਕਾਤ ਹੋਈ ਹੈ। ਉਹਨਾਂ ਦੇ ਕੋਲੋਂ ਜਾਣਾਂਗੇ ਆਪਾਂ ਭਈ ਇਸ ਵੇਲੇ ਉਹਨਾਂ ਦੀ ਤਬੀਅਤ ਕਿਵੇਂ ਹੈ, ਸਾਰਾ ਕੁਛ। ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਨੇ, ਦਰਸ਼ਕੋ, ਤੁਸੀਂ ਵੀ ਜੇ ਕੁਛ ਸਾਡੇ ਚੱਲਦੇ ਲਾਈਵ ਸ਼ੋਅ ਦੇ ਵਿੱਚ ਉਹਨਾਂ ਦੇ ਕੋਲੋਂ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨੰਬਰਾਂ ਦੇ ਉੱਪਰ ਕਾਲ ਕਰ ਸਕਦੇ ਹੋ। ਕਾਲ ਕਰਨ ਵਾਸਤੇ ਨੰਬਰ ਤੁਹਾਡੀ ਸਕਰੀਨ ਦੇ ਉੱਪਰ ਨੇ। ਜੋ ਕੋਈ ਸੱਜਣ ਭਾਰਤ ਵਿੱਚ ਬੈਠਾ, ਨੰਬਰ ਤੁਹਾਡੀ ਸਕਰੀਨ 'ਤੇ ਹੈ 83-607-43-749, ਇਹ ਨੰਬਰ ਹੈ ਜੀ। ਜੇ ਕੋਈ ਸੱਜਣ ਯੂ ਐੱਸ ਏ ਵਿੱਚ ਹੈ, ਭਾਰਤ ਤੋਂ ਬਾਹਰ ਹੈ, ਤਾਂ ਯੂ ਐੱਸ ਏ ਦਾ ਨੰਬਰ ਤੁਹਾਡੀ ਸਕਰੀਨ 'ਤੇ ਹੈ 701-801-9597, ਇਹ ਨੰਬਰ ਹੈ ਜੀ। ਤੁਸੀਂ ਸਾਡੇ ਨਾਲ ਲਾਈਵ ਸ਼ੋਅ ਦੇ ਵਿੱਚ ਵੀ ਸੰਪਰਕ ਕਰ ਸਕਦੇ ਹੋ ਫੋਨ ਕਾਲ ਦੇ ਜ਼ਰੀਏ। ਮੇਰੇ ਨਾਲ ਨੇ ਦਲਜੀਤ ਸਿੰਘ ਜੀ ਫਰੋਮ ਦਿੱਲੀ। ਭਾਈ ਸਾਹਿਬ ਜੀ, ਸਵਾਗਤ ਹੈ ਤੁਹਾਡਾ ਸਾਡੇ ਲਾਈਵ ਸ਼ੋਅ ਬਾਜ਼ ਦੀ ਉਡਾਰੀ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਕੀ ਹਾਲ ਹੈ ਤੁਹਾਡੇ? ਚੜ੍ਹਦੀ ਕਲਾ 'ਚ ਹੋ ਜੀ? ਚੜ੍ਹਦੀ ਕਲਾ ਜੀ, ਬਿਲਕੁਲ ਚੜ੍ਹਦੀ ਕਲਾ। ਠੀਕ ਹੈ ਜੀ, ਤੁਹਾਡੀ ਤਾਂ ਚੜ੍ਹਦੀ ਕਲਾ 'ਚ ਤੁਸੀਂ ਰਹਿਣਾ ਹੀ ਹੈ, ਕਿਉਂਕਿ ਮੈਨੂੰ ਪਤਾ ਕਿ ਤੁਸੀਂ ਇੱਕ ਇੱਦਾਂ ਦੇ ਸ਼ਖਸ ਨੂੰ ਅਕਸਰ ਮਿਲਦੇ ਰਹਿੰਦੇ ਹੋ ਜਿਨ੍ਹਾਂ 'ਤੇ ਕੌਮ ਨੂੰ ਬੜਾ ਮਾਣ ਹੈ ਔਰ ਜਿਹੜੇ ਖੁਦ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ ਜੀ। ਮੈਂ ਚਾਹੁੰਦਾ ਕਿ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਕਿ ਕੱਲ੍ਹ ਜਦੋਂ ਤੁਸੀਂ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੇ ਨਾਲ ਮੁਲਾਕਾਤ ਕੀਤੀ ਹੈ ਤਾਂ ਕਿਵੇਂ ਹੈ ਉਹਨਾਂ ਦੀ ਸਿਹਤ? ਮੈਂ ਪਹਿਲੇ ਸਾਰਿਆਂ ਨੂੰ ਦੱਸਣਾ ਚਾਹੂੰਗਾ ਕਿ ਕੱਲ੍ਹ ਜਿਹੜੀ ਮੁਲਾਕਾਤ ਮੇਰੀ ਹੋਈ ਹੈ ਉਹ ਜਿਹੜੀ ਇੱਕ ਨੋਰਮਲ ਮੁਲਾਕਾਤ ਜਿਹੜੀ ਹੁੰਦੀ ਹੈ ਉਹ ਮੁਲਾਕਾਤ ਅੱਧੇ ਘੰਟੇ ਦੀ ਹੁੰਦੀ ਹੈ, ਲੇਕਿਨ ਸਾਡੀ ਪਾਈਆਂ ਕੰਪਲੇਂਟਾਂ ਸਮਝ ਲਓ ਜਾਂ ਜਿਹੜੀ ਮੈਂ ਐਫੀਡੇਵਿਟ ਲਗਾਈ ਸੀਗੀ ਹਾਈ ਕੋਰਟ ਦੇ ਵਿੱਚ, ਉਹਦਾ ਅਸਰ ਇਹ ਹੋਇਆ ਕਿ ਕੱਲ੍ਹ ਮੇਰੀ ਮੁਲਾਕਾਤ ਪੂਰੇ 1.25 ਘੰਟੇ ਦੀ ਹੋਈ ਜੀ। ਮੈਂ ਉਹਨਾਂ ਨੂੰ ਤਸੱਲੀ ਬਖਸ਼ ਮਿਲਿਆ, ਤਸੱਲੀ ਬਖਸ਼ ਮਿਲਣ ਤੋਂ ਬਾਅਦ ਮੈਂ ਉਹਨਾਂ ਨਾਲ ਗੱਲ ਕੀਤੀ ਵੀ ਸਾਰਾ ਕੁਛ ਉਹਨਾਂ ਦਾ ਪੁੱਛਿਆ, ਹਾਲਾਤ ਉਹਨਾਂ ਦੇ ਠੀਕ ਨੇ, ਪਹਿਲੇ ਨਾਲੋਂ ਬੈਟਰ, ਉਹ ਰਿਕਵਰ ਕਰ ਰਹੇ ਨੇ। ਜਿਹੜੇ ਉਹਨਾਂ ਦੇ ਸੈੱਲ ਸੀਗੇ, ਸੈੱਲ ਉਹ ਜਦ ਮੈਂ ਮਿਲਿਆ 1,26,000 ਤੱਕ ਪਹੁੰਚ ਚੁੱਕੇ ਸੀਗੇ। ਜੀ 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 ਹਾਂਜੀ, 1,26,000 ਸੈੱਲ ਪਹੁੰਚ ਚੁੱਕੇ ਸੀ, ਉਹ ਰਿਕਵਰ ਕਰ ਰਹੇ ਸੀ। ਬਸ ਪ੍ਰੋਬਲਮ ਉਹਨਾਂ ਨੂੰ ਇਹ ਸੀਗਾ ਕਿ ਰਿਕਵਰੀ ਜਿਹੜੀ ਸੀ ਧੀਰੇ ਧੀਰੇ ਹੁੰਦੀ ਹੈ, ਤੇ ਉਹਨਾਂ ਨੂੰ ਥੋੜਾ ਸਾਹ ਚਾੜਦਾ ਸੀ ਗੱਲਾਂ ਕਰਦੇ ਹੋਏ ਜੀ, ਤੇ ਥੋੜੇ ਚੱਕਰ ਆਉਂਦੇ ਸੀਗੇ। ਤੇ ਫਿਰ ਉਹਨਾਂ ਨੇ ਪ੍ਰਸ਼ਾਸਨ ਜਿਹੜਾ ਅੰਦਰ ਦਾ ਸੀਗਾ ਉਹ ਕਾਫੀ ਕੋਆਪਰੇਟਿਵ ਰਿਹਾ ਉਹਨਾਂ ਨਾਲ, ਤੇ ਉਹਨਾਂ ਨੇ ਉਹਨਾਂ ਨੂੰ ਚੇਅਰ ਵਗੈਰਾ ਪ੍ਰੋਵਾਈਡ ਕਰਵਾਈ ਕਿ ਤੁਸੀਂ ਚੇਅਰ ਤੇ ਬੈਠੋ, ਚੇਅਰ ਤੇ ਬਹਿ ਕੇ ਮੁਲਾਕਾਤ ਕਰੋ, ਕੋਈ ਜ਼ਰੂਰਤ ਨਹੀਂ ਹੈ ਕਿਸੇ ਤਰੀਕੇ ਦਾ, ਤੇ ਉਹਨਾਂ ਨੇ ਕਾਫੀ ਉਹਨਾਂ ਦੀ ਹੈਲਪ ਕੀਤੀ ਨਾ ਜੀ। ਭਾਈ ਸਾਹਿਬ ਜੀ, ਮੈਨੂੰ ਲੱਗਦਾ ਕਿ 1,26,000 ਜਦੋਂ ਸੈੱਲ ਘੱਟ ਜਾਂਦੇ ਆ ਉਸ ਤੋਂ ਬਾਅਦ ਵੱਧ ਜਾਂਦੇ ਆ, ਤੇ ਮੈਨੂੰ ਲੱਗਦਾ ਕਿ ਮੈਂ ਹੋਰ ਬਹੁਤ ਸਾਰੇ ਮਰੀਜ਼ ਦੇਖੇ ਨੇ, ਫਿਰ ਹੌਲੀ ਹੌਲੀ ਸਿਹਤ ਵਿੱਚ ਸੁਧਾਰ ਹੋਣਾ ਸ਼ੁਰੂ ਹੋ ਜਾਂਦਾ, ਪਰ ਵੀਕਨੈਸ ਜਿਹੜੀ ਆ ਕੁਛ ਦਿਨ ਜ਼ਰੂਰ ਰਹਿੰਦੀ ਹੈ। ਹਾਂਜੀ ਬਿਲਕੁਲ ਸਹੀ ਕਿਹਾ ਜੀ। ਅੱਛਾ, ਮੈਂ ਜਾਣਨਾ ਚਾਹੁੰਦਾ ਕਿ ਸਾਡੇ ਨਾ ਦੁਨੀਆ ਭਰ ਵਿੱਚ ਵੱਸਦੇ ਸਿੱਖ ਭਾਈਚਾਰੇ ਦੇ ਲੋਕ, ਕਿਉਂਕਿ ਇੱਕ ਤੇ ਜਦੋਂ ਨਾ ਹਕੂਮਤਾਂ ਤੋਂ ਤੁਹਾਡਾ ਵਿਸ਼ਵਾਸ ਉੱਠ ਜਾਂਦਾ ਹੈਗਾ ਤਾਂ ਫਿਰ ਜੇ ਤੁਹਾਡੇ ਨਾਲ ਕੋਈ ਸਹੀ ਟ੍ਰੀਟ ਕਰਦਾ ਵੀ ਹੈ ਨਾ ਤਾਂ ਸਹਿਜੇ ਕਿਤੇ ਯਕੀਨ ਨਹੀਂ ਆਉਂਦਾ ਹੈਗਾ। ਤੋ ਸੋ ਕੌਮ ਬੜੀ ਚਿੰਤਤ ਹੈ, ਭਈ ਕੌਮ ਜਾਣਨਾ ਚਾਹੁੰਦੀ ਹੈ ਕਿ ਜੇਲ੍ਹ ਪ੍ਰਸ਼ਾਸਨ ਦਾ ਉਹਨਾਂ ਦੇ ਪ੍ਰਤੀ ਰਵੱਈਆ, ਉੱਥੋਂ ਦੀ ਸਰਕਾਰ ਦਾ ਉਹਨਾਂ ਦੇ ਪ੍ਰਤੀ ਰਵੱਈਆ ਕਿੱਦਾਂ ਦਾ? ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਦ ਉਹਨਾਂ ਨੂੰ DDU ਲੈ ਕੇ ਆਇਆ ਗਿਆ ਉਹਨਾਂ ਦੇ ਸੈੱਲ ਜਿਹੜੇ ਸੀਗੇ ਉਹ ਸੀਗੇ 83,000 ਜੀ। ਇੱਥੇ ਮੈਂ ਜੇਲ੍ਹ ਪ੍ਰਸ਼ਾਸਨ ਨੂੰ ਥੋੜਾ ਜਿਹਾ ਐਪਰੀਸ਼ੀਏਟ ਜ਼ਰੂਰ ਕਰੂੰਗਾ ਕਿਉਂਕਿ ਉਹਨਾਂ ਨੇ ਕੋਈ ਢਿੱਲ ਨਾ ਵਰਤਾਉਂਦੇ ਹੋਏ ਉਹਨਾਂ ਨੂੰ ਫਟਾਫਟ DDU 'ਚ ਰੈਫਰ ਕੀਤਾ ਹੈ, ਕਿਉਂਕਿ ਜਦ ਮੈਂ DDU ਦੀ ਮੈਨੇਜਮੈਂਟ ਨਾਲ ਗੱਲ ਕਰਦਾ ਸੀਗਾ ਉਹਨਾਂ ਨੇ ਦੱਸਿਆ, ਸਰ ਜਨਰਲੀ ਜੋ ਇੱਥੇ ਬੈਂਚ ਮਾਰਕ ਹੈ ਨਾ ਸੈੱਲ ਦਾ, ਅਗਰ ਤੁਹਾਡੇ ਸੈੱਲ 20,000 ਪਹੁੰਚ ਜਾਣ ਤਾਂ ਤੁਹਾਨੂੰ ਐਡਮਿਟ ਕੀਤਾ ਜਾਂਦਾ ICU ਅੰਦਰ। ਤੁਸੀਂ ਖੁਸ਼ਕਿਸਮਤ ਹੋ ਕਿ ਤੁਹਾਡੇ ਜਿਹੜੇ ਮਰੀਜ਼ ਦੇ ਸੈੱਲ ਜਿਹੜੇ 83,000 ਹੈਗੇ ਨੇ, ਅਸੀਂ ਤੁਹਾਨੂੰ ਐਡਮਿਟ ਕਰ ਲਿਆ। ਮੈਂ ਕਿਹਾ ਜੀ ਉਹ ਮਰੀਜ਼ ਤੁਹਾਡੇ ਵਾਸਤੇ ਹੋਏਗਾ, ਸਾਡੀ ਕੌਮ ਦਾ ਜਥੇਦਾਰ ਹੈ, ਉਹਦੇ ਸੈੱਲ 1,00,000 ਵੀ ਹੋਣਗੇ ਤਾਂ ਅਸੀਂ ਤਾਂ ਵੀ ਸੀਰੀਅਸ ਹੋ ਜਾਵਾਂਗੇ ਜੀ ਜੀ ਜੀ। ਤੇ ਅਸੀਂ ਉਹ ਉਹਨਾਂ ਨਾਲ ਕੰਟੀਨਿਊਸਲੀ ਐਮਰਜੈਂਸੀ 'ਚ ਲੈ ਕੇ ਗਏ, ਮੈਂ ਉਸ ਟਾਈਮ ਉੱਧਰ ਹੀ ਸੀਗਾ ਤੇ ਮੈਂ ਐਮਰਜੈਂਸੀ 'ਚ ਉਹਨਾਂ ਨੇ ਜਾਣ ਤੋਂ ਬਾਅਦ ਮੈਂ ਡਾਕਟਰ ਨਾਲ ਗੱਲ ਕੀਤੀ, ਐਕਚੁਅਲੀ ਹੋਇਆ ਕੀ ਹੈ, ਕਹਿੰਦੇ ਉਹਨਾਂ ਨੇ ਪਲੇਟਲੈਟਸ ਗਿਰਦੇ ਪਏ ਨੇ ਤੇ ਉਹਨਾਂ ਨੇ ਉਹਨਾਂ ਨੂੰ ਸਟਾਰਟਿੰਗ 'ਚ ਹੀ ਰੱਖਿਆ ਸੀਗਾ ਜੀ, ਤੇ ਸਟਾਰਟਿੰਗ 'ਚ ਉਹਨਾਂ ਨੂੰ ਚੱਕਰ ਆ ਰਹੇ ਸੀ ਉਹ ਥੱਲੇ, ਉੱਥੇ ਕਹਿੰਦੇ ਮੈਨੂੰ ਚੱਕਰ ਬਹੁਤ ਆ ਰਹੇ ਸੀਗੇ ਤੇ ਮੈਂ ਥੱਲੇ ਬਹਿ ਗਿਆ ਸੀ ਉੱਥੇ, ਉਹਨਾਂ ਨੇ ਮੈਨੂੰ ਉੱਥੇ ਗਲੂਕੋਜ਼ ਦੀਆਂ ਬੋਤਲਾਂ ਵਗੈਰਾ ਐਮਰਜੈਂਸੀ 'ਚ ਚੜਾਈਆਂ ਨੇ ਤਾਂ ਜਾ ਕੇ ਮੈਂ ਥੋੜ੍ਹਾ ਸਟੇਬਲ ਹੋਇਆ ਤੇ ਉੱਪਰ ICU 'ਚ ਜਾ ਪਾਇਆ ਵਾਂ ਜੀ। ਅੱਛਾ, ਹਸਪਤਾਲ ਦੇ ਅੰਦਰ ਮੈਂ ਜੋ ਸੁਣਿਆ ਹੈਗਾ, ਜੋ ਸੋਸ਼ਲ ਮੀਡੀਆ 'ਤੇ ਵੀ ਗੱਲਾਂ ਚੱਲਦੀਆਂ ਰਹੀਆਂ ਕਿ ਹਸਪੀਟਲ ਦੇ ਅੰਦਰ ਸਫਾਈ ਦਾ ਬਿਲਕੁਲ ਪ੍ਰਬੰਧ ਨਹੀਂ ਸੀਗਾ ਔਰ ਪੂਰੀ ਉਹਨਾਂ ਦੇ ਇਲਾਜ ਦੇ ਪ੍ਰਤੀ ਲਾਪਰਵਾਹੀ ਵਰਤੀ ਜਾ ਰਹੀ ਸੀਗੀ, ਇੱਦਾਂ ਸੁਣਦੇ ਹਾਂ। ਬਿਲਕੁਲ ਤੁਸੀਂ ਸਹੀ ਸੁਣਿਆ, ਕਿਉਂਕਿ ਉਹ ਜਿੰਨੀਆਂ ਵੀ ਗੱਲਾਂ ਨਿਕਲੀਆਂ ਸੀਗੀਆਂ ਉਹ ਮੈਂ ਉਸ ਤੋਂ ਬਾਅਦ ਹੀ ਕਰ ਪਾਇਆ, ਕਿਉਂਕਿ ਸਿੰਘ ਸਾਹਿਬ ਜਦੋਂ ਐਡਮਿਟ ਹੋਏ ਸੀ ਉਹ ਸ਼ਨੀਵਾਰ ਨੂੰ ਐਡਮਿਟ ਹੋਏ ਸੀਗੇ ਦੁਪਹਿਰੇ ਨੂੰ,
ਤੇ ਸੈਟਰਡੇ ਤੇ ਸੰਡੇ ਇਹ ਦੋ ਦਿਨ ਜਿਹੜੇ ਗਏ ਨੇ ਸਾਡੇ ਮੁਸ਼ਕਲ ਸੀ ਗਏ ਨੇ ਕਿਉਂਕਿ ਸਾਨੂੰ ਕਿਸੇ ਵੀ ਪ੍ਰਕਾਰ ਦੇ ਜੇਲ੍ਹ ਪ੍ਰਸ਼ਾਸਨ ਨੇ ਇਜਾਜ਼ਤ ਨਹੀਂ ਦਿੱਤੀ ਕਿਉਂਕਿ ਕੋਈ ਵੀ ਜਿਹੜਾ ਸੁਪਰਡੈਂਟ ਸੀਗਾ ਮੌਜੂਦ ਨਹੀਂ ਸੀਗਾ ਜੋ ਸਿਗਨੇਚਰ ਕਰਕੇ ਮੈਨੂੰ ਅਲਾਓ ਕਰ ਸਕੇ ਭਾਈ ਸਾਹਿਬ ਨੂੰ ਮਿਲਣ ਵਾਸਤੇ ਜੀ। ਮੰਡੇ ਨੂੰ ਮਾਰਨਿੰਗ ਨੂੰ ਮੈਨੂੰ ਕਾਲ ਆਉਂਦਾ ਹੈ ਤਿਆੜ ਜੇਲ੍ਹ ਤੋਂ ਕਿ ਤੁਹਾਡੇ ਜੋ ਸਿੰਘ ਸਾਹਿਬ ਨੇ ਤੁਹਾਡੇ ਬ੍ਰਦਰ ਜਿਹੜੇ ਜਗਤਾਰ ਸਿੰਘ ਹਵਾਰਾ ਨੇ ਉਹ ਅੰਦਰ ਡੀਡੀ ਹਸਪੀਟਲ 'ਚ ਐਡਮਿਟ ਨੇ ਤੁਸੀਂ ਉਹਨਾਂ ਨੂੰ ਮਿਲਣ ਜਾ ਸਕਦੇ ਹੋ ਤੇ ਉਹਨਾਂ ਨੇ ਪੂਰਾ ਪ੍ਰੋਸੀਜਰ ਦੱਸਿਆ ਕਿ ਤੁਸੀਂ ਇਹ ਐਪਲੀਕੇਸ਼ਨ ਲਗਾਓ ਤੇ ਤੁਸੀਂ ਮਿਲਣ ਜਾ ਸਕਦੇ ਹੋ ਜੀ। ਜਿਵੇਂ ਉਸੇ ਤਰੀਕੇ ਨਾਲ ਤਿਹਾੜ ਜੇਲ੍ਹ ਐਪਲੀਕੇਸ਼ਨ ਲੈ ਕੇ ਗਿਆ ਮੇਰਾ ਜਿਹੜਾ ਰਿਕਾਰਡ ਸੀਗਾ ਪਿਛਲਾ ਉਹਨਾਂ ਨੇ ਚੈੱਕ ਕੀਤਾ ਤੇ ਚੈੱਕ ਕਰਨ ਤੋਂ ਬਾਅਦ ਉਹਨਾਂ ਨੇ ਮੈਨੂੰ ਉੱਥੇ ਪਰਮਿਸ਼ਨ ਦੇ ਦਿੱਤੀ ਕਿ ਤੁਸੀਂ ਆਪਣੇ ਮਰੀਜ਼ ਨੂੰ ਮਿਲ ਸਕਦੇ ਹੋ। ਉਹੀ ਪਰਮਿਸ਼ਨ ਲੈ ਕੇ ਜਦ ਮੈਂ 29 ਤਰੀਕ ਸੋਮਵਾਰ ਨੂੰ ਮੈਂ ਗਿਆ ਉਹਨਾਂ ਨਾਲ ਗੱਲ ਹੋਈ ਉਹ ਪਹਿਲੀ ਗੱਲ ਤੇ ਇਹਨਾਂ ਨੂੰ ਉਮੀਦ ਨਹੀਂ ਸੀਗੀ ਕਿ ਉਹਨਾਂ ਨੂੰ ਕੋਈ ਮਿਲਣ ਦਊਗਾ ਉਹਨਾਂ ਨੂੰ ਪ੍ਰਸ਼ਾਸਨ ਜੀ। ਪਰ ਫਿਰ ਇੱਕ ਅਕਾਲ ਪੁਰਖ ਦੀ ਕਿਰਪਾ ਨਾਲ ਮੈਂ ਉਹਨਾਂ ਨੂੰ ਮਿਲਿਆ ਉਹਨਾਂ ਨਾਲ ਗੱਲ ਹੋਈ ਉਹਨਾਂ ਨਾਲ ਕੀ ਨੇ ਉਹ ਕਹਿੰਦੇ ਜੀ ਹੁਣ ਮੇਰੇ ਸੈੱਲ ਜਿਹੜੇ ਆ ਗਿਰ ਕੇ 34,000 ਤੱਕ ਆ ਚੁੱਕੇ ਨੇ। ਓ ਜੀ ਜੀ ਹਾਂਜੀ 34,000 ਸੈੱਲ ਆਏ ਨੇ 34,000 ਤੋਂ ਬਾਅਦ ਜਿਹੜੇ ਸੈੱਲ ਸੀਗੇ ਉਹ ਕਹਿੰਦੇ ਕਿ ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਖਾ ਕੀ ਰਹੇ ਹੋ ਕਹਿੰਦੇ ਜੀ ਮੈਂ ਸਵੇਰ ਦਾ ਕੁਛ ਨਹੀਂ ਖਾਧਾ ਨਾ ਉਹਨਾਂ ਨੂੰ ਨਾਰੀਅਲ ਪਾਣੀ ਦਿੱਤਾ ਜਾਂਦਾ ਸੀਗਾ ਨਾ ਉਹਨਾਂ ਨੂੰ ਕੀਵੀ ਫਰੂਟ ਜਿੰਨਾ ਉਹ ਸਟੇਬਿਲਿਟੀ ਦੇ ਉੱਤੇ ਜਾਣ ਥੋੜ੍ਹਾ ਉਹਨੂੰ ਪ੍ਰੋਗਰੈਸ ਵੇਲ ਲੈਵਲ ਤੇ ਜਾਣ ਉਹਨਾਂ ਨੂੰ ਫਰੂਟ ਦਿੱਤਾ ਜਾਂਦਾ ਸੀਗਾ ਪਾਣੀ ਉਹ ਨੋਰਮਲ ਪਾਣੀ ਨਹੀਂ ਪੀਂਦੇ ਥੋੜ੍ਹਾ ਜਿਹਾ ਮਤਲਬ ਇੱਕ ਫਿਲਟਰ ਕਹਿ ਲਓ ਪਾਣੀ ਜਾਂ ਬਿਸਲਰੀ ਪਾਣੀ ਮਿਨਰਲ ਵਾਟਰ ਪੀਂਦੇ ਨੇ ਜੀ ਤੇ ਉਹ ਕਹਿੰਦਾ ਯਾਰ ਮੈਂ ਇਹ ਜਿਹੜੀ ਪਾਣੀ ਦੀ ਇਨਟੇਕ ਹੈ ਉਹ 5 ਤੋਂ 6 ਲੀਟਰ ਦੀ ਇਨਟੇਕ ਹੁੰਦੀ ਹੈ ਇਹ ਉਹਨਾਂ ਦੇ ਮੂੰਹ ਦੀ ਗੱਲ ਹੈ ਤੇ ਕਹਿੰਦੇ ਯਾਰ ਇੱਥੇ ਮੈਂ ਹਸਪਤਾਲ 'ਚ ਆ ਕੇ 0.5 ਲੀਟਰ ਪਾਣੀ ਵੀ ਨਹੀਂ ਪੀ ਪਾਉਂਦਾ ਇੰਨੇ ਗੰਦੇ ਆ ਕਿ ਮੇਰਾ ਬਾਥਰੂਮ ਜਾਣ ਨੂੰ ਜੀ ਨਹੀਂ ਕਰਦਾ ਤੇ ਬਾਥਰੂਮ ਪੂਰੇ ਹੋਣ ਜਦੋਂ ਮੈਂ ਇਹਨਾਂ ਨੂੰ ਕੰਪਲੇਂਟ ਕੀਤੀ ਆ ਪ੍ਰਸ਼ਾਸਨ ਨੂੰ ਕਿ ਵੀ ਤੁਸੀਂ ਇਹਨਾਂ ਦਾ ਦੇਖਿਆ ਮੈਨੇਜਮੈਂਟ ਨੂੰ ਕਿਹਾ ਮੈਨੇਜਮੈਂਟ ਕਹਿੰਦਾ ਜੀ ਅਗਰ ਤੁਹਾਨੂੰ ਪ੍ਰੋਬਲਮ ਆ ਰਹੀ ਹੈ ਹਸਪਤਾਲ ਦੇ ਵਿੱਚ ਤੁਸੀਂ ਆਪਣੇ ਹੀ ਰੂਮ ਦੇ ਵਿੱਚ ਹੀ ਤੁਸੀਂ ਯੂਰੀਨ ਪਾਸ ਸਟੂਲ ਪਾਸ ਕਰ ਸਕਦੇ ਹੋ ਤੇ ਮਤਲਬ ਇਹੋ ਜਿਹੀਆਂ ਜਿਹੜਾ ਬੰਦਾ ਬਹੁਤ ਸਾਫ਼ ਸਫਾਈ 'ਚ ਰਹਿੰਦਾ ਹੋਵੇ ਨਾ ਉਹਦੇ ਵਾਸਤੇ ਇਹਨਾਂ ਚੀਜ਼ਾਂ ਨੂੰ ਜਰਨਾ ਬੜਾ ਮੁਸ਼ਕਿਲ ਹੈ ਜੀ ਜੀ ਬਿਲਕੁਲ ਹਾਂ ਕਾਫੀ ਜੀ ਕਾਫੀ ਔਖਾ ਹੁੰਦਾ ਜਦੋਂ ਇਦਾਂ ਦਾ ਜਦੋਂ ਉੱਥੇ ਵਾਤਾਵਰਨ ਠੀਕ ਨਹੀਂ ਹੈਗਾ। ਮੈਂ ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਨੇ ਬਹੁਤ ਸਾਰੇ ਸੱਜਣ ਕਮੈਂਟ ਕਰ ਰਹੇ ਆ ਮੈਂ ਇੱਕ ਬੇਨਤੀ ਕਰਨੀ ਚਾਹੂੰਗਾ ਕਿ ਇੱਕ ਤੇ ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਨੇ ਮੇਰੇ ਵੀਰੋ ਅਤੇ ਮੇਰੀ ਉਹ ਭੈਣੋ ਆਪਾਂ ਜਿਸ ਵਿਸ਼ੇ ਦੇ ਉੱਪਰ ਗੱਲਬਾਤ ਕਰ ਰਹੇ ਇੱਕ ਤਾਂ ਆਪਾਂ ਉਸ ਵਿਸ਼ੇ ਦੇ ਉੱਪਰ ਕੇਂਦਰਿਤ ਰਹੀਏ ਆਪਾਂ ਥੋੜ੍ਹਾ ਜਿਹਾ ਗੰਭੀਰ ਹੋਣਾ ਵੀ ਸਿੱਖੀਏ। ਮੈਂ ਜਿੰਨੇ ਵੀ ਸੱਜਣ ਹੈਗੇ ਨੇ ਕਈ ਵਾਰ ਮੈਂ ਦੇਖਦਾ ਕਿ ਸਾਡੇ ਕਈ ਸੱਜਣ ਵੀਰ ਅਤੇ ਭੈਣ ਆਪਸ ਵਿੱਚ ਲੜ ਪੈਂਦੇ ਆ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਜੇ ਕੋਈ ਸੱਜਣ ਮਾੜੀ ਮੋਟੀ ਕੋਈ ਹੋਰ ਇੱਧਰ ਉੱਧਰ ਦੀ ਗੱਲ ਕਰਦਾ ਵੀ ਹੈਗਾ ਤਾਂ ਮੇਰੇ ਖਿਆਲ ਦੇ ਨਾਲ ਉਹਨੂੰ ਨਜ਼ਰਅੰਦਾਜ਼ ਕਰਨਾ ਚਾਹੀਦਾ ਹੈਗਾ ਔਰ ਤੁਸੀਂ ਆਪਣਾ ਜਿਹੜਾ ਹੈਗਾ ਧਿਆਨ ਜਿੱਧਰਲੇ ਪਾਸੇ ਨੂੰ ਰੱਖਣ ਦੀ ਜ਼ਰੂਰਤ ਹੈ ਉੱਧਰ ਹੀ ਰੱਖਿਆ ਜਾਵੇ ਕਿਉਂਕਿ ਇੱਕ ਪਾਸੇ ਜਿੱਥੇ ਆਪਾਂ ਇਹ ਗੱਲ ਕਹਿੰਦੇ ਕਿ ਸਾਨੂੰ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੀ ਤਬੀਅਤ ਦੇ ਬਾਰੇ ਚਿੰਤਾ ਹੈ ਅਤੇ ਸਾਨੂੰ ਉਹਨਾਂ ਦੀ ਤਬੀਅਤ ਬਾਰੇ ਹੀ ਚਿੰਤਾ ਹੀ ਕਰਨੀ ਚਾਹੀਦੀ ਹੈਗੀ ਹੈ ਜਿਨ੍ਹਾਂ ਨੇ ਕੱਲ੍ਹ ਉਹਨਾਂ ਨਾਲ ਮੁਲਾਕਾਤ ਕੀਤੀ ਹੈ। ਮੈਂ ਬੇਨਤੀ ਕਰਾਂ ਕਈ ਵਾਰ ਜੇ ਸੱਚਮੁੱਚ ਕਿਸੇ ਉਸ ਸ਼ਖਸ ਦੇ ਨਾਲ ਪਿਆਰ ਹੋਵੇ ਨਾ ਜਿਹਦੇ ਨਾਲ ਅਸੀਂ ਦਿਲੋਂ ਪਿਆਰ ਕਰਦੇ ਹਾਂ ਅਤੇ ਮੈਂ ਕਹਿੰਦਾ ਵੀ ਉਹ ਸ਼ਖਸ ਜੇ ਕਿਤੇ ਤੁਹਾਨੂੰ ਮਿਲ ਜਾਵੇ ਨਾ ਅਤੇ ਆ ਫਿਲਮਾਂ ਵਿੱਚ ਤੁਸੀਂ ਦੇਖਿਆ ਹੈਗਾ ਜੇ ਸਹੀ ਮੈਨੇ ਵਿੱਚ ਜੇ ਹੋਵੇ ਨਾ ਤਾਂ ਉਸ ਬੰਦੇ ਦਾ ਹੱਥ ਚੁੰਮਣ ਨੂੰ ਦਿਲ ਕਰਦਾ ਕਿ ਤੁਸੀਂ ਇਸ ਹੱਥ ਦੇ ਨਾਲ ਉਹਨਾਂ ਦਾ ਹੱਥ ਛੂਹਿਆ ਸੀਗਾ ਹੱਥ ਵੀ ਚੁੰਮਣ ਨੂੰ ਚਿੱਤ ਕਰਦਾ ਹੈਗਾ ਔਰ ਜਿਹੜਾ ਸ਼ਖਸ ਉਹਨਾਂ ਨਾਲ ਮੁਲਾਕਾਤ ਕਰਕੇ ਆਇਆ ਹੋਵੇ ਉਹਨਾਂ ਨੂੰ ਖਿੜੇ ਮੱਥੇ ਉਹਨਾਂ ਦਾ ਚਿਹਰਾ ਵੇਖਣ ਨੂੰ ਦਿਲ ਕਰਦਾ ਵੀ ਇਹੀ ਉਹ ਅੱਖਾਂ ਨੇ ਜਿਹਨਾਂ ਅੱਖਾਂ ਦੇ ਵਿੱਚ ਜਥੇਦਾਰ ਜਗਤਾਰ ਸਿੰਘ ਹਵਾਰਾ ਜਿਹਨੇ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਹੋਊਗਾ ਤੱਕਿਆ ਹੋਊਗਾ ਸੋ ਉਹ ਸ਼ਖਸ ਵੀ ਧੰਨ ਹੋ ਜਾਂਦਾ ਹੈਗਾ। ਇੱਕ ਪਿਆਰ ਦੀ ਗੱਲ ਹੁੰਦੀ ਹੈ ਇੱਕ ਪਿਆਰ ਦੀ ਗੱਲ ਹੁੰਦੀ ਹੈ ਇੱਕ ਸਤਿਕਾਰ ਦੀ ਗੱਲ ਹੁੰਦੀ ਹੈ ਔਰ ਮੈਂ ਬੇਨਤੀ ਕਰਨੀ ਚਾਹੂੰਗਾ ਬਹੁਤ ਸਾਰੇ ਸੱਜਣ ਮੈਨੂੰ ਪਿਛਲੇ ਕੁਛ ਦਿਨਾਂ ਤੋਂ ਲਗਾਤਾਰ ਇੱਕ ਮੈਂ ਹੋਰ ਵੇਖਦਾ ਕਿ ਕਈ ਵਾਰ ਸੱਜਣਾ ਅਗਲੇ ਦੀ ਮਜ਼ਬੂਰੀ ਨਹੀਂ ਸਮਝਦੇ ਹੈਗੇ ਹੋ ਸਕਦਾ ਅਗਲੇ ਦੀ ਕੋਈ ਮਜ਼ਬੂਰੀ ਹੋਵੇ ਅਗਲਾ ਕੋਈ ਬਿਮਾਰ ਹੋਵੇ ਹੁਣ ਭਾਈ ਹਰਪ੍ਰੀਤ ਸਿੰਘ ਰਾਣਾ ਬਾਹਰ ਵਿਦੇਸ਼ ਦੇ ਵਿੱਚ ਉਹਨਾਂ ਦੀ ਜੇ ਡੈਥ ਹੋ ਜਾਂਦੀ ਹੈ ਤਾਂ ਬਹੁਤ ਸਾਰੇ ਸੱਜਣ ਜੀ ਤੁਸੀਂ ਆਹ ਗੱਲ ਨਹੀਂ ਕਰਦੇ ਸੱਜਣ ਜੀ ਤੁਸੀਂ ਉਹ ਗੱਲ ਨਹੀਂ ਕਰਦੇ ਮੈਂ ਕਹਿੰਦਾ ਵੀ ਕੌਮ ਦੀ ਆਜ਼ਾਦੀ ਦੀ ਖਾਤਰ ਜਿਹੜਾ ਵੀ ਸੱਜਣ ਆਪਣੀ ਜਾਨ ਤੱਕ ਦੀ ਬਾਜ਼ੀ ਲਾਉਂਦਾ ਹੈਗਾ ਜਿਹੜਾ ਆਪਣਾ ਜੀਵਨ ਹੀ ਉੱਧਰਲੇ ਪਾਸੇ ਨੂੰ ਸਮਰਪਿਤ ਕਰ ਦਿੰਦਾ ਹੈਗਾ ਉਹਦੀ ਗੱਲ ਭਲਾ ਕੋਈ ਕਿਉਂ ਨਾ ਕਰੂੰਗਾ ਉਹਦੀ ਗੱਲ ਕੀਤੀ ਜਾਂਦੀ ਹੈ। ਫਿਰ ਇਸ ਤੋਂ ਇਲਾਵਾ ਬਹੁਤ ਸਾਰੇ ਸੱਜਣ ਇੰਨਾ ਜ਼ਿਆਦਾ ਕਈ ਵਾਰ ਪ੍ਰੈਸ਼ਰਾਈਜ਼ ਕਰਦੇ ਆ ਵੀ ਨਹੀਂ ਤੁਸੀਂ ਆਹ ਗੱਲ ਨੂੰ ਇੱਦਾਂ ਕਰੋ ਇਹ ਗੱਲ ਨੂੰ ਇੱਦਾਂ ਕਰੋ ਤਾਂ ਉਹਨਾਂ ਵੀਰਾਂ ਨੂੰ ਅਤੇ ਉਹਨਾਂ ਭੈਣਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਇੱਥੇ ਪੰਜਾਬ ਦੀ ਧਰਤੀ ਦੇ ਉੱਪਰ ਰਹਿ ਕੇ ਗੱਲਬਾਤ ਕਰ ਰਹੇ ਹਾਂ ਠੋਕ ਕੇ ਗੱਲ ਕਰਦੇ ਹਾਂ ਜੀ ਐਨ ਟਣਕਾ ਕੇ ਗੱਲ ਕਰਦੇ ਹਾਂ ਔਰ ਜੇ ਫਿਰ ਵੀ ਕਿਸੇ ਨੂੰ ਲੱਗਦਾ ਕਿ ਸਾਡੇ ਵਿੱਚ ਕੋਈ ਊਣਤ ਆਈ ਹੈ ਤਾਂ ਮੈਂ ਬੇਨਤੀ ਕਰਦਾ ਅੱਜ ਹਰ ਇੱਕ ਬੰਦਾ ਪੱਤਰਕਾਰ ਹੈ ਜੀ ਅੱਜ ਹਰ ਇੱਕ ਬੰਦੇ ਦੇ ਕੋਲ ਆਪਣੀ ਫੇਸਬੁੱਕ ਆਈਡੀ ਹੈ ਜੇ ਕਿਸੇ ਨੂੰ ਲੱਗਦਾ ਕਿ ਸਾਡੀ ਜ਼ਬਾਨ ਘੱਟ ਬੋਲਦੀ ਹੈ ਤਾਂ ਕੋਈ ਬੰਦਾ ਆਪਣੀ ਫੇਸਬੁੱਕ ਆਈਡੀ ਦੇ ਉੱਪਰ ਆਪ ਲਾਈਵ ਹੋ ਕੇ ਜ਼ਿਆਦਾ ਵਧੀਆ ਤਰੀਕੇ ਨਾਲ ਗੱਲ ਕਰ ਸਕਦਾ ਆ ਹਰ ਬੰਦੇ ਨੂੰ ਗੱਲ ਕਰਨੀ ਹੈ ਆਉਂਦੀ ਹੈ ਅੱਜ ਮੈਂ ਕੋਈ ਪੱਕਾ ਪੱਤਰਕਾਰ ਨਹੀਂ ਹੈਗਾ ਮੈਨੂੰ ਵੀ ਇੱਦਾਂ ਹੀ ਮਨ ਵਿੱਚ ਜਜ਼ਬਾ ਹੈਗਾ ਅਸੀਂ ਗੱਲ ਕਰ ਰਹੇ ਹਾਂ
सो इस करके मेरी बेनती है कि जे कोई सज्जन वीर दलजीत सिंह जी साढ़े नाल हैगे ने दिल्ली तो जुड़े हुए ने लाइव शो चल रहा जी तुहाडी स्क्रीन दे उपर एक बार फिर नंबर आपां दे दिंदे आ जी जे कोई सज्जन जथेदार जगतार सिंह हवारा जी दे बाबत कोई जानकारी लैनी चाहुंदा है क्योंकि भाई साहब जी कल भी उन्हां नाल मुलाकात करके आए ने पहला भी कई बार उन्हां दे नाल मुलाकात हुंदी है सवा घंटा लगातार मुलाकात हुई है नंबर तुहाडी स्क्रीन दे उपर दुबारा फिर दे दिंदे आ जी सो इन्हां नंबरां दे उपर कॉल करके तुसीं साढ़े नाल राबता कायम कर सकते हो जे कोई सज्जन भारत में बैठ के साड़ी गलबात सुन रहा है और साढ़े चलते लाइव शो के गलबात करनी चाहता है 83 607 43 749 8360 7 43 749 ये नंबर है जी तुहाडी स्क्रीन के उपर आ रहा जी जे कोई सज्जन भारत तो बाहर हैगा तो USA का नंबर तुहाडी स्क्रीन पर है 7018019597 701-801-9597 ये नंबर है जी दलजीत सिंह जी भाई साहब जी मैं तुहाडे कोलों ये भी जानना चाहुंदा मैनूं बड़ा चंगा लग रहा तुहाडे नाल गलबात करके क्योंकि सिख कौम के मनां विच जिथे जथेदार जगतार सिंह हवारा जी के प्रति बेहद सत्कार है पर भाई साहब जी मेरे ना मन विच कई बार मेरे मन च आउंदा हैगा पर जथेदार हवारा जी नूं तुसीं मिलदे हो हुण उहनां दे मन विच की आउंदा हैगा उह तुहानूं जरूर उहनां ने दस्सिया होऊंगा मेरे मन विच ख्याल कई बार ये आउंदा है कि जदों उहनां नूं सिख कौम ने श्री अकाल तख्त साहिब दे जथेदार चुणिया सीगा जो जानकारी मेरे कोल है वो ये है कि उन्होंने कहा भी मैं जथेदारी वाला सरोपा अपने गल में इस सिर पर पाने तैयार हाँ भी चलो मैं अपनी जिंदगी एक काम कर जावां कि मेरे कहने उपर जो कौम मेरा सत्कार करती है सत्कार करती है तो कौम एक प्लेटफार्म के उपर इकट्ठी हो जाए पर दलजीत सिंह जी मेरा मन बहुत दुखदा हैगा कि उन्होंने असी जां साडी सिख कौम ने उन्हां दी आ इच्छा भी नहीं पूरी की उदा असी सानूं बड़ा प्यार उन्हां दे नाल मेरा मन बड़ा दुखी हुंदा भी इको इच्छा सीगी कौम प्लेटफार्म ते इकट्ठी हो जाए एक दे उपर नहीं हो पाया उन्हां दे मन दी की स्थिति हुंदी है जदों उह इस बारे की सोचदे ने देखो पहली गल के जथेदार साहब हमेशा चढ़दी कला च रहिंदे ने ते चढ़दी कला च रहण दी कौम दी हमेशा अरदास करदे ने जी जिहड़ा तुसीं गल कही कि उह हमेशा इही गल कहिंदे ने कि वी दलजीत सिंह भावें जिन्ना मर्जी हो सके जिथे जिस तरीके वो अपनी वाह लाने तैयार बैठे ने कि भी कौम जी है एक प्लेटफॉर्म से आके खड़ी हो जाए देखो हर किसी ने अपना अपना जथेबंद का झंडा चुकया हुआ है कहते ही तुहाडे झंडे नूं थले लाउण दी गल नहीं करते हैं उन्होंने यह समझाओ कि असी एक ऐसा प्लेटफॉर्म खड़ा कर रहे हैं कि असी एक निशान साहब हेठां थले आ जाइए एक निशान साहब हेठां थले अपनी अपनी गल रखो गुरमतव जिहड़ा करके जिहड़ा जिहड़ा भी फैसला लिया जाए गुरमतव दे अकाउंट नूं फैसला लैके पंथ नूं अगे तोरिया जाए पंथ का प्रचार किया जाए कि हर प्रकार नाल असीं कोशिश यह करिए कि असीं अपने पंथ की चढ़ाई कि कर सकते हैं जी हुण असीं इह गल कौण करिए कि कहिंदे जी जे 7 लाख दा कठ जे उस कठ ने थोड़ा जिहा भी होर सबर करके उस नूं महीना सांभ के रख्या हुंदा अपने कतरदार नूं ते SGPC थले डाउन हो के जथेदार जगतार सिंह हवारा जी नूं उह ऐलान सकदी सीगी ते अज जथेदार जगतार सिंह हवारा साडे विच हुंदे जी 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 बिल्कुल इदां हो सकदा सी पर इदां नहीं हो पाया भाई साहब जी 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 इदा नहीं होया और मैं मैनू कभी यह भी सुनू आया सगा विच विचाले भाई जो दिल्ली गुरुद्वारा प्रबंधक कमेटी के प्रधान सके मनजीत सिंह जीके भाई शायद उन्होंने मन में भी कुछ इदा का सगा कि आप जथेदार हवारा जी ऑफिशियली मानता देने तैयार से अंदर खाते शायद वह चलता रहा इदा का कुछ शायद हाँ जी हाँ जी सगा जी पर नहीं हो पाया प्रैशर सिर्फ प्रैशर एक लीडर जेड़ा हैगा वह तभी काम करेगा जे असी उन्हां दे संगत रूप विच आके उन्हां नूं प्रैशर करांगे असी अपना प्रैशर ही थले कर लिया वह 7 लाख दा प्रैशर जे असी सारे लीडरां दे उत्ते पांदे ते अज शायद वह लाने जांदे कितें ना कितें गुरु साहिब दी कृपा नाल शायद अगर SGPC तक अपना फोर्स लांदी दिल्ली गुरुद्वारा कमेटी अपना फोर्स लगांदी ते शायद जगतार सिंह हवारा जी साडे विच हुंदे जी बिल्कुल इदा हो सकदा सी पर नहीं हो पाया भाई साहिब जी मैं तुहाडे कोल जानना चाहुंदा कि जिदां मैं कल भाई गुरचरण सिंह जी के नाल गलबात कर रहा सगा जथेदार जी के धर्मी पिता जी के नाल वह कुछ दिन की गल करते कहते भी आप इदा का भी कुछ सोचते हैं भी उन्होंने तबीयत ठीक नहीं हैगी तो आप कोर्ट में कोई पटीशन पा के कोई दरखास्त ला के आप कोई इदा का करिए भी उन्होंने पैरोल मिल जाए तो असी जेलों बाहर किसी वधिया होस्पिटल उन्होंने इलाज करवा लीए तुहानू लगता कि इदा का कुछ हो सकता कि उन्होंने पैरोल का राह कोई निकलता होवे खुलता होवे ਦੇਖੇ ਜੀ ਉਹਨਾਂ ਦੀ ਜਿਹੜੀ ਪਰੋਲ ਦਾ ਰਾਹ ਹੈਗਾ ਉਹਨਾਂ ਦਾ ਮੈਂ ਸਾਰੇ ਕੇਸਾਂ ਦੇ ਉੱਤੇ ਨਜ਼ਰ ਰੱਖੀ ਹੋਈ ਹੈ ਮੈਂ ਕਾਫੀ ਆਈ ਥਿੰਕ ਮੈਨੂੰ 4 ਸਾਲ ਹੋ ਗਏ ਅਸੀਂ ਕੇਸਾਂ ਦੇ ਉੱਤੇ ਨਜ਼ਰ ਰੱਖ ਕੇ ਆਪਾਂ ਕੰਮ ਕਰ ਰਹੇ ਹਾਂ ਵਕੀਲਾਂ ਦੀ ਟੀਮ ਕੰਮ ਕਰਦੀ ਸਾਡੇ ਨਾਲ ਸਾਡੇ ਵੀਰ ਜਿਹੜੇ
ਹੋਰ ਵੀ ਮੇਰੇ ਨਾਲ ਦੇ ਭਾਈ ਸਾਹਿਬ ਜਸਵੰਤ ਸਿੰਘ ਸਿੱਧਪੁਰ ਨੇ, ਹਰਪ੍ਰੀਤ ਸਿੰਘ ਰਾਣਾ ਵੀਰ ਜੀ ਨੇ, ਹਸਾਰ ਭਾਈ ਸਾਹਿਬ ਜਿਹੜਾ ਉਹਨਾਂ ਦਾ ਪੀਏ ਨੇ, ਅਸੀਂ ਪ੍ਰੋਪਰ ਉਹਨਾਂ ਦੇ ਨਾਲ ਪੂਰੀ ਨਜ਼ਰ ਰੱਖੀ ਹੋਈ ਹੈ ਕੇਸਾਂ ਤੇ। ਹੁਣ ਪ੍ਰੋਬਲਮ ਕੀ ਹੈ ਕਿ ਸਾਡੇ ਕੇਸ ਜਿਹੜੇ ਨੇ ਪੰਜਾਬ ਹਾਈ ਕੋਰਟ ਤੋਰ ਹੀ ਨਹੀਂ ਰਹੀ ਅੱਗੇ। ਇੱਕ ਕੇਸ ਭਾਈ ਸਾਹਿਬ ਦਾ 2005 ਦਾ ਕੇਸ ਹੈ ਜੀ, ਉਹਨਾਂ ਦੀ ਅਰੈਸਟ ਜਿਹੜੀ ਹੈਗੀ ਹੈ ਪਿਛਲੇ ਸਾਲ 2020 ਚ ਅਰੈਸਟ ਪਈ ਹੈ 15 ਸਾਲ ਬਾਅਦ, ਉਹ ਕੇਸ ਹਲੇ ਤੱਕ ਚੱਲਿਆ ਹੀ ਨਹੀਂ। ਅੱਜ ਤੱਕ ਉਹ ਕੇਸ ਚਲਾ ਰਹੇ ਨੇ ਤੇ ਕੇਸ ਚਲਾ ਕੇ ਉਹਨਾਂ ਨੇ ਅਰੈਸਟ 2020 ਚ ਪਾਈ ਹੈ ਅਕਤੂਬਰ ਦੇ ਵਿੱਚ ਜਾ ਕੇ, ਤੇ ਅਸੀਂ ਉਹਦੀ ਜਦ ਐਪਲੀਕੇਸ਼ਨ ਫਰਵਰੀ ਚ ਲਾਈ ਸਾਡੀ, ਇਸ ਸਾਲ ਫਰਵਰੀ ਚ ਲਾਈ ਸਾਡੀ ਐਪਲੀਕੇਸ਼ਨ ਰੱਦ ਕਰ ਦਿੱਤੀ ਗਈ ਜੀ, ਸਾਡੇ ਹਲੇ ਕੋਈ ਸਟੇਟਸ ਨਹੀਂ ਆਇਆ ਕੇਸਾਂ ਦਾ। ਮਤਲਬ ਸਾਡੇ ਕੇਸਾਂ ਨੂੰ ਜਿੱਥੇ ਤੱਕ ਜਗਤਾਰ ਸਿੰਘ ਹਵਾਰਾ ਜੀ ਦੇ ਕੇਸਾਂ ਨੂੰ ਲਟਕਾਇਆ ਜਾ ਰਿਹਾ, ਜਾਣ ਬੁੱਝ ਕੇ ਲਟਕਾਇਆ ਜਾ ਰਿਹਾ, ਅਸੀਂ ਇਹਨਾਂ ਤੇ ਬਹੁਤ ਕੋਸ਼ਿਸ਼ ਕਰ ਰਹੇ ਹਾਂ ਕਿ ਅਗਰ ਕੇਸ ਧੀਰੇ ਧੀਰੇ ਖਤਮ ਹੋਣਗੇ ਤਾਂ ਹੀ ਜਾ ਕੇ ਅਸੀਂ ਪਰੋਲ ਵੱਲ ਵੱਧ ਸਕਦੇ ਹਾਂ, ਤੇ ਅਸੀਂ ਪੂਰਾ ਜ਼ੋਰ ਲਾਇਆ ਹੋਇਆ ਇਸ ਗੱਲ ਨੂੰ ਲੈ ਕੇ ਕਿ ਤੁਸੀਂ ਕੇਸਾਂ ਦੀ ਜਾਂ ਤਾਂ ਸੁਣਵਾਈ ਕਰੋ, ਕਿਉਂਕਿ ਦੇਖੋ ਸਾਡੀ ਕਸਟਡੀ ਜਿਹੜੀ ਹੈਗੀ ਹੈ ਜੇਲ੍ਹ ਦੇ ਅੰਦਰ ਇੰਨੀ ਵੱਡੀ ਹੋ ਚੁੱਕੀ ਹੈ, ਜੇ ਉਹ ਉਮਰ ਕੈਦ ਸਾਨੂੰ ਦਿੰਦੇ ਨੇ ਸਾਡੇ ਤਾਂ ਵੀ ਨਿਕਲ ਜਾਂਦੀ ਹੈ ਜੀ ਜੀ। ਅੱਛਾ ਤਦ ਵੀ ਹਾਂਜੀ, ਜੇ ਉਮਰ ਕੈਦ ਵੀ ਜੇ ਸੁਣਾਈ ਜਾਂਦੀ ਹੈ ਤੇ ਤਦ ਵੀ ਉਮਰ ਕੈਦ ਦਾ ਵੀ ਟਾਈਮ ਜਿਹੜਾ ਹੈਗਾ ਉਹ ਲੰਘ ਚੁੱਕਾ। ਅੱਛਾ ਮੈਂ ਕਈ ਵਾਰ ਨਾ ਕਈ ਸੱਜਣ ਸਾਡੇ ਚੱਲਦੇ ਲਾਈਵ ਸ਼ੋਅ ਦੇ ਵਿੱਚ ਕਾਲ ਕਰਦੇ ਹੁੰਦੇ ਆ, ਹੋ ਸਕਦਾ ਉਹਨਾਂ ਵਿੱਚੋਂ ਕੋਈ ਇੱਕ ਅੱਧਾ ਸੱਜਣ ਅੱਜ ਫਿਰ ਆ ਜਾਵੇ ਜਾਂ ਨਾ ਵੀ ਆਵੇ, ਉਹਨਾਂ ਦਾ ਇੱਕ ਉਹਨਾਂ ਵੱਲੋਂ ਇੱਕ ਜਿਹੜੇ ਸੱਜਣ ਬਾਹਰ ਖਾਸ ਕਰਕੇ ਵਿਦੇਸ਼ਾਂ ਵਿੱਚ ਹੈਗੇ ਆ, ਉਹਨਾਂ ਨੂੰ ਇਹ ਲੱਗਦਾ ਕਿ ਜਿਹੜੇ ਸਾਡੇ ਭਾਰਤ ਵਾਲੇ ਜਾਂ ਸਾਡੇ ਪੰਜਾਬ ਵਾਲੇ ਜਾਂ ਜਿਹੜੇ ਸਾਡੇ ਕੇਸਾਂ ਦੀ ਪੈਰਵਾਈ ਕਰਨ ਵਾਲੇ ਐਡਵੋਕੇਟਸ ਹੈਗੇ ਨੇ, ਵੀ ਉਹਨਾਂ ਵੱਲੋਂ ਸਹੀ ਤਰੀਕੇ ਦੇ ਨਾਲ ਪੈਰਵਾਈ ਨਹੀਂ ਹੁੰਦੀ ਹੈਗੀ। ਉਹਨਾਂ ਦਾ ਇਲਜ਼ਾਮ ਹੁੰਦਾ ਕਹਿੰਦੇ ਉਹ ਜਾਂ ਤਾਂ ਡਰਦੇ ਆ ਜਾਂ ਝੱਕਦੇ ਆ ਜਾਂ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਕੰਮ ਨਹੀਂ ਕਰਨਾ ਆਉਂਦਾ। ਕੀ ਲੱਗਦਾ ਤੁਹਾਨੂੰ ਕਿ ਵਕੀਲਾਂ ਵੱਲੋਂ ਪੈਰਵਾਈ ਕਰਨ ਵਿੱਚ ਵੀ ਕੋਈ ਘਾਟ ਰਹਿ ਜਾਂਦੀ ਹੋਏਗੀ? ਦੇਖੋ ਮੈਂ ਇਹਨਾਂ ਨਾਲ ਬਹੁਤ ਨੇੜਤਾ ਹੋ ਕੇ ਮੈਂ ਇਹਨਾਂ ਨਾਲ ਕੰਮ ਕਰ ਰਿਹਾ, ਭਾਈ ਜਸਪਾਲ ਸਿੰਘ ਮਾਂਝਪੁਰ ਹੋਣ ਜਾਂ ਭਾਈ ਪਰਮਜੀਤ ਸਿੰਘ ਦਿੱਲੀ ਤੋਂ ਹੋਣ ਜਿਹੜੇ ਉਹਨਾਂ ਦੇ ਕੇਸ ਦੇਖ ਰਹੇ ਨੇ ਅਗਲੇ ਵਾਲੇ, ਮੈਂ ਸਾਰਿਆਂ ਨਾਲ ਬਿਲਕੁਲ ਬਿਲਕੁਲ ਕਲੋਜ਼ ਹੋ ਕੇ ਕੰਮ ਕੀਤਾ, ਇਹ ਆਪਣੀ ਪੂਰੀ ਵਾਹ ਲਾਉਂਦੇ ਨੇ। ਹੁਣ ਅੱਗੇ ਜਾ ਕੇ ਕੀ ਹੈ ਕਿ ਜਿਸ ਕੋਰਟ ਦੇ ਜੱਜ ਨੂੰ ਸਲਾਹ ਦਿੱਤੀ ਗਈ ਹੋਵੇ ਕਿ ਜਦ ਜਗਤਾਰ ਸਿੰਘ ਹਵਾਰਾ ਦਾ ਕੇਸ ਆਵੇ ਤੁਸੀਂ ਉਹਨੂੰ ਟਾਲਣਾ ਹੈ, ਉੱਥੇ ਇੱਕ ਵਕੀਲ ਕੀ ਕਰ ਲਏਗਾ, ਕਿੰਨੀ ਬਹਿਸ ਕਰ ਲਏਗਾ? ਅਸੀਂ ਪਿਛਲੇ 1 ਮਹੀਨੇ ਤੋਂ ਬਹਿਸ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਕਿ ਸਾਡੇ ਕੇਸ ਤੇ ਬਹਿਸ ਕੀਤੀ ਜਾਵੇ, ਸਾਨੂੰ 15 ਸਾਲ ਬਾਅਦ ਸਾਡੀ ਕਸਟਡੀ ਪਾਈ ਗਈ ਹੈ, ਸਾਡਾ ਕੇਸ ਦੇਖਿਆ ਜਾਵੇ। ਪਿਛਲੀ ਡੇਟ ਤੇ ਜੱਜ ਕਹਿੰਦਾ ਹੈਗਾ ਜੀ ਇੱਕ ਇੰਪੋਰਟੈਂਟ ਬਹਿਸ ਆ ਗਈ ਹੈ, ਅਸੀਂ ਉਹਨੂੰ ਦੇਖਣਾ ਪਸੰਦ ਕਰਾਂਗੇ, ਸੁਣਨਾ ਪਸੰਦ ਕਰਾਂਗੇ, ਤੁਹਾਨੂੰ ਅਸੀਂ ਤਰੀਕ ਦੇ ਦਿੰਦੇ ਹਾਂ। ਉਹਨੇ 1 ਮਹੀਨੇ ਬਾਅਦ ਦੀ ਤਰੀਕ ਪਾ ਦਿੱਤੀ, ਮਤਲਬ ਅਸੀਂ 15 ਸਾਲ ਆਪਣੇ ਬੰਦੇ ਦੀ ਜ਼ਿੰਦਗੀ ਗਵਾ ਦਿੱਤੀ ਪਰ ਤੁਸੀਂ ਸਾਡਾ ਕੇਸ ਵੀ ਨਹੀਂ ਸੁਣ ਰਹੇ ਹੋ। ਇਟ ਮੀਨਸ ਕਿ ਤੁਹਾਨੂੰ ਕਿਸੇ ਨਾ ਕਿਸੇ ਨੇ ਇੰਸਟਰਕਸ਼ਨ ਦਿੱਤੀ ਗਈ ਹੈ ਕਿ ਇਹਨਾਂ ਨੂੰ ਟਾਲਿਆ ਜਾਵੇ। ਵਕੀਲ ਆਪਣੀ ਪੂਰੀ ਪੂਰੀ ਪੈਰਵੀ ਕਰ ਰਹੇ ਨੇ, ਵਕੀਲਾਂ ਦਾ ਐਸਾ ਕੋਈ ਨਹੀਂ ਕਿ ਸਾਨੂੰ ਸ਼ੱਕ ਵੀ ਹੋਵੇ ਉਹਨਾਂ ਤੇ ਵੀ ਉਹ ਪੈਰਵੀ ਨਹੀਂ ਕਰ ਰਹੇ, ਅਸੀਂ ਬਿਲਕੁਲ ਕਲੋਜ਼ ਟੂ ਕਲੋਜ਼ ਕੰਮ ਕਰ ਰਹੇ ਹਾਂ, ਅਸੀਂ ਉਹਨਾਂ ਦੇ ਪੂਰੇ ਨਿਗਰਾਨੀ ਹੈ, ਸਾਡੀ ਵੀ ਉਹਨਾਂ ਦੇ ਸਾਡੇ ਤੇ ਨਿਗਰਾਨੀ ਹੈ, ਉਹ ਪੂਰੀ ਸਾਨੂੰ ਗੱਲਾਂ ਦੱਸਦੇ ਨੇ ਵੀ ਅੱਜ ਤਰੀਕ ਪਈ, ਅੱਜ ਤਰੀਕ 'ਚ ਇਹ ਆਰਡਰ ਨਿਕਲਿਆ, ਅੱਜ ਤਰੀਕ 'ਚ ਇਹ ਫੈਸਲਾ ਹੋਇਆ, ਇਹ ਸਾਨੂੰ ਸਾਰਾ ਸਟੇਟਸ ਚੱਲਦਾ ਹੈਗਾ। ਕਿਸੇ ਵੱਲ ਇਹ ਨਹੀਂ ਕਹਿ ਸਕਦੇ ਕਿ ਵਕੀਲਾਂ ਨੇ, ਹੁਣ ਜੱਜ ਹੀ ਸਾਡੇ ਸਰਕਾਰਾਂ ਦੀ ਸੁਣਦੇ ਹੋਣ, ਆਪਣੇ ਨਿਆਂਪਾਲਿਕਾ ਦੀ ਨਾ ਸੁਣਦੇ ਹੋਣ ਕਿ ਲਾਅ ਕੀ ਕਹਿੰਦਾ ਹੈ, ਉਹਦੇ ਵਿੱਚ ਫਿਰ ਅਸੀਂ ਕੁਛ ਨਹੀਂ ਕਰ ਪਾਉਂਦੇ ਜੀ। ਜੀ ਮੈਂ ਬਹੁਤ ਸਾਰੇ ਸੱਜਣ ਗੱਲਬਾਤ ਨੂੰ ਸੁਣ ਰਹੇ ਨੇ, ਸਿੱਖ ਕੌਮ ਗੁਲਾਮ ਹੈ ਭਾਰਤ ਵਿੱਚ, ਓਨਲੀ ਰੈਫਰੈਂਡਮ ਦੀ ਗੱਲ ਕਰ ਰਹੇ ਨੇ ਕਈ ਸੱਜਣਾਂ ਦਾ ਕਹਿਣਾ ਹੈਗਾ ਕਿ ਖਾਲਸਾ ਰਾਜ ਹੀ ਸਾਰੇ ਮਸਲਿਆਂ ਦਾ ਹੱਲ ਹੈ। ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਜਿੰਦਾਬਾਦ ਜੀ, ਸਾਰਿਆਂ ਨੂੰ ਬੇਨਤੀ ਹੈ ਕਿ ਤੁਹਾਡੇ ਮਨ ਦੀਆਂ ਭਾਵਨਾਵਾਂ ਹੁੰਦੀਆਂ ਨੇ ਜੀ, ਸਿੱਖ ਕੌਮ ਭਾਰਤ ਦੇ ਵਿੱਚ ਗੁਲਾਮ ਹੈ ਜੀ ਪੰਜਾਬ ਦੇ ਵਿੱਚ ਜੀ। ਬਹੁਤ ਸਾਰੇ ਸੱਜਣ, ਕਿਸੇ ਮਨ ਦਾ ਕੋਈ ਸਵਾਲ ਹੋਵੇ ਜੀ ਤੁਸੀਂ ਆਪਣਾ ਸਵਾਲ ਵੀ ਜ਼ਰੂਰ ਰੱਖ ਸਕਦੇ ਹੋ, ਕੋਈ ਸੱਜਣ ਕੋਈ ਗੱਲ ਜਾਣਨੀ ਚਾਹੁੰਦਾ ਹੋਵੇ, ਕਿਉਂਕਿ ਵੀਰ ਦਲਜੀਤ ਸਿੰਘ ਜੀ ਜਿਹੜੇ ਨਵੇਂ ਜੁੜ ਰਹੇ ਨੇ, ਮੈਂ ਦੱਸਣਾ ਚਾਹੂੰਗਾ ਕਿ ਵੀਰ ਦਲਜੀਤ ਸਿੰਘ ਜੀ ਜਿਹੜੇ ਸਾਡੇ ਅੱਜ ਦੇ ਮਹਿਮਾਨ ਹੈਗੇ ਨੇ, ਇਹ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੇ ਨਾਲ ਅਕਸਰ ਮੁਲਾਕਾਤ ਹੁੰਦੀ ਹੈ, ਦਿੱਲੀ ਤੋਂ ਹੈਗੇ ਨੇ ਭਾਈ ਸਾਹਿਬ ਜੀ, ਕੱਲ੍ਹ ਵੀ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਨਾਲ ਦਲਜੀਤ ਸਿੰਘ ਜੀ ਦੀ ਮੁਲਾਕਾਤ ਹੋਈ ਹੈ, ਔਰ ਮੁਲਾਕਾਤ ਕਰਨ ਤੋਂ ਬਾਅਦ ਉਹ ਸਾਨੂੰ ਦੱਸ ਰਹੇ ਨੇ, ਬਿਲਕੁਲ ਸਾਡੇ ਸਾਹਮਣੇ ਲਾਈਵ ਆ ਕੇ ਸਾਡੇ ਦਰਸ਼ਕਾਂ ਦੇ ਰੂਬਰੂ ਮੈਂ ਲੈ ਕੇ ਆਇਆ ਜੀ ਤੁਹਾਡੇ, ਉਹਨਾਂ ਨੂੰ ਉਹ ਦੱਸ ਰਹੇ ਨੇ ਕਿ ਕੱਲ੍ਹ 1.25 ਘੰਟਾ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ, ਕਾਫੀ ਜ਼ਿਆਦਾ ਵੀਕਨੈਸ ਹੈ, ਕਾਫੀ ਕਮਜ਼ੋਰੀ ਮਹਿਸੂਸ ਕਰ ਰਹੇ ਨੇ ਕਿਉਂਕਿ ਉਹਨਾਂ ਦੇ ਪਲੇਟਲੈਸ ਘੱਟ ਗਏ ਸੀਗੇ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਵੀ ਸੈੱਲ ਘੱਟ ਗਏ ਸੀਗੇ ਉਹਨਾਂ ਦੇ ਬੋਡੀ ਦੇ, ਉਹ ਜਿਹੜੇ ਸੈੱਲ ਹੈਗੇ ਨੇ ਕਾਫੀ ਜ਼ਿਆਦਾ 1,26,000 ਮੈਨੂੰ ਲੱਗਦਾ ਕਿ ਹੌਲੀ ਹੌਲੀ ਉਹ ਅੱਪ ਹੋ ਜਾਂਦੇ ਹੁੰਦੇ ਆ, ਪਰ ਦਿਨ ਲੱਗਣਗੇ, ਕੁਛ ਸਮਾਂ ਲੱਗੂਗਾ ਉਹਨਾਂ ਨੂੰ ਦੁਬਾਰਾ ਠੀਕ ਹੋਣ ਵਾਸਤੇ। ਭਾਈ ਸਾਹਿਬ ਜੀ ਮੈਂ ਤੁਹਾਡੇ ਕੋਲ ਇੱਕ ਹੋਰ ਗੱਲ ਜਾਣਨੀ ਚਾਹੁੰਦਾ, ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਉਹਨਾਂ ਦੀ ਜਿਹੜੀ ਇੱਕ ਪੱਕੀ ਸਮੱਸਿਆ ਹੈਗੀ ਆ ਰੀੜ ਦੀ ਹੱਡੀ ਦਾ ਦਰਦ, ਉਹਦੇ ਬਾਰੇ ਵੀ ਜ਼ਰੂਰ ਦੱਸੋ, ਕਦੀ ਕੋਈ ਗੱਲ ਕਰਦੇ ਨੇ ਕੋਈ ਉਹਦਾ ਪ੍ਰੋਪਰ ਕੋਈ ਇਲਾਜ ਜਾਂ ਸਿਰਫ ਪੇਨ ਕਿਲਰ ਦੇ ਕੇ ਸਾਰਿਆ ਜਾ ਰਿਹਾ? ਉੱਥੇ ਦੇਖੋ ਜੀ ਅੱਜ ਮੇਰੀ ਹੁਣ ਕਾਫੀ ਮੁਲਾਕਾਤਾਂ ਹੋ ਗਈਆਂ ਨੇ ਆਪਣੇ ਜਥੇਦਾਰ ਸਾਹਿਬ ਨਾਲ, ਕਦੇ ਰੀੜ ਦੀ ਗੱਡੀ ਹੱਡੀ ਦੀ ਪ੍ਰੋਬਲਮ ਨਹੀਂ ਆਈ ਹੈ,
ਉਹਨਾਂ ਦੀ ਪਿਛਲੇ ਸਾਲ ਜਿਹੜੀ ਪ੍ਰੋਬਲਮ ਸੀਗੀ ਅੱਖ 'ਚ ਮੋਤੀਆ ਦੀ ਪ੍ਰੋਬਲਮ ਸੀ ਜਿਹੜੀ, ਆਪਾਂ ਫਿਰ ਹਾਈ ਕੋਰਟ ਰਿਟ ਲਾ ਕੇ ਆਪਾਂ ਉਹਨਾਂ ਦਾ ਆਪਰੇਸ਼ਨ ਕਰਵਾਇਆ ਸੀਗਾ ਜੀ। ਤੇ ਜਿਹੜੀ ਰੀੜ ਦੀ ਹੱਡੀ ਦੀ ਗੱਲ ਹੈਗੀ ਉਹ ਐਕਚੁਅਲੀ ਸਿੰਘ ਸਾਹਿਬ ਐਕਸਰਸਾਈਜ਼ ਬਹੁਤ ਕਰਦੇ ਆ ਅੰਦਰ ਵੀ, ਓਕੇ ਅੰਦਰ ਪੂਰੀ ਪੂਰੀ ਐਕਸਰਸਾਈਜ਼ ਕਰਦੇ ਨੇ, ਪੂਰਾ ਆਪਣਾ ਖਿਆਲ ਰੱਖਦੇ ਨੇ, ਤੰਦਰੁਸਤ ਨੇ, ਕਿਸੇ ਵੀ ਤਰੀਕੇ ਦੀ ਢਿੱਲਪਣ ਜਿਹਨੂੰ ਕਹਿੰਦੇ ਨੇ ਉਹਨਾਂ 'ਚ ਬਿਲਕੁਲ ਵੀ ਨਹੀਂ ਹੈਗਾ। ਈਵਨ ਕਿ ਜਦੋਂ ਸਾਰੇ ਪੁਲਿਸ ਵਾਲੇ ਖੜੇ ਹੁੰਦੇ ਨੇ ਉਹਨਾਂ ਦੇ ਨਾਲ, ਉਹ ਬਲਕਿ ਉਹ ਜ਼ਿਆਦਾ ਤਕੜੇ ਲੱਗਦੇ ਆ ਉਹਨਾਂ ਤੋਂ, ਪੂਰੇ ਆਪਣੇ ਰੋਪ 'ਚ ਹੁੰਦੇ ਆ ਜੀ, ਉਹ ਜਦ ਪੂਰੇ ਆਪਣੇ ਰੋਪ 'ਚ ਬਹੁਤ ਤਕੜੇ ਲੱਗਦੇ ਆ ਉਹਨਾਂ ਨਾਲ ਜੀ, ਤੇ ਉਹ ਪੂਰੀ ਆਪਣਾ ਖਿਆਲ ਰੱਖਦੇ। ਜਿਹੜੇ ਨਾਲ ਦੇ ਹੋਰ ਵੀ ਸਿੰਘ ਬੰਦੀ ਜਿਹੜੇ ਅੰਦਰ ਬੈਠੇ ਨੇ ਉਹ ਕਹਿੰਦੇ ਜੀ ਇਹਨਾਂ ਤੋਂ ਵੱਡਾ ਕੀ ਕਹਿ ਸਕਦੇ ਹੋ ਕਿ ਪੰਕਚੁਅਲਿਟੀ ਵਾਲਾ ਪਰਸਨ ਕੋਈ ਨਹੀਂ ਦੇਖਿਆ ਅੱਜ ਤੱਕ ਮੈਂ ਜੇਲ੍ਹ ਦੇ ਅੰਦਰ। ਪੂਰੇ ਪੰਕਚੁਅਲ ਨੇ ਆਪਣੇ ਟਾਈਮ ਦੇ, ਵੀ ਕਿੰਨੇ ਵਜੇ ਚਾਹ ਪੀਣੀ, ਉਨੇ ਵਜੇ ਚਾਹ ਪੀਣੀ, ਇੰਨੇ ਵਜੇ ਐਕਸਰਸਾਈਜ਼ ਕਰਨੀ, ਕਿੰਨੇ ਐਕਸਰਸਾਈਜ਼ ਕਰਨੀ ਜੀ ਜੀ। ਸ਼ਾਇਦ ਉਹ ਐਕਸਰਸਾਈਜ਼ ਕਰ ਰਹੇ ਨੇ, ਸ਼ਾਇਦ ਉਹਨਾਂ ਦੀ ਰੀੜ ਦੀ ਹੱਡੀ ਹਲਕਾ ਸ਼ਾਇਦ ਹਲਕਾ ਜਿਹਾ ਸਾਇਦ ਘੱਟ ਹੋਇਆ ਹੋਣਾ, ਜਾਂ ਉਹ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਮੈਡੀਸਨ ਜਿਹੜੀ ਅੰਦਰ ਉਹਨਾਂ ਨੂੰ ਮਿਲਦੀ ਹੋਵੇਗੀ, ਕਿਉਂਕਿ ਮੇਰੀ ਜ਼ਿਆਦਾ ਇਸ ਬਾਰੇ ਗੱਲ ਨਹੀਂ ਹੋਈ ਕਿ ਰੀੜ ਦੀ ਹੱਡੀ ਦਾ ਦਰਦ ਕਿੰਨਾ ਦਾ ਹੈ। ਉਹ ਕਹਿੰਦੇ ਬਿਲਕੁਲ ਚੜ੍ਹਦੀ ਕਲਾ 'ਚ ਤਾਂ ਕੋਈ ਰੌਲਾ ਨਹੀਂ ਮੇਰੇ ਨਾਲ ਜੀ। ਜ਼ਰੂਰ ਇੱਕ ਕਾਲ ਸੜਨ ਹੈਗੇ ਨੇ, ਆਪਾਂ ਉਹਨਾਂ ਦੀ ਕਾਲ ਲੈ ਲੈਂਦੇ ਹਾਂ। ਗੁਰਜੀਤ ਸਿੰਘ ਜੀ ਫਰੋਮ ਆਸਟ੍ਰੇਲੀਆ, ਸਵਾਗਤ ਹੈ ਭਾਈ ਸਾਹਿਬ ਤੁਹਾਡਾ ਸਾਡੇ ਲਾਈਵ ਸ਼ੋਅ ਦੇ ਵਿੱਚ। ਹਾਂਜੀ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਕੀ ਫਤਿਹ ਜੀ। ਜੀ ਗੁਰਜੀਤ ਸਿੰਘ ਜੀ ਸਾਡੇ ਨਾਲ ਜੀ, ਮੈਂ ਤੁਹਾਨੂੰ ਜੀ ਗੁਰਜੀਤ ਸਿੰਘ ਥੋੜ੍ਹਾ ਜਿਹਾ ਦੱਸ ਦਿੰਦਾ, ਕਿਉਂਕਿ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਕਈ ਵਾਰ ਨਾ ਸਾਡੇ ਸੱਜਣ ਬਾਹਰੋਂ ਹੁੰਦੇ ਨੇ, ਕਈ ਵਾਰ ਕਾਲ ਕਰਦੇ ਨੇ, ਉਹ ਗਿਲਾ ਕਰਦੇ ਆ ਵੀ ਜਿਹੜੇ ਸਾਡੇ ਇੱਥੇ ਸਿੰਘਾਂ ਦੀ ਪੈਰਵਾਈ ਕਰਨ ਵਾਲੇ ਵਕੀਲ ਹੈਗੇ ਨੇ ਵੀ ਉਹ ਸਹੀ ਤਰੀਕੇ ਦੇ ਨਾਲ ਪੈਰਵਾਈ ਨਹੀਂ ਕਰਦੇ। ਉਹਨਾਂ ਸੱਜਣਾਂ ਵਿੱਚੋਂ ਇੱਕ ਤੁਸੀਂ ਵੀ ਹੈਗੇ ਹੋ ਜਿਹੜੇ ਤੁਸੀਂ ਕਈ ਵਾਰ ਗਿਲਾ ਕਰਦੇ ਹੁੰਦੇ ਹੋ, ਔਰ ਦਲਜੀਤ ਸਿੰਘ ਜੀ ਕੱਲ੍ਹ ਹੀ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਆਏ ਨੇ, ਜਹੇਦਰ ਜਗਤਾਰ ਸਿੰਘ ਹਵਾਰਾ ਜੀ ਦੇ ਨਾਲ। ਜੀ ਤੁਸੀਂ ਸਵਾਲ ਆਪਣਾ ਕਰ ਲਓ ਜੀ। ਸਰ ਹਾਂਜੀ, ਮੇਰਾ ਇੱਕ ਸਵਾਲ ਸੀਗਾ ਕਿ ਜਦੋਂ ਵਕੀਲ ਕੋਰਟ ਦੇ ਵਿੱਚ ਜਾਂਦੇ ਨੇ ਜੀ, ਤੇ ਜੱਜ ਉਹਨਾਂ ਨੂੰ ਇਹ ਕਹਿੰਦਾ ਹੈ ਕਿ ਵੀ ਮੈਂ ਤੁਹਾਨੂੰ ਅਗਲੀ ਤਰੀਕ ਦੇ ਦਿੰਦਾ ਹੈਗਾ, ਤੇ ਉਸ ਟਾਈਮ ਜਿਹੜਾ ਵਕੀਲ ਹੈਗਾ ਉਹ ਕਿਉਂਕਿ ਉਹ ਉਹਨੂੰ ਅੱਗੇ ਅਪੋਜ਼ ਕਿਉਂ ਨਹੀਂ ਕਰਦਾ, ਉਹਨੂੰ ਉਹਦਾ ਵਿਰੋਧ ਕਿਉਂ ਨਹੀਂ ਕਰਦਾ ਕਿ ਵੀ ਮੈਂ ਤੁਹਾਡੇ ਵੀ ਇਸ ਗੱਲ ਦਾ ਵਿਰੋਧ ਕਰਦਾ ਹਾਂ ਤੇ ਮੈਂ ਇਸ ਫੈਸਲੇ ਦੀ ਮੈਂ ਅਪੀਲ ਕਰੂੰਗਾ। ਉਹਨਾਂ ਨੇ ਉਸ ਗੱਲ ਦਾ ਅਪੋਜ਼ ਕੀਤਾ ਸੀਗਾ ਕਿ ਵੀ ਸਾਡਾ ਜਿਹੜਾ 15 ਸਾਲ ਪੁਰਾਣਾ ਕੇਸ ਹੈ ਜਿਹ 'ਚ ਸਾਡੇ ਜਿਹੜੇ ਨਾਲ ਦੇ ਉਹਨਾਂ ਦੇ ਮੁਕੱਦਮੇਵਾਰ ਜਿਹਨੂੰ ਕਹਿੰਦੇ ਨੇ ਸਾਥੀ ਜਿਹੜੇ ਫੜੇ ਗਏ ਸੀ ਉਹ ਸਾਰੇ ਬਰੀ ਹੋ ਚੁੱਕੇ ਨੇ, ਜਮਾਨਤ ਵੀ ਨਹੀਂ ਬਰੀ ਹੋ ਚੁੱਕੇ ਨੇ, ਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਇਸ ਕੇਸ 'ਚ ਉਹ ਵੀ 2020 'ਚ 15 ਸਾਲ ਬਾਅਦ ਕਿਉਂ ਅਰੈਸਟ ਪਾਈ ਗਈ ਹੈ? ਜਾਂ ਤਾਂ ਤੁਸੀਂ ਉਹਨਾਂ ਦੀ ਅਰੈਸਟ ਜਿਹੜੀ ਹੈ ਪੁਰਾਣੀ ਦਿਖਾਓ ਵੀ ਅਰੈਸਟ ਜਿਹੜੀ ਸੀ ਤਦ ਦੀ ਸੀ। ਉਹਨਾਂ ਦਾ ਪ੍ਰਸ਼ਾਸਨ ਦਾ ਇਹ ਕਹਿਣਾ ਹੈ ਕਿ ਵੀ ਇਹਨਾਂ 'ਤੇ 268 ਲੱਗੀ ਹੋਈ ਸੀਗੀ ਧਾਰਾ, ਇਹਦਾ ਮਤਲਬ ਹੈ ਕਿ ਵੀ ਸਿੰਘ ਸਾਹਿਬ ਨੂੰ ਜੇਲ੍ਹ ਤੋਂ ਕਦੇ ਵੀ ਬਾਹਰ ਨਹੀਂ ਲਿਜਾਇਆ ਜਾ ਸਕਦਾ, ਪਰ ਇਹ ਧਾਰਾ ਜਿਹੜੀ ਸੀ 2007 ਵਿੱਚ ਤੋੜ ਦਿੱਤੀ ਗਈ ਸੀਗੀ, ਇਹ ਵਕੀਲਾਂ ਨੇ ਧਾਰਾ ਤੁੜਵਾ ਲਈ ਸੀ, ਇਸ ਲਈ ਉਹ ਬਾਹਰ ਆ ਕੇ ਤਰੀਕਾਂ 'ਤੇ ਆਉਂਦੇ ਰਹੇ ਨੇ। ਹੁਣ ਪ੍ਰੋਬਲਮ ਇੱਥੇ ਇਹ ਆਉਂਦੀ ਹੈ ਕਿ ਜਦ ਪ੍ਰਸ਼ਾਸਨ ਜਦ ਜੱਜ ਨੂੰ ਇੰਨੀ ਗੱਲ ਬੋਲੀ ਜਾਂਦੀ ਹੈ ਕਿ ਤੁਸੀਂ ਉਹਨਾਂ ਦੇ ਕੇਸ ਵੱਲ ਜ਼ਿਆਦਾ ਗੌਰ ਨਹੀਂ ਕਰਨਾ, ਤੇ ਤੁਸੀਂ ਜਿੰਨੀ ਮਰਜ਼ੀ ਬਹਿਸ ਕਰ ਲਓ, ਤੁਸੀਂ ਅਗਰ ਅਸੀਂ ਉਹਨਾਂ ਨੂੰ ਅਪੋਜ਼ ਕਰਾਂਗੇ ਨਾ ਤੇ ਅਸੀਂ ਆਪਣੇ ਹੀ ਕੇਸਾਂ ਲਈ ਅੜਚਨ ਖੜੀ ਕਰ ਸਕਦੇ ਹਾਂ। ਅਸੀਂ ਬਹੁਤ ਸੰਜੀਦਗੀ ਨਾਲ ਚੀਜ਼ਾਂ ਨੂੰ ਲੈ ਕੇ ਚੱਲ ਰਹੇ ਹਾਂ ਕਿ ਅਸੀਂ ਉਹਨਾਂ ਵਾਸਤੇ ਕੋਈ ਵੀ ਨਵੀਂ ਮੁਸੀਬਤ ਨਾ ਖੜੀ ਕਰ ਦਈਏ, ਜਿਹੜਾ ਕੰਮ ਪਿਆਰ ਨਾਲ ਨਿਕਲ ਸਕਦਾ ਅਸੀਂ ਉਹੀ ਕੋਸ਼ਿਸ਼ ਕਰਦੇ ਹਾਂ ਕਿ ਜੱਜ ਸਾਹਿਬ ਅਸੀਂ ਸਾਡਾ ਕੇਸ ਇੰਨਾ ਪੁਰਾਣਾ ਹੋ ਚੁੱਕਾ, ਐਟਲੀਸਟ ਸਾਡੀ ਸੁਣਵਾਈ ਸੁਣੀ ਜਾਵੇ, ਤੁਸੀਂ ਇਸ ਗੱਲ ਨੂੰ ਜਾਂ ਤੇ ਕੇਸ ਜਿਹੜਾ ਡਿਸਚਾਰਜ ਕਰੋ, ਜੇ ਤੁਸੀਂ ਡਿਸਚਾਰਜ ਨਹੀਂ ਕਰਦੇ ਤੇ ਉਹਨਾਂ ਨੂੰ ਸਜ਼ਾ ਲਾਓ, ਜੇ ਸਜ਼ਾ ਲਾਓਗੇ ਤੇ ਸਜ਼ਾ ਉਹਨਾਂ ਦੀ ਇੰਨੀ ਹੋ ਚੁੱਕੀ ਹੈ ਕਿ ਸਜ਼ਾ ਪਹਿਲੀ ਬਰੀ ਹੋ ਜਾਣਗੇ ਉਸ ਗੱਲ ਤੋਂ, ਤੇ ਕੇਸ ਵੈਸੇ ਡਿਸਮਿਸ ਹੋ ਜਾਏਗਾ। ਪਰ ਹੁਣ ਪ੍ਰੋਬਲਮ ਹੈ ਨਾ, ਜੇ ਜੱਜ ਇੰਨੀ ਗੱਲ ਜਾਣਦਾ ਹੈ, ਸਾਡੇ ਵਰਗੇ ਜਾਣਦੇ ਨੇ ਇੰਨੀ ਗੱਲ ਕਿ ਕੇਸਾਂ 'ਚ ਕੀ ਹੋਣਾ ਹੈ, ਤੇ ਜੱਜ ਨੂੰ ਤਾਂ ਪਤਾ ਹੀ ਹੈ ਵੀ ਮੈਂ ਸਜ਼ਾ ਲਾਊਂਗਾ ਤਾਂ ਵੀ ਬਰੀ ਹੈ, ਡਿਸਮਿਸ ਕਰੂੰਗਾ ਤਾਂ ਵੀ ਬਰੀ ਹੈ, ਉਹ ਫਿਰ ਆਪਣੇ ਹਿਸਾਬ ਨਾਲ ਕੇਸਾਂ ਨੂੰ ਤੋਰੀ ਜਾ ਰਹੇ ਨੇ ਜੀ। ਜੀ ਗੁਰਜੀਤ ਸਿੰਘ ਸਰ, ਮੈਂ ਜਿਹੜਾ ਮੇਰਾ ਸਵਾਲ ਸੀ ਨਾ ਉਹ ਬੜਾ ਸਿੰਪਲ ਇਹ ਸਵਾਲ ਆ, ਜਿਹੜਾ ਮੈਨੂੰ ਹੁਣ ਤੁਹਾਡੇ ਸਵਾਲ ਤੋਂ ਜਿਹੜਾ ਮੈਨੂੰ ਜਵਾਬ ਸਮਝ ਆਇਆ ਨਾ, ਉਹ ਜਵਾਬ ਮੈਨੂੰ ਇਹ ਸਮਝ ਆਇਆ ਵੀ ਜੇ ਜੱਜ ਦਾ ਵਿਰੋਧ ਕਰਾਂਗੇ ਤਾਂ ਫਿਰ ਜੇ ਜੱਜ ਅਗਲੀ ਤਰੀਕ ਪਾਉਣ ਦਾ ਫੈਸਲਾ ਕਰਦਾ ਤੇ ਜੇ ਉਸ ਫੈਸਲੇ ਦਾ ਵਿਰੋਧ ਕਰਾਂਗੇ ਜੱਜ ਦੇ ਅੱਗੇ ਤਾਂ ਫਿਰ ਉਹ ਤੁਹਾਡੇ ਕੇਸ ਲਈ ਹੋਰ ਹਾਨੀਕਾਰਕ ਹੋ ਜਾਏਗਾ, ਇਹ ਤੁਹਾਡਾ ਕਹਿਣਾ? ਬਿਲਕੁਲ, ਤੁਸੀਂ ਇਹਨੂੰ ਏਦਾਂ ਸਮਝੋ ਕਿ ਅਸੀਂ ਕੇਸ ਖਰਾਬ ਨਹੀਂ ਕਰਨਾ ਚਾਹੁੰਦੇ, ਕਿਉਂਕਿ ਅਸੀਂ ਪਿਛਲੇ 37 ਕੇਸ ਜਿਹੜੇ ਸੀ ਭਾਈ ਸਾਹਿਬ ਦੇ ਕਲੀਅਰ ਕਰਾ ਕੇ ਸਿਰਫ 4 ਕੇਸਾਂ ਦੇ ਨਾਲ ਖੜਾ ਕਰਤਾ। ਹਾਂਜੀ, ਨਹੀਂ ਸਰ, ਮੇਰਾ ਬਸ ਇਹ ਹੈ ਸਰ, ਦੇਖੋ ਕੋਰਟ ਦੇ ਵਿੱਚ ਜਿਹੜੇ ਜੱਜ ਹੁੰਦੇ ਆ ਨਾ ਉਹ ਅਕਸਰ ਇਹਨਾਂ ਚੀਜ਼ਾਂ ਤੋਂ ਜਾਣੂ ਹੁੰਦੇ ਆ ਕਿ ਉਹਨਾਂ ਦੇ ਫੈਸਲੇ ਦਾ ਵਿਰੋਧ ਹੋ ਸਕਦਾ ਹੈਗਾ, ਤੇ ਮੇਰੇ ਹਿਸਾਬ ਨਾਲ ਜੇ ਤੁਸੀਂ ਵਿਰੋਧ ਨਹੀਂ ਕਰੋਗੇ ਐਡਜਰਨਮੈਂਟ ਦਾ ਤਾਂ ਫਿਰ ਤੁਸੀਂ ਉਹਨਾਂ ਨੂੰ ਦੋਸ਼ ਵੀ ਨਹੀਂ ਦੇ ਸਕਦੇ,
ਕਿ ਵੀ ਉਹ ਅਡਜਾਇਨਮੈਂਟ ਅੱਗੇ ਪਾ ਦਿੰਦੇ ਆ। ਸੋ ਮੇਰਾ ਇੰਨੇ ਕਹਿਣਾ ਹੈਗਾ, ਤੁਸੀਂ ਉਹਨਾਂ ਨੂੰ ਦੋਸ਼ ਨਾ ਦਿਓ, ਫਿਰ ਇਹ ਹੈ ਵੀ ਠੀਕ ਉਹ ਅੱਗੇ ਪਾਉਂਦੇ ਤੁਸੀਂ ਰਾਜੀ ਹੋ ਤੇ ਫਿਰ ਠੀਕ ਆ ਚੱਲੀ ਚੱਲੋ ਫਿਰ ਏਦਾਂ ਹਨਾ ਪਿਆਰ ਨਾਲ। ਨਹੀਂ ਨਹੀਂ ਅਸੀਂ ਅਸੀਂ ਜਿਹੜੀ ਪਿਛਲੀ ਡੇਟ ਪਈ ਸੀਗੀ ਜਿਹੜੇ ਜੱਜ ਨੇ ਸਾਨੂੰ ਉੱਥੇ ਡੇਟ ਦਿੱਤੀ ਸੀ ਉਹਦਾ ਪੋਸਟ ਕੀਤਾ ਗਿਆ ਸੀਗਾ ਤੇ ਉਹਦੀ ਜਿਹੜੀ ਨਿਊਜ਼ ਹੈਗੀ ਹੈ ਉਹ ਨਿਊਜ਼ ਕਟਿੰਗ ਵੀ ਲੱਗੀ ਸੀ। ਅਗਰ ਮੈਂ ਉਹ ਸੱਜਣ ਵੀਰ ਜੀ ਨੂੰ ਨਿਊਜ਼ ਦੀ ਕਟਿੰਗ ਵੀ ਦੇ ਦਾਂਗਾ ਸੋ ਤਾਂ ਕਿ ਤੁਹਾਡੇ ਨਾਲ ਸ਼ੇਅਰ ਵੀ ਕਰ ਦੇਣਗੇ ਕਿ ਅਸੀਂ ਉਹਦਾ ਪੋਸਟ ਕੀਤਾ ਸੀਗਾ। ਸਰ ਜਦੋਂ ਅਪੋਜ਼ ਹੁੰਦਾ ਨਾ ਕਿਸੇ ਇੱਕ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਾਂ, ਜਦੋਂ ਅਪੋਜ਼ ਹੁੰਦਾ ਤਾਂ ਉਹਦਾ ਜਿਹੜਾ ਫੈਸਲਾ ਹੁੰਦਾ ਨਾ ਉਹਦੇ ਕਾਰਨ ਜਿਹੜੇ ਹੁੰਦੇ ਨਾ ਅਪੋਜ਼ ਦੀ ਜਿਹੜੀ ਗਰਾਊਂਡ ਦੇਣੀ ਪੈਂਦੀ ਹੈ ਵੀ ਤੁਸੀਂ ਉਹਦੀ ਅਪੋਜ਼ ਦੀ ਗਰਾਊਂਡ ਕਿਹੜੀ ਹੈਗੀ ਆ। ਤੇ ਦੂਜੀ ਗੱਲ ਜਦੋਂ ਤੁਸੀਂ ਅਪੋਜ਼ ਕਰਦੇ ਹੋ ਨਾ ਤਾਂ ਜੱਜ ਉਸੇ ਵੇਲੇ ਫੈਸਲਾ ਨਹੀਂ ਕਰਦਾ, ਉਹ ਫਿਰ ਉਹਦੀ ਉਹਦੀ ਸੁਣਵਾਈ ਹੁੰਦੀ, ਉਹਦੀ ਜੱਜਮੈਂਟ ਆਉਂਦੀ ਹੈ ਬਕਾਇਦਾ ਹਨਾ ਵੀ ਭਾਈ ਉਹਦੀ ਜੱਜਮੈਂਟ ਵੀ ਹੁੰਦੀ ਵੀ ਮੈਂ ਇਹਨਾਂ ਦੀ ਗਰਾਊਂਡ ਵੀ ਸੁਣੀ ਆ ਤੇ ਮੈਂ ਇਹਦੇ ਕਰਕੇ ਆਹ ਫੈਸਲਾ ਦਿੱਤਾ ਹੈਗਾ, ਉਹਦੇ ਕਾਰਨ ਬਣਦੇ ਪੂਰੇ ਹਨਾ। ਸੋ ਵਿਰੋਧ ਕਰਨਾ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਵੀ ਆਪਾਂ ਜੱਜ ਦੇ ਖਿਲਾਫ ਹੋ ਗਏ ਹਾਂ, ਤੇ ਇਹ ਤਾਂ ਅਕਸਰ ਕੋਰਟ ਕਚਹਿਰੀਆਂ ਦੇ ਵਿੱਚ ਜੱਜ ਦੇ ਨਾਲ ਤਾਂ ਅਕਸਰ ਤੁਹਾਨੂੰ ਦੇਖੋ ਕੋਰਟ ਦੇ ਵਿੱਚ ਲੋਕੀ ਕਹਿੰਦੇ ਦੋ ਧਿਰਾਂ ਹੁੰਦੀਆਂ, ਦੋ ਧਿਰਾਂ ਨਹੀਂ ਹੁੰਦੀਆਂ ਕੋਰਟ ਦੇ ਵਿੱਚ ਹਮੇਸ਼ਾ ਚਾਰ ਧਿਰਾਂ ਹੁੰਦੀਆਂ, ਦੋ ਧਿਰਾਂ ਤਾਂ ਆਪਸ ਦੇ ਵਿੱਚ ਲੜਦੀਆਂ ਹੁੰਦੀਆਂ, ਤੀਜੀ ਧਿਰ ਜੱਜ ਹੁੰਦਾ ਤੇ ਚੌਥੀ ਧਿਰ ਸਟੇਟ ਹੁੰਦੀ ਆ ਹਮੇਸ਼ਾ ਹਨਾ। ਸੋ ਜਿਹੜੀ ਸਟੇਟ ਹੁੰਦੀ ਹੈ ਨਾ ਉਹ ਦਿਸਦੀ ਨਹੀਂ ਹੁੰਦੀ ਆਪਾਂ ਨੂੰ, ਪਰ ਉਹਦਾ ਉੱਥੇ ਇੱਕ ਕਹਿ ਲਓ ਵੀ ਇਨਡਾਇਰੈਕਟਲੀ ਉਹਦਾ ਇਨਫਲੂਐਂਸ ਹੁੰਦਾ ਉੱਥੇ। ਪਰ ਮੇਰੇ ਹਿਸਾਬ ਨਾਲ ਸਰ ਦੇਖੋ ਮੈਂ ਜਿੰਨਾ ਕੁ ਮੈਨੂੰ ਇੰਡੀਆ ਦੀ ਜੁਡੀਸ਼ਰੀ ਦਾ ਪਤਾ ਹੈਗਾ ਬਈ ਆਪਣੇ ਹੱਕ ਜਿਹੜੇ ਹੁੰਦੇ ਨਾ ਤੁਹਾਡੇ, ਜੇ ਤੁਹਾਡਾ ਹੱਕ ਹੈਗਾ ਵਿਰੋਧ ਕਰਨ ਦਾ ਤਾਂ ਤੁਹਾਨੂੰ ਕਰਨਾ ਪਏਗਾ, ਤੇ ਉਹਦੇ ਪਿੱਛੇ ਜੱਜ ਭਾਵੇਂ ਗੁੱਸੇ ਹੋਵੇ ਰੁੱਸੇ, ਜੇ ਰੁੱਸੂਗਾ ਤਾਂ ਉਸ ਤੋਂ ਅੱਗੇ ਅਪੀਲ ਪਊਗੀ, ਉਹ ਆਪਣੇ ਪੈਰ ਆਪ ਕੁਹਾੜੀ ਮਾਰੂਗਾ ਜੇ ਉਹ ਗੁੱਸੇ ਜੇ ਉਹ ਕੋਈ ਗਲਤ ਫੈਸਲਾ ਲਊਗਾ। ਜੱਜ ਵੀ ਫਸਿਆ ਹੁੰਦਾ ਹੁੰਦਾ ਆਪਣੀ ਉਹਦੀ ਜੁਰਿਸਡਿਕਸ਼ਨ ਦੇ ਵਿੱਚ। ਮੈਂ ਤੁਹਾਡੀ ਗੱਲ ਤੋਂ ਬਿਲਕੁਲ ਐਗਰੀ ਕਰਦਾ ਵਾਂ। ਜਦ ਅਸੀਂ ਇਹਨਾਂ ਵਿੱਚ ਨਹੀਂ ਵੜੇ ਸੀ ਨਾ ਕੀ ਕਹਿੰਦੇ ਕੇਸਾਂ ਵਿੱਚ, ਸਾਨੂੰ ਵੀ ਇਹੀ ਲੱਗਦਾ ਸੀਗਾ ਕਿ ਸ਼ਾਇਦ ਜੱਜ ਕਿਤੇ ਨਾ ਕਿਤੇ ਸਹੀ ਨਿਆਂ ਕਰਦੇ ਆ। ਜਦ ਅਸੀਂ ਇਹਨਾਂ ਜੁਰਿਸਡਿਕਸ਼ਨ ਦੇ ਅੰਦਰ ਵੜ ਕੇ ਦੇਖਿਆ ਨਾ, ਫਿਰ ਸਾਨੂੰ ਤਾਂ ਪਤਾ ਲੱਗਿਆ ਕਿ ਸਿੱਖਾਂ ਲਈ ਕਾਨੂੰਨ ਦੀ ਜਿਹੜੀ ਮਾਇਨੇ ਨੇ ਉਹ ਬਹੁਤ ਡਿਫਰੈਂਟ ਨੇ ਇੱਥੇ, ਬਹੁਤ ਡਿਫਰੈਂਟ। ਤੁਸੀਂ ਹੁਣ ਏਸੀ ਨੂੰ ਲਗਾ ਲਓ, ਅਸੀਂ ਮੈਂ ਰਿਟ ਲਗਾਈ ਸੀਗੀ ਕਿ ਵੀ ਇਹਨਾਂ ਨੂੰ ਇਹਨਾਂ ਦਾ ਪ੍ਰਸ਼ਾਸਨ ਇਲਾਜ ਨਹੀਂ ਕਰਾ ਰਿਹਾ, ਇਹਨਾਂ ਦੇ ਹੋਸਪਿਟਲ ਗੰਦੇ ਨੇ, ਇਹਨਾਂ ਦੀ ਹੋਸਪਿਟਲ ਦੀ ਜਿਹੜੀ ਰੂਮ ਸੀਗਾ ਉਹ ਗੰਦਾ ਸੀਗਾ। ਸਾਨੂੰ ਹਾਈ ਕੋਰਟ ਦਾ ਜੱਜ ਨੇ ਕਿਹਾ ਕਿ ਇਹਨਾਂ ਦੀ ਨਾ ਸਿਰਫ ਐਗਜ਼ਾਮਿਨ ਕਰਾ ਲਓ ਏਮਸ ਵਿੱਚ ਲਿਜਾ ਕੇ ਕਿ ਠੀਕ ਨੇ ਕਿ ਠੀਕ ਨੇ, ਉਹ ਤਾਂ ਡੈਫੀਨੇਟਲੀ ਠੀਕ ਹੋ ਰਹੇ ਨੇ ਅੰਦਰ ਜਾ ਕੇ, ਉਹਨਾਂ ਦਾ ਸਾਲ 1,26,000 ਹੋ ਗਏ ਨੇ, ਤਾਂ ਐਗਜ਼ਾਮਿਨ ਦੀ ਰਿਪੋਰਟ ਜਿਹੜੀ ਆਏਗੀ ਉਹ ਸਹੀ ਆਏਗੀ, ਜੱਜ ਨੂੰ ਕੀ ਬੋਲਾਂਗੇ ਅਸੀਂ ਜਾ ਕੇ। ਗੁਰਜੀਤ ਸਿੰਘ ਜੀ ਬਣੇ ਰਹੋ ਨਾਲ ਤੁਸੀਂ, ਇੱਕ ਮੈਂ ਸਵਾਲ ਹੋਰ ਵਿੱਚ ਐਡ ਕਰ ਦਿੰਦਾ। ਦਲਜੀਤ ਸਿੰਘ ਜੀ, ਕਈ ਸੱਜਣ ਏਦਾਂ ਸਮਝਦੇ ਆ, ਸਿੱਖ ਕੌਮ ਦੇ ਵਿੱਚ ਇੱਕ ਹਿੱਸਾ ਏਦਾਂ ਵੀ ਸਮਝਦਾ ਹੈਗਾ ਕਿ ਕੁਛ ਪੰਥਕ ਆਗੂ ਹੀ ਨਹੀਂ ਚਾਹੁੰਦੇ ਹੈਗੇ ਕਿ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੀ ਰਿਹਾਈ ਹੋਵੇ, ਏਦਾਂ ਦੀ ਵੀ ਵਿੱਚ ਗੱਲ ਚੱਲਦੀ ਰਹੀ ਹੈ ਜੀ। ਕੁਛ ਨਹੀਂ ਹੈਗੇ, ਬਹੁਤ ਹੈਗੇ ਆ ਜੀ, ਕੁਛ ਦੀ ਗੱਲ ਨਾ ਕਰੋ ਤੁਸੀਂ, ਇੱਥੇ ਤਾਂ ਬਹੁਤ ਨੇ। ਮੈਂ ਤਾਂ ਤੁਹਾਨੂੰ ਲਿਸਟ ਫੜਾ ਦੂੰਗਾ, ਮੈਂ ਤਾਂ ਕਈਆਂ ਦੇ ਕੋਲ ਜਾ ਕੇ ਦੇਖ ਲਿਆ ਵੀ ਹੱਥ ਜੋੜ ਜੋੜ ਸਾਰੇ ਕਹਿੰਦੇ ਸੀ ਜਥੇਦਾਰ ਜਗਤਾਰ ਸਿੰਘ ਵਰਾ ਨੂੰ ਹਵਾਰਾ ਜੀ ਨੂੰ ਜਥੇਦਾਰ ਮੰਨਦੇ ਹਾਂ ਜੀ, ਪਰ ਅਸੀਂ ਮੀਡੀਆ 'ਚ ਨਹੀਂ ਬੋਲ ਸਕਦੇ, ਅਸੀਂ ਖੁੱਲ੍ਹ ਕੇ ਨਹੀਂ ਆ ਸਕਦੇ। ਮੈਂ ਕਿਹਾ ਜੀ ਚਲੋ ਤੁਸੀਂ ਖੁੱਲ੍ਹ ਕੇ ਨਾ ਆਓ, ਲੇਕਿਨ ਸਾਡੀ ਗੱਲ ਸਾਡੇ ਨਾਲ ਖੜ ਕੇ ਤੁਸੀਂ ਇਹਨਾਂ ਦੀ ਰਿਹਾਈ ਦੀ ਗੱਲ ਤੇ ਤੋਰੋ ਜੀ, ਵੀ ਸਰਕਾਰਾਂ ਨੂੰ ਉਹਨਾਂ ਨੂੰ ਰਿਪ੍ਰੈਜ਼ੈਂਟ ਤੇ ਕਰੋ ਸਰਕਾਰਾਂ ਦੇ ਕੋਲ ਜਾ ਕੇ ਕਿ ਤੁਸੀਂ ਵੀ ਇਹਨਾਂ ਨੂੰ 26 ਸਾਲ ਦੀ ਇਹਨਾਂ ਦੀ ਸਜ਼ਾ ਹੋ ਚੁੱਕੀ ਹੈ ਔਨ ਰਿਕਾਰਡ, ਜਥੇਦਾਰ ਸਾਹਿਬ ਦੀ 26 ਸਾਲ ਦੀ ਸਜ਼ਾ ਹੋ ਚੁੱਕੀ ਹੈ, ਤੇ ਵੀ ਤੁਸੀਂ ਇੰਨੀ ਵੱਡੀ ਸਜ਼ਾ ਜਿਹੜੀ ਹੈ ਤੁਸੀਂ ਦੇ ਦਿੱਤੀ ਹੈ। ਚਲੋ ਠੀਕ ਹੈ, ਇੱਕ ਸਮਾਂ ਸੀ, ਸਮਾਂ ਨਿਕਲ ਗਿਆ, ਅੱਜ ਮਾਹੌਲ ਕੁਛ ਹੋਰ ਹੈ, ਅੱਜ ਮਾਹੌਲ ਕਲਮ ਦਾ ਮਾਹੌਲ ਹੈ, ਅੱਜ ਅਸੀਂ ਕਲਮ ਦੇ ਨਾਲ ਚੱਲਣਾ ਗੱਲ ਕਰ ਰਹੇ ਹਾਂ, ਤਾਂ ਤੁਸੀਂ ਇਸ ਵੀ ਸਬੰਧਾਂ ਨੂੰ ਛੋੜ ਸਕਦੇ ਹੋ, ਪਰ ਕੋਈ ਵੀ ਉਹਦੇ ਉੱਤੇ ਰਿਪਲਾਈ ਨਹੀਂ ਆਉਂਦਾ। ਤੁਸੀਂ ਹੁਣ ਮੈਂ ਥਿੰਕ ਕੱਲ ਦੀ ਗੱਲ ਹੈ, ਅਮਿਤ ਸ਼ਾਹ ਨੇ ਰਾਜ ਸਭਾ ਵਿੱਚ ਇੰਨੀ ਗੱਲ ਬੋਲੀ ਹੈ, ਜਦ ਭੁੱਲਰ ਸਾਹਿਬ ਉੱਥੇ ਰਾਜਵਾਣਾ ਸਾਹਿਬ ਦੀ ਫਾਂਸੀ ਦੀ ਤੋੜਨ ਦੀ ਗੱਲ ਕੀਤੀ ਗਈ ਤਾਂ ਉਹਨੇ ਕਿਹਾ ਜੀ ਸਵਾਲ ਹੀ ਪੈਦਾ ਨਹੀਂ ਹੋ ਸਕਦਾ ਜੀ ਜੀ, ਇਹ ਹੁਣ ਦੀ ਨਿਊਜ਼ ਹੈ ਜੀ ਹੈ। ਤੇ ਤੁਸੀਂ ਫਿਰ ਇਹਨਾਂ ਦੇ ਜਦ ਅਸੀਂ ਆਪਣੇ ਸਿੱਖ ਲੀਡਰ ਹੀ ਅੱਗੇ ਹੋ ਕੇ ਸਾਡੀ ਗੱਲ ਨਹੀਂ ਕਰਨਗੇ ਤੇ ਫਿਰ ਸਾਡੀ ਗੱਲ ਸੁਣੇਗਾ ਕੌਣ? ਪ੍ਰੋਬਲਮ ਹੈ ਕਿ ਸਾਰੇ ਸਿੱਖ ਲੀਡਰ ਕੁਰਸੀ ਦੇ ਪਿੱਛੇ ਪਏ ਹੋਏ ਨੇ ਜੀ ਜੀ, ਬਿਲਕੁਲ ਇੱਦਾਂ ਹੈਗਾ। ਮੈਂ ਗੁਰਜੀਤ ਸਿੰਘ ਜੀ ਵਿੱਚ ਆਪਣੀ ਗੱਲ ਤਾਂ ਕੀਤੀ ਸੀਗੀ ਭਈ ਇੱਥੇ ਇੱਦਾਂ ਵੀ ਹੈਗਾ, ਕਿਹਨੂੰ ਦੋਸ਼ ਦਈਏ? ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਵਕੀਲਾਂ ਵੱਲੋਂ ਪੈਰਵਾਈ ਦੀ ਘਾਟ, ਜੱਜਾਂ ਵੱਲੋਂ ਸਹੀ ਨਹੀਂ ਫੈਸਲੇ ਲਏ ਜਾਂਦੇ, ਔਰ ਸਟੇਟ ਦੀ ਵੀ ਤੁਸੀਂ ਗੱਲ ਕੀਤੀ ਹੈ ਵੀ ਸਟੇਟ ਦਾ ਵੀ ਕਿਤੇ ਨਾ ਕਿਤੇ
कितना कितने कानून मैं कहना इतने जो बंदे रह के सारा कुछ हंडा रहे हैं जिन्होंने बहुत कुछ हंडाया उन्होंने पता है कि सीधे तौर के उपर सीधे तौर पर स्टेट के कोल ही आ सारा कुछ कहने भी है कि चौथा थम तीजा थम तो पहला थम मैं तो वेखदा कि आ लोकतंत्र के चार थम आ मीडिया बिल्कुल डिग चुका जी खुलेआम शरेआम कहना मीडिया भारतीय मीडिया डिग चुका और डिग्या हुआ जो पिलर हैगा उसकी जगह के उपर कागज़ का एक गत्ते जहाँ बना के ना नकली जहाँ इदा खड़ा किया है वो कुछ नहीं है बिल्कुल खोखलाई है जी वह इदा के हालात है गुरजीत सिंह जी तो मैं गल की है भाई ਸਾਰਾ ਸਾਰਾ ਆਵਾਜ਼ ਉੱਤੇ ਹੋਇਆ ਜਿਹਦਾ ਪੰਜਾਬੀ ਚ ਕਹਿ ਲਈਏ ਇਹ ਵੀਰ ਜੀ ਮੈਂ ਹੋਰ ਗੱਲ ਐਡ ਕਰ ਦਵਾਂ ਜਿਹੜੀ ਸੀ ਬੰਦੀ ਸਿੰਘਾਂ ਦੀ ਗੱਲ ਹਮੇਸ਼ਾ ਕਰਦੇ ਆਏ ਆ ਨਾ ਸਿਰਫ ਕਿਤੇ ਥਵਾਰਾ ਜੀ ਦੀ ਇੱਥੇ ਗੱਲ ਹੋਰ ਐਡ ਕਰਦੀ ਹੈ ਔਨ ਰਿਕਾਰਡ ਤੁਹਾਡੇ ਕਿ ਕੇਜਰੀਵਾਲ ਸਰਕਾਰ ਵੱਲੋਂ ਦਵਿੰਦਰਪਾਲ ਭੁੱਲਰ ਸਾਹਿਬ ਦੀ ਰਿਹਾਈ ਰੋਕੀ ਗਈ ਹੈ ਸੈਂਟਰ ਦੀ ਸਰਕਾਰ ਨੇ ਆਪਣੀ ਰਜ਼ਾਮੰਦੀ ਦਿੱਲੀ ਦੇ ਗਵਰਨਰ ਨੂੰ ਦੇ ਦਿੱਤੀ ਹੈ ਲੇਕਿਨ ਕੇਜਰੀਵਾਲ ਸਰਕਾਰ ਇਸ ਦੇ ਉੱਤੇ ਗੱਲ ਨਹੀਂ ਕਰ ਰਹੀ ਹੈ ਕਿ ਵੀ ਉਹ ਆਪਣੀ ਰਜ਼ਾਮੰਦੀ ਕਦ ਦੇਗੀ ਤਾਂ ਕਿ ਉਹਨਾਂ ਨੂੰ ਪੱਕੀ ਰਿਹਾਈ ਮਿਲ ਸਕੇ ਹੁਣ ਰੀਸੈਂਟਲੀ ਤੁਸੀਂ ਸੁਣਿਆ ਹੋਏਗਾ ਹਰਨੇਕ ਸਿੰਘ ਭਾਪ ਜੀ ਹੁਣ ਉਹਨਾਂ ਨੂੰ ਰਿਹਾਈ ਪੱਕੀ ਹੋਣ ਦੀ ਗੱਲ ਹੋ ਰਹੀ ਹੈ ਜੀ ਹੋ ਗਈ ਜੀ ਹੋ ਗਈ ਸਥਾਈ ਹਾਂਜੀ ਉਹਨਾਂ ਦੀ ਹੋ ਗਈ ਸਥਾਈ ਪੈਰੋਲ ਮਿਲ ਗਈ ਉਹਨਾਂ ਨੂੰ ਜੀ ਹਾਂਜੀ ਤੇ ਇਹੀ ਜਿਹੜੀ ਗੱਲ ਆਪਾਂ ਪ੍ਰੋਫੈਸਰ ਸਾਹਿਬ ਵਾਸਤੇ ਭੁੱਲਰ ਸਾਹਿਬ ਵਾਸਤੇ ਵੀ ਤੋਰੀ ਹੋਈ ਸੀਗੀ ਪਰ ਹੁਣ ਇਹ ਜਿਹੜੀ ਗੱਲ ਹੈ ਸਾਨੂੰ ਇਹ 3 ਦਿਨ ਹੋ ਗਏ ਤਾਂ ਜਵਾਬ ਨਹੀਂ ਮਿਲਿਆ ਕਿ ਵੀ ਉਹ ਕੀ ਕਰ ਰਹੇ ਨੇ ਜੇ ਸਾਡੇ ਵੱਲੋਂ ਕੋਈ ਡੈਲੀਗੇਸ਼ਨ ਉਹਨਾਂ ਨੂੰ ਮਿਲਣਾ ਚਾਹੁੰਦਾ ਕੇਜਰੀਵਾਲ ਨੂੰ ਤੇ ਅਸੀਂ ਉਹ ਡੈਲੀਗੇਸ਼ਨ ਵੀ ਰਿਪ੍ਰੈਜ਼ੈਂਟ ਕਰਨ ਨੂੰ ਤਿਆਰ ਆ ਐਟ ਲੀਸਟ ਉਹ ਇਸ ਬਾਰੇ ਸਾਡੇ ਨਾਲ ਗੱਲ ਜ਼ਰੂਰ ਕਰੇ ਕਿ ਵੀ ਉਹ ਭੁੱਲਰ ਸਾਹਿਬ ਦੀ ਰਿਹਾਈ ਕਿਉਂ ਨਹੀਂ ਕਰਨਾ ਚਾਹੁੰਦਾ ਜੀ ਸਿਰਫ ਸਟੇਟ ਦਾ ਪੰਗਾ ਥੋੜੀ ਜਿਹੀ ਗੱਲ ਇੱਥੇ ਜੀ ਗੁਰਜੀਤ ਸਿੰਘ ਜੀ ਮੈਂ ਤੁਹਾਨੂੰ ਥੋੜੀ ਜਿਹੀ ਗੱਲ ਜ਼ਰੂਰ ਕਹਿਣੀ ਚਾਹੂੰਗਾ ਜੀ ਕਿ ਦੇਖੋ ਜੇ ਤਾਂ ਤੁਸੀਂ ਕਾਨੂੰਨੀ ਲੜਾਈ ਲੜਨੀ ਹੈ ਤਾਂ ਫਿਰ ਤੁਸੀਂ ਡੈਲੀਗੇਸ਼ਨ ਦੀ ਗੱਲ ਨਾ ਕਰੋ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਕਿਉਂਕਿ ਦੇਖੋ ਜਦੋਂ ਤੁਸੀਂ ਮਿਕਸ ਕਰੋਗੇ ਨਾ ਆਪਣੀ ਸਟ੍ਰੈਟਜੀ ਦੇ ਨਾਲ ਜਾਂ ਤਾਂ ਲੜਾਈ ਪੂਰੀ ਪੋਲੀਟੀਕਲ ਰੱਖੋ ਜਾਂ ਲੜਾਈ ਪੂਰੀ ਕਾਨੂੰਨੀ ਰੱਖੋ ਕਿਉਂਕਿ ਜਦੋਂ ਆਪਾਂ ਮਿਕਸ ਕਰਦੇ ਹਾਂ ਨਾ ਤਾਂ ਉਹ ਰਿਜ਼ਲਟ ਨਹੀਂ ਨਿਕਲਦੇ ਮੈਂ ਤੁਹਾਨੂੰ ਦੱਸਾਂ ਹੁਣ ਜੇ ਹੁਣ ਇਹੀ ਗੱਲ ਨੂੰ ਲੈ ਲਓ ਤੁਸੀਂ ਫੋਰ ਐਗਜ਼ਾਮਪਲ ਜੇ ਤੁਹਾਨੂੰ ਕੇਜਰੀਵਾਲ ਸਰਕਾਰ ਜਵਾਬ ਨਹੀਂ ਦੇ ਰਹੀ ਰਾਈਟ ਵੀ ਤੁਸੀਂ ਉਹਨਾਂ ਨੂੰ ਰੀਜ਼ਨ ਪੁੱਛੋ ਡਿਲੇ ਦਾ ਵੀ ਤੁਸੀਂ ਡਿਲੇ ਕਿਉਂ ਕਰ ਰਹੇ ਹੋ ਠੀਕ ਆ ਉਹ ਜਵਾਬ ਤੁਹਾਨੂੰ ਨਹੀਂ ਦੇਣਗੇ ਪੱਕੀ ਗੱਲ ਆ ਫਿਰ ਤੁਸੀਂ ਕੋਰਟ ਦੇ ਵਿੱਚ ਰਿਟ ਪਾਓ ਵੀ ਭਾਈ ਸਾਨੂੰ ਅਸੀਂ ਉਹਨਾਂ ਨੂੰ ਐਪਲੀਕੇਸ਼ਨ ਕਿਉਂਕਿ ਤੁਸੀਂ ਕਿਸੇ ਨੂੰ ਫੈਸਲਾ ਲੈਣ ਲਈ ਮਜਬੂਰ ਨਹੀਂ ਕਰ ਸਕਦੇ ਨਾ ਹੀ ਕੋਰਟ ਕਰ ਸਕਦੀ ਆ ਪਰ ਡਿਲੇ ਦੇ ਕਾਰਨ ਪੁੱਛਣ ਲਈ ਮਜਬੂਰ ਕਰ ਸਕਦੇ ਤੁਸੀਂ ਉਹਨਾਂ ਨੂੰ ਵੀ ਤੁਸੀਂ ਡਿਲੇ ਕਰ ਰਹੇ ਹੋ ਕਿਉਂ ਕਰ ਰਹੇ ਹੋ ਦੇਖੋ ਤੁਸੀਂ ਫੈਸਲਾ ਲੈਣ ਲਈ ਮਜਬੂਰ ਅਦਾਲਤ ਕਿਸੇ ਨੂੰ ਫੈਸਲਾ ਲੈਣ ਲਈ ਮਜਬੂਰ ਨਹੀਂ ਕਰ ਸਕਦੀ ਪਰ ਤੁਸੀਂ ਕੇਜਰੀਵਾਲ ਸਰਕਾਰ ਨੂੰ ਪਾਤੀ ਤੁਸੀਂ ਸਪੋਜ਼ ਐਪਲੀਕੇਸ਼ਨ ਪਾਤੀ ਵੀ ਹਾਂਜੀ ਇਹਦੀ ਪੱਕੀ ਰਿਹਾਈ ਕਰੋ ਤੁਸੀਂ ਇੱਕ ਵਾਰੀ ਉਹਨੂੰ ਫੋਲੋ ਅਪ ਕਰ ਲਿਆ ਦੋ ਵਾਰੀ ਫੋਲੋ ਅਪ ਕਰ ਲਿਆ ਤੀਜੀ ਵਾਰੀ ਤੁਸੀਂ ਹਾਈ ਕੋਰਟ ਦੇ ਵਿੱਚ ਦਿੱਲੀ ਹਾਈ ਕੋਰਟ ਦੇ ਵਿੱਚ ਰਿਟ ਆਫ ਮੈਂਡਸ ਕਹਿੰਦੇ ਉਹਨੂੰ ਮੇਰਾ ਖਿਆਲ ਉਹ ਪਾਓ ਉਹ ਫਿਰ ਕੋਰਟ ਆਰਡਰ ਕਰਦੀ ਹੈ ਸਰਕਾਰ ਨੂੰ ਵੀ ਤੁਸੀਂ ਇਹਨਾਂ ਨੂੰ ਜਵਾਬ ਦਿਓ ਇਹਨਾਂ ਦਾ ਵੀ ਤੁਸੀਂ ਡਿਲੇ ਕਿਉਂ ਕਰ ਰਹੇ ਹੋ ਜਦੋਂ ਉਹ ਤੁਹਾਨੂੰ ਜਵਾਬ ਦੇਣਗੇ ਵੀ ਅਸੀਂ ਡਿਲੇ ਇਸ ਕਰਕੇ ਕਰ ਰਹੇ ਹਾਂ ਵੀ ਅਸੀਂ ਬਿਜ਼ੀ ਹਾਂ ਅਸੀਂ ਫਲਾਨਾ ਢਗਾਣਾ ਜਦੋਂ ਜਵਾਬ ਆਊਗਾ ਤਾਂ ਉਹਦੇ ਵਿੱਚ ਫਿਰ ਸਰਕਾਰ ਦੀ ਮਨਸ਼ਾ ਜ਼ਾਹਰ ਹੁੰਦੀ ਆ ਹਨਾ ਉਹਦੇ ਤੇ ਫਿਰ ਅਗਲੀ ਕਾਰਵਾਈ ਬਣਦੀ ਆ ਉਸ ਜਵਾਬ ਦੇ ਉੱਤੇ ਪਰ ਪਹਿਲਾ ਸਟੈਪ ਹੈਗਾ ਜਵਾਬ ਕਢਾਉਣਾ ਜੀ ਜੀ ਗੁਰਜੀਤ ਸਿੰਘ ਜੀ ਜੀ ਗੁਰਜੀਤ ਸਿੰਘ ਜੀ ਮੈਂ ਤੁਹਾਡੇ ਕੋਲੋਂ ਇੱਕ ਸਵਾਲ ਦਾ ਜਵਾਬ ਜਾਣਨਾ ਚਾਹੁੰਦਾ ਸਮਾਂ ਬੜੀ ਤੇਜ਼ੀ ਨਾਲ ਅੱਗੇ ਵਧ ਗਿਆ ਮੈਨੂੰ ਪਤਾ ਨਹੀਂ ਲੱਗਾ ਕਿਹੜੇ ਵੇਲੇ ਸਮਾਂ ਜ਼ਿਆਦਾ ਲੰਘ ਗਿਆ ਗੁਰਜੀਤ ਸਿੰਘ ਮੈਂ ਤੁਹਾਡੇ ਕੋਲ ਇੱਕ ਸਵਾਲ ਦਾ ਜਵਾਬ ਲੈਣਾ ਚਾਹੁੰਦਾ ਜਿਸ ਕਿਸਮ ਦੀਆਂ ਤੁਸੀਂ ਗੱਲਾਂ ਕਰ ਰਹੇ ਹੋ ਆਸਟ੍ਰੇਲੀਆ ਵਿੱਚ ਤੁਸੀਂ ਰਹਿੰਦੇ ਹੋ ਤੁਹਾਨੂੰ ਉੱਥੇ ਬੈਠ ਕੇ ਕੀ ਲੱਗਦਾ ਅੱਜ ਵੀ ਕੀ ਲੱਗਦਾ ਹੈਗਾ ਕਿ ਕਿਉਂਕਿ ਜਿਹੜੀਆਂ ਤੁਸੀਂ ਗੱਲਾਂ ਕਰਦੇ ਹੋ ਮੈਨੂੰ ਲੱਗਦਾ ਕਿ ਇੱਥੇ ਜਿਹੜੇ ਐਡਵੋਕੇਟਸ ਹੈਗੇ ਨੇ ਜਿਹੜੇ ਵੱਡੇ ਵੱਡੇ ਕੇਸਾਂ ਦੀਆਂ ਪੈਰਵਾਈਆਂ ਕਰਦੇ ਨੇ ਉਹਨਾਂ ਨੂੰ ਵੀ ਇਹਨਾਂ ਸਾਰੀਆਂ ਗੱਲਾਂ ਦੇ ਬਾਰੇ ਜਾਣਕਾਰੀ ਹੈਗੀ ਆ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਤੁਹਾਨੂੰ ਕੀ ਲੱਗਦਾ ਦੂਰ ਬੈਠ ਕੇ ਭਈ ਉਹ ਕਿਉਂ ਨਹੀਂ ਕਰਦੇ ਕਿਉਂਕਿ ਪੰਥਕ ਲੀਡਰ ਜਿਹੜੇ ਹੈਗੇ ਨੇ ਉਹਨਾਂ ਦੀ ਗੱਲ ਪਹਿਲਾਂ ਕਰ ਹਟੇ ਆ ਦਲਜੀਤ ਸਿੰਘ ਨੇ ਆਖਿਆ ਕਿ ਮੇਰੇ ਕੋਲ ਲੰਬੀ ਲਿਸਟ ਆ ਉਹਨਾਂ ਦੀ ਜਿਹੜੇ ਨਹੀਂ ਚਾਹੁੰਦੇ ਕਿ ਜਥੇਦਾਰ ਜਗਤਾਰ ਸਿੰਘ ਹਵਾਰਾ ਬਾਹਰ ਆਉਣ ਤੁਹਾਨੂੰ ਦੂਰ ਬੈਠ ਕੇ ਕੀ ਲੱਗਦਾ ਕਿ ਇੱਥੇ ਜਾਣਕਾਰੀ ਸਾਰਿਆਂ ਨੂੰ ਹੈਗੀ ਆ ਇਹਨਾਂ ਚੀਜ਼ਾਂ ਦੀ ਵਕੀਲਾਂ ਨੂੰ ਵੀ ਜਾਣਕਾਰੀ ਹੋਊਗੀ ਮੈਨੂੰ ਪੱਤਰਕਾਰ ਨੂੰ ਨਹੀਂ ਜਾਣਕਾਰੀ ਵਕੀਲਾਂ ਨੂੰ ਤਾਂ ਜਾਣਕਾਰੀ ਹੈਗੀ ਨਾ ਦੂਰ ਬੈਠ ਕੇ ਤੁਹਾਨੂੰ ਕੀ ਲੱਗਦਾ ਭਈ ਘਾਟ ਜੀ ਸਰ ਜਿਹੜੀ ਗੱਲ ਮੈਂ ਤੁਹਾਨੂੰ ਕਹੀ ਹੈ ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਨੂੰ ਸਮਝ ਤਾਂ ਆਏਗੀ ਨਾ ਗੱਲ ਬੜੀ ਸਿੰਪਲ ਜੀ ਹੈ ਨਾ ਹਾਂਜੀ ਹਾਂਜੀ ਜਵਾਬ ਨਹੀਂ ਦੇ ਰਹੇ ਤਾਂ ਜਵਾਬ ਲੈਣ ਲਈ ਤੁਸੀਂ ਕੋਰਟ ਲਈ ਕੋਰਟ 'ਚ ਜਵਾਬ ਲੈਣ ਲਈ ਅਪਲਾਈ ਕਰੋ ਪਰ ਜੇ ਆਪਾਂ ਕੋਰਟ 'ਚ ਇਹ ਅਪਲਾਈ ਕਰੀ ਜਾਵਾਂਗੇ ਵੀ ਉਹਨਾਂ ਨੂੰ ਛੁੱਟੀ ਕਰੋ ਉਹ ਇੱਕ ਸਟੈਪ ਇਹ ਹੈਗਾ ਵੀ ਪਹਿਲਾਂ ਜਵਾਬ ਕਢਾਉਣਾ ਹੈਗਾ ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜਿਹੜਾ ਮੇਰਾ ਐਕਸਪੀਰੀਅੰਸ ਹੈਗਾ ਵਕੀਲਾਂ ਦਾ ਪੰਜਾਬ ਦੇ ਵਿੱਚ ਜਾਂ ਕਿਉਂਕਿ ਤੁਹਾਨੂੰ ਪਤਾ ਮੇਰੇ ਬਰਨਾਲੇ ਘੱਟੋ ਘੱਟ ਅਸੀਂ 4-5 ਕੇਸ ਚੱਲ ਰਹੇ ਸਾਡੇ ਬਰਨਾਲੇ
ਜਿਨ੍ਹਾਂ ਦੇ ਵਿੱਚ ਅਸੀਂ ਪਾਰਟੀਆਂ ਨੂੰ ਹੈਲਪ ਕਰਦੇ ਹਾਂ ਉਹਨਾਂ ਦੇ ਡਾਕੂਮੈਂਟ ਬਣਾਉਣ ਦੇ ਲਈ ਤਾਂ ਕਿ ਉਹ ਆਪਣੇ ਆਪ ਨੂੰ ਰੀਪ੍ਰੈਜੈਂਟ ਕਰ ਸਕਣ ਠੀਕ ਆ ਜੀ ਹੁਣ ਜਦੋਂ ਆਪਣੀ ਪੈਰਵਾਈ ਆਪ ਕਰਦੇ ਆ ਨਾ ਸਰ ਉਹਦੇ 'ਚ ਇੱਕ ਬਹੁਤ ਫਾਇਦਾ ਹੁੰਦਾ ਉਹਦੇ ਫਾਇਦਾ ਇਹ ਹੁੰਦਾ ਵੀ ਜਿਹੜਾ ਵਕੀਲ ਹੈ ਨਾ ਉਹ ਵਿਕ ਨਹੀਂ ਸਕਦਾ ਤੁਹਾਡਾ ਕਦੇ ਵੀ ਠੀਕ ਆ ਨਾ ਤੁਹਾਨੂੰ ਵਕੀਲ ਨੂੰ ਪੈਸੇ ਦੇਣੇ ਪੈਣੇ ਹੁਣ ਕਹਾਣੀ ਪਤਾ ਕੀ ਇੱਥੇ ਸਰ ਕਹਾਣੀ ਤਾਣਾ ਬਾਣਾ ਬਹੁਤ ਉਲਝਿਆ ਹੋਇਆ ਹੁਣ ਮੈਂ ਤੁਹਾਨੂੰ ਕੀ ਦੱਸਾਂ ਵੀ ਹੁਣ ਮੈਂ ਕਿਸੇ ਤੇ ਕੀ ਇਲਜ਼ਾਮ ਲਾਵਾਂ ਪਰ ਮੈਨੂੰ ਪਤਾ ਹੈਗਾ ਵੀ ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਹੈ ਜਿੰਨਾ ਰੌਲਾ ਪੈ ਰਿਹਾ ਹੈਗਾ ਰੌਲਾ ਵੱਧ ਹੈਗਾ ਗੱਲ ਛੋਟੀ ਹੈ ਜੀ ਜੀ ਤੁਹਾਨੂੰ ਲੱਗਦਾ ਕਿ ਕੰਮ ਸੌਖਾ ਹੀ ਹੈਗਾ ਆ ਪਰ ਕਰਨ ਵਾਲਿਆਂ ਦੀ ਨੀਤ ਸਾਫ ਨਹੀਂ ਏਦਾਂ ਕਹਿ ਸਕਦੇ ਆ ਤੁਹਾਡੇ ਹਿਸਾਬ ਨਾਲ ਹੁਣ ਮੈਨੂੰ ਮੈਨੂੰ ਇਹ ਨਹੀਂ ਪਤਾ ਸਰ ਦੇਖੋ ਨੀਅਤ ਸਾਫ ਨਹੀਂ ਆ ਉਹਨਾਂ ਦਾ ਕੀ ਕੀ ਉਹਨਾਂ ਦੀ ਮਜਬੂਰੀ ਆ ਹੁਣ ਜਿਸ ਜਿਸ ਦੇਸ਼ ਦੇ ਵਿੱਚ ਮਨਜਿੰਦਰ ਸਿੰਘ ਸਰਸਾ ਵਰਗੇ ਨੂੰ ਧਮਕੀ ਦੇ ਕੇ ਪਾਰਟੀ ਚੋਂ ਕਢਾਇਆ ਜਾ ਸਕਦਾ ਬਦਲਾਇਆ ਜਾ ਸਕਦਾ ਉੱਥੇ ਵਕੀਲਾਂ ਨੂੰ ਧਮਕੀ ਦੇਣੀ ਕਿੰਨੀ ਔਖੀ ਗੱਲ ਦੱਸੋ ਮੈਨੂੰ ਜੀ ਇੱਥੇ ਤੇ ਭਾਈ ਜਸਵੰਤ ਸਿੰਘ ਖਾਲੜਾ ਵਰਗੇ ਸਾਡੇ ਸਾਹਮਣੇ ਆ ਜੀ 25,000 ਇੱਕ ਵੀ ਲਾਸ਼ ਬਣਾਤਾ ਜਾਂਦਾ ਜੀ ਸੋ ਕਹਾਣੀ ਇਹ ਨਹੀਂ ਹੈ ਵੀ ਸਰ ਉਹਨਾਂ ਦੀ ਨੀਅਤ ਤੇ ਮੈਨੂੰ ਸ਼ੱਕ ਆ ਪਰ ਸਟੇਟ ਦੀ ਨੀਅਤ ਤੇ ਮੈਨੂੰ ਜ਼ਰੂਰ ਸ਼ੱਕ ਹੈਗਾ ਵੀ ਕਿਸੇ ਹੁਣ ਵਕੀਲ ਹੈਗਾ ਸਰ ਵਕੀਲ ਨੇ ਆਪਣੇ ਬੱਚੇ ਪਾਲਣੇ ਆ ਹਨਾ ਉਹ ਫਸ ਗਿਆ ਵਿਚਾਰਾ ਹੁਣ ਉਹਨੇ ਸਰਕਾਰ ਨੇ ਕਿਹਾ ਵੀ ਤੂੰ ਇਹਨਾਂ ਦਾ ਇਹਨਾਂ ਦੀ ਪੈਰਵਾਈ ਵੀ ਕਰ ਪਰ ਕਰਨੀ ਸਾਡੀ ਮਰਜ਼ੀ ਨਾਲ ਹੁਣ ਉਹਨੇ ਤਾਂ ਪੈਸੇ ਲੈ ਲਏ ਆ ਉਹ ਫਸ ਗਿਆ ਵਿੱਚ ਉਹ ਵਿਚਾਰਾ ਕੀ ਕਰੇ ਉਹ ਜਾਊਗਾ ਕੋਰਟ ਜੱਜ ਅੱਗੇ ਕਹਿ ਦੂਗਾ ਵੀ ਮੈਂ ਤੇਰੀ ਤਰੀਕ ਪਾ ਦੇਣਾ ਕਹਿੰਦਾ ਠੀਕ ਆ ਪਾ ਦੇ ਉਹ ਬਾਹਰ ਆ ਕੇ ਮੀਡੀਆ ਨੂੰ ਕਹਿ ਦੂਗਾ ਵੀ ਭਾਈ ਚਾਰ ਗੱਲਾਂ ਸੋ ਕਹਾਣੀ ਇਹ ਹੈ ਸਰ ਤਾਣਾ ਬਾਣਾ ਬਹੁਤ ਉਲਝਿਆ ਹੋਇਆ ਇਹ ਇਹ ਸੌਖਾ ਨਹੀਂ ਆ ਕਿਸੇ ਦੀ ਨੀਅਤ ਤੇ ਮੈਂ ਸ਼ੱਕ ਨਹੀਂ ਕਰ ਸਕਦਾ ਸਰ ਜਦ ਤੱਕ ਮੈਨੂੰ ਉਹਦੇ ਕਹਿ ਲਓ ਵੀ ਪੁਖਤਾ ਸਬੂਤ ਨਾ ਹੋਣ ਹਨਾ ਜੀ ਜੀ ਬਿਲਕੁਲ ਉਹਨਾਂ ਚਿਰ ਜੀ ਗੁਰਜੀਤ ਸਿੰਘ ਜੀ ਧੰਨਵਾਦ ਤੁਹਾਡਾ ਲਾਸਟ ਗੱਲ ਕੋਈ ਹੋਰ ਕਹਿਣੀ ਚਾਹੁੰਦੇ ਹੋ ਜਹਿਦਾਰ ਜਗਤਾਰ ਸਿੰਘ ਹਵਾਰਾ ਜੀ ਦੀ ਤਬੀਅਤ ਪਿਛਲੇ ਦਿਨ ਕਾਫੀ ਜ਼ਿਆਦਾ ਖਰਾਬ ਹੋ ਗਈ ਸੀਗੀ ਪਰ ਹੁਣ ਹੌਲੀ ਹੌਲੀ ਠੀਕ ਹੋ ਰਹੇ ਨੇ ਅਖੀਰਲੀ ਗੱਲ ਕੋਈ ਜਾਂਦੇ ਜਾਂਦੇ ਹਾਂਜੀ ਸਰ ਮੇਰਾ ਇੱਕੋ ਦੇਖੋ ਮੈਂ ਕਿਸੇ ਦਾ ਵਿਰੋਧੀ ਨਹੀਂ ਹੈਗਾ ਨਾ ਮੈਂ ਇਹਨਾਂ ਦਾ ਵਿਰੋਧੀ ਹਾਂ ਇਹ ਆਪਣੇ ਵੱਲੋਂ ਪੂਰੀ ਜੀ ਜਾਨ ਨਾਲ ਕੋਸ਼ਿਸ਼ ਕਰ ਰਹੇ ਆ ਮੈਂ ਸਮਝਦਾ ਇਹ ਚੀਜ਼ ਪਰ ਹੁਣ ਕੁਛ ਗੱਲਾਂ ਇਹੋ ਜਿਹੀਆਂ ਜਿਹੜੀਆਂ ਮੈਨੂੰ ਪਤਾ ਹੈਗੀਆਂ ਜਿਹੜੀਆਂ ਐਜ਼ ਏ ਪੱਤਰਕਾਰ ਤੁਹਾਨੂੰ ਨਹੀਂ ਪਤਾ ਤੇ ਇਹ ਜਿਹੜੇ ਭਾਈ ਸਾਹਿਬ ਵਿਚਾਰੇ ਹੈਗੇ ਆ ਇਹਨਾਂ ਦਾ ਵੀ ਡਿਫਰੈਂਟ ਲੈਵਲ ਆਫ ਥਿੰਕਿੰਗ ਹੈਗਾ ਮੈਂ ਕਿਸੇ ਨੂੰ ਦੋਸ਼ ਨਹੀਂ ਦਿੰਦਾ ਪਰ ਮੈਂ ਸਿਰਫ ਇੰਨੀ ਗੱਲ ਜ਼ਰੂਰ ਕਹੂੰਗਾ ਵੀ ਆਪਣੀ ਲੜਾਈ ਨੂੰ ਜਾਂ ਕਾਨੂੰਨੀ ਰੱਖੋ ਜਾਂ ਪੋਲੀਟੀਕਲ ਰੱਖੋ ਦੋਨਾਂ ਨੂੰ ਮਿਕਸ ਨਾ ਕਰੋ ਜੇ ਕੇਜਰੀਵਾਲ ਨਹੀਂ ਮਿਲਦਾ ਡੈਲੀਗੇਸ਼ਨ ਨੂੰ ਛੱਡੋ ਪਰਾਂ ਤੁਸੀਂ ਕੋਰਟ 'ਚ ਰਿੱਟ ਪਾਓ ਵੀ ਇਹਨੂੰ ਕੋਈ ਜਵਾਬ ਦੇ ਸਾਨੂੰ ਜੀ ਹਨਾ ਹੁਣ ਉੱਥੇ ਵਕੀਲ ਇਹੋ ਜਿਹਾ ਚਾਹੀਦਾ ਜਿਹੜਾ ਜੱਜ ਨੂੰ ਅਡਜਰਨਮੈਂਟ ਨਾ ਲੈਣ ਦੇਵੇ ਨਾ ਉਹਨੂੰ ਕੋਈ ਅਡਜਰਨਮੈਂਟ ਨਹੀਂ ਸਾਨੂੰ ਚਾਹੀਦੀ ਸਾਨੂੰ ਫੈਸਲਾ ਅੱਜ ਚਾਹੀਦਾ ਹੈਗਾ ਹਨਾ ਤਾਂ ਕਿ ਉਹਨੂੰ ਪਤਾ ਹੋਵੇ ਵੀ ਜੇ ਮੈਂ ਅੱਜ ਅਡਜਰਨਮੈਂਟ ਦਿੱਤੀ ਜੇ ਮੈਂ ਅੱਜ ਤਰੀਕ ਪਾਈ ਤਾਂ ਉਹਦੀ ਅਪੀਲ ਹੋਊਗੀ ਅੱਗੇ ਜਾ ਕੇ ਹੁਣ ਗੱਲ ਅੱਗੇ ਅਪੀਲ ਦੀ ਹੈਗੀ ਆ ਵੀ ਅੱਗੇ ਅਪੀਲ ਦੇ ਵਿੱਚ ਕੀ ਲਿਖਿਆ ਜਾਂਦਾ ਹੈਗਾ ਹਨਾ ਦੇਖੋ ਮੈਂ ਤੁਹਾਨੂੰ ਹੁਣ ਕੀ ਦੱਸਾਂ ਸਰ ਮੈਂ ਇੰਡੀਆ ਦੇ ਵਿੱਚ ਅਪੀਲ ਦੇ ਵਿੱਚ ਇਹ ਵੀ ਚੀਜ਼ ਲਿਖੀ ਹੋਈ ਆਪਣੇ ਹੱਥੀ ਵੀ ਜੱਜ ਨੇ ਝੂਠ ਬੋਲਿਆ ਹਨਾ ਜੱਜ ਝੂਠ ਬੋਲਦੇ ਆ ਕੋਰਟ ਕਚਹਿਰੀਆਂ ਦੇ ਵਿੱਚ ਹਨਾ ਪਰ ਤੈਨੂੰ ਵਕੀਲ ਇਹ ਚੀਜ਼ ਲਿਖ ਨਹੀਂ ਸਕਦਾ ਪਰ ਮੈਂ ਲਿਖ ਸਕਦਾ ਜੀ ਜਿਹੜੀ ਜਿਹੜੀ ਪਾਰਟੀ ਆਪਣੇ ਆਪ ਨੂੰ ਰੀਪ੍ਰੈਜੈਂਟ ਕਰਦੀ ਹੈ ਨਾ ਉਹ ਲਿਖ ਸਕਦੀ ਆ ਜੀ ਹਨਾ ਕਿਉਂਕਿ ਉਹਦੇ ਸਮ ਉਹਦਾ ਲਾਇਸੈਂਸ ਤਾਂ ਨਹੀਂ ਨਾ ਕੈਂਸਲ ਹੋਣਾ ਪਰ ਵਕੀਲ ਦਾ ਲਾਇਸੈਂਸ ਕੈਂਸਲ ਕਰ ਦੇਣੀ ਅਗਲੇ ਜੀ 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 ਜਿਹੜੀ ਪਾਰਟੀ ਹੈਗੀ ਮਰੇ ਉਹ ਕਰ ਸਕਦੀ ਮੇਰੀ ਇਹ ਹੈ ਵੀ ਜੀ ਉਹ ਕਰ ਸਕਦੀ ਆ ਸੋ ਮੈਂ ਤੁਹਾਨੂੰ ਉਹ ਗੱਲ ਦੱਸਦਾ ਵੀ ਵਕੀਲ ਵਕੀਲ ਵੀ ਇਹੋ ਜਿਹਾ ਚਾਹੀਦਾ ਜਿਹੜਾ ਸਿਰ ਧਰ ਉਹ ਕਹਿੰਦੇ ਨਾ ਵੀ ਸਿਰ ਤਾਲੀ ਤੇ ਰੱਖ ਕੇ ਲੜਨ ਵਾਲਾ ਚਾਹੀਦਾ ਜੀ ਉਹ ਨਹੀਂ ਸਿੰਘ ਸਾਹਿਬ ਮੈਂ ਇੱਥੇ ਤੁਹਾਨੂੰ ਇੱਥੇ ਮੈਂ ਤੁਹਾਨੂੰ ਕਰੈਕਟ ਕਰਨਾ ਚਾਹਾਂਗਾ ਜਿਹੜੇ ਆਪਣੇ ਵਕੀਲ ਜੋ ਸਿੰਘ ਸਾਹਿਬ ਦੇ ਕੇਸ ਲੜ ਰਹੇ ਨੇ ਨਾ ਉਹ ਸੇਵਾ 'ਚ ਲੜ ਰਹੇ ਨੇ ਪੰਥਕ ਸੇਵਾਵਾਂ 'ਚ ਲੜ ਰਹੇ ਨੇ ਕੋਈ ਉਹਨਾਂ ਕੋਲ ਉਹ ਪੈਸੇ ਨਹੀਂ ਲੈਂਦੇ ਉਹ ਆਪਾਂ ਇਹ ਗੱਲ ਮਨ 'ਚ ਕੱਢ ਦਈਏ ਕਿ ਅਸੀਂ ਪੈਸੇ ਦੇ ਰਹੇ ਹਾਂ ਛੱਡ ਸਾਡੇ ਕੋਲ ਪੈਸੇ ਲੈ ਰਹੇ ਨਹੀਂ ਉਹ ਭਾਵੇਂ ਜਸਪਾਲ ਸਿੰਘ ਮੰਝਪੁਰ ਸਾਹਿਬ ਹੋਣ ਭਾਵੇਂ ਆਪਣੇ ਪਰਮਜੀਤ ਸਿੰਘ ਦਿੱਲੀ ਵਾਲੇ ਹੋਣ ਇਹਨਾਂ ਨੇ ਸਪਸ਼ਟ ਕਿਹਾ ਕਿ ਅਸੀਂ ਪੰਥਕ ਤੌਰ ਤੇ ਆਪਣੇ ਜਥੇਦਾਰ ਨੂੰ ਬਾਹਰ ਕਢਾਉਣ ਵਾਸਤੇ ਲੱਗੇ ਹੋਏ ਆ ਉਹ ਆਪਣੀ ਪੂਰੀ ਜੀ ਜਾਨ ਲਾ ਕੇ ਕੰਮ ਕਰਦੇ ਆ ਲੇਕਿਨ ਅੱਗੋਂ ਰਿਸਪੌਂਸ ਕੀ ਆਉਂਦਾ ਹੈ ਅਸੀਂ ਉਹ ਦੇਖੀਏ ਦੂਸਰੀ ਗੱਲ ਇਹ ਸਿੰਘ ਸਾਹਿਬ ਕਿ ਜਥੇਦਾਰ ਹਵਾਰਾ ਜੀ ਦਾ ਕੇਸ ਨਾ ਉਹ ਬਹੁਤ ਸੈਂਸਿਟਿਵ ਤਰੀਕੇ ਨਾਲ ਲੈਂਦੇ ਨੇ ਇਹ ਆਪਾਂ ਨੂੰ ਇਹ ਬਹੁਤ ਜ਼ਰੂਰੀ ਦੇਖਣ ਵਾਲੀ ਚੀਜ਼ ਹੈ ਕਿ ਸਾਡੇ ਜਿਹੜਾ ਕੇਸ ਨੇ ਅਸੀਂ ਦੂਸਰਿਆਂ ਨਾਲ ਰਿਲੇਟ ਨਾ ਕਰੀਏ ਜੇ ਅਗਰ ਮੈਂ ਗੱਲ ਕਹੂੰ ਕਿ ਇੱਕ ਮਰਡਰ ਵਾਲੇ ਬੰਦੇ ਦਾ ਕੇਸ ਜਿਹੜਾ ਉਹ ਫਿਰ ਵੀ ਕਾਨੂੰਨ ਜਿਹੜਾ ਤੁਸੀਂ ਉੱਥੇ ਡੈਲੀਗੇਸ਼ਨ ਸੋਰੀ ਗੱਲ ਕਰ ਰਹੇ ਮੈਂ ਆਪਣਾ ਤੁਸੀਂ ਅਪੀਲ ਪਾ ਕੇ ਕਰ ਸਕਦੇ ਹੋ ਜੇ ਅਸੀਂ ਇਹਨਾਂ ਦੇ ਕੇਸ 'ਚ ਮਾੜੀ ਜਿਹੀ ਵੀ ਹਲਚਲ ਕਰਨ ਦੀ ਕੋਸ਼ਿਸ਼ ਕਰਾਂਗੇ ਨਾ ਆਪਣੀ ਜ਼ਬਰਦਸਤੀ ਤੇ ਸਾਨੂੰ ਨੁਕਸਾਨ ਦੇਣ ਵਾਲੀ ਗੱਲ ਤੇ ਆ ਜਾਂਦੀ ਚੀਜ਼ਾਂ ਆਪਾਂ ਇਹ ਸਾਰਾ ਕੁਝ ਅਸੀਂ ਬਹੁਤ ਸੋਚ ਸਮਝ ਕੇ ਕਰ ਰਹੇ ਹਾਂ ਕਿ ਸਾਡੇ ਕੇਸਾਂ ਦੇ ਉੱਤੇ
किसी भी तरीके की सानू एयर बाउंड ना कर लैन, असीं अपने आप नूं बाउंड करन तों बचा रहे हैं। एक सोची समझी तरीके नाल असीं चल रहे हैं। काफी वड्डा पैनल आ वकीलां दा जिहड़ा काम कर रहा है, उह निःशुल्क कर रहा है जी जी। ए असीं अपने दिमाग चो कट दईए कि वी पैसे लै के साडे शायद तरीका कटाई जांदियां ने। ए वीर जी दिमाग चो ना रखिया जे, सारे बहुत प्यार करन वाले वीर ने, जिद्दां तुसीं जथेदार साहब नूं प्यार करदे हो उह वी बहुत प्यार करदे ने। उन्होंने भी अपनी पूरी जी जान ला के वकीलां ने हट के सोचना पौगा, क्योंकि जो आप सोचन लग जाने की बंदा फ्री निशुल्क सेवा कर रहा है तो सही ही कर रहा होगा। मैं नहीं कहना गलत कर रहा है, ना मैं ये कहना भी वो सही कर रहा है, ना मैं कहना गलत कर रहा है, पर मैं तुम्हें ये कहना भी मेरी गल भी सुनो जी। मैं ये गल कहना कि मेरी गल भी सुनो जी। जी गुरजीत सिंह, मैं आस करदा कि वीर दलजीत सिंह गुरी तुहाडी गल जिहड़ी आ जरूर नोट करनगे और गौर करनगे, और जिहड़े वकील हैगे ने बाकी उन्हां दा पैनल वकीलां दा उन्हां दे नाल जरूर डिस्कशन करनगे, मैं आस करदा इस गल दी जी। सलाह दे रहे हो कि इदा किया जा सकता, इदा किया जा सकता, बाकी जो जमीनी लैवल काम कर रहे हैं सो वो वेखणगे कि उन्होंने ये गल कि फिट बहिंदी है, सलाह जो उन्होंने लगता होगा तो मैं आस है कि सलाह जी। देखो जेड़े बंदे देखो मैं तेन ओही गल दसा ना, मैं बैठा ऑस्ट्रेलिया, ठीक है, मैं बैठा डिफरेंट कानून के अंडर, ठीक है, मेरी सोच डिफरेंट हो सकती है राइट जी, जी, जी। पर जेड़े जेड़ी बंदे उत्थे काम कर रहे ना उन्हां दीआं मजबूरियां नूं मैं समझदा हैगा, ताई मैं तेनूं कहा मैं किसी नीयत ते शक नहीं करदा जी जी। पहला मैं नीयत ते शक करदा सीगा जी जी जी, हुण हुण मैनूं मजबूरियां दिसणियां शुरू हो गईआं ना भी इत्थे तां बंदे नूं यू नो किदां बंदे नूं ब्लैकमेल करदे आ, या हुण मैनूं इह चीज़ समझ आउंदी आ भी जिहड़े वकील हैगे आ, वकील मैं इह नहीं कहिंदा कि विक जांदे आ, पर सर वकील जिहड़े हुंदे ना उहनां दी इक लिमिट हुंदी आ, उहनां ने उस लिमिट दे विच रहि के ही चलना हैगा, क्योंकि अल्टीमेटली उहनां ने उहनां कचहरियां दे विच ही अपनी पैरवाई करनी आ, है ना, उहनां दा इक केस पिछे होर कई केस खराब हो जांदे आ। क्योंकि मैं मंजपुर साहब की भी बहुत इज्जत करता है, मैं किसी की नीयत से शक नहीं करता, मैं तुम्हें है ना, हाँ मैं कुछ चीजा है जिड़िया मैं थोड़े प्रोग्राम आके कह दिना हूं ना, वो मेरे कह लो निजी राय है बस, है ना जी जी जी। जरूर जरूर आस करते हैं कि सारा कुछ वधिया हो जाए। गुरजीत सिंह जी धन्यवाद जी, तुहाडा वाहिगुरु जी खालसा वाहिगुरु जी की फतेह जी। सो गुरजीत सिंह जी फ्रॉम आस्ट्रेलिया साढ़े नाल अक्सर साढ़े लाइव शो के आके तो अपने सुझाव भी देंदे हैगे है, और बहुत सारे सज्जन कमेंट करते हैं बिच कुछ वीरां दा कहना हैगा कि सज्जन साडे कमेंट पढ़दा जरूर हैगा पर पढ़दा नहीं हैगा, जां कह लो भी देखदा जरूर हैगा पर पढ़दा नहीं हैगा। मैं बेनती करां मेरे वीरो ते मेरी ओ भैणो, जदों कमेंट्स बहुत ज़्यादा हो जाते हैं पहली गल पढ़ने सारे औखे हो जाते हैं, समा सीमित हुंदा हैगा, साडे मेहमान हुंदे ने, साडे विच कालर हुंदे ने, सो उन्हां दी भी गल सुननी हुंदी है, क्योंकि आपां ज़्यादा जिहड़ी गल है उन्हां दी सुननी हुंदी है जिहड़े साडे मेहमान ने, क्योंकि कल ही जथेदार जगतार सिंह हवारा जी दे नाल मुलाकात करके आए ने भाई दलजीत सिंह जी, सो उन्हां दे जिहड़े प्रशंसक हैगे ने दुनिया भर विच हैगे ने, मैं इस करके कईआं दी गल मैं नहीं कमेंट पढ़ पाउणा हैगा, मैं माफ़ी भी चाहुंदा हैगा। और कई सज्जन कहिंदे कि सज्जन देखदा रहिंदा कमेंट, मेरी बेनती आ कि लैपटॉप जरूर मेरे सामने पिया हुंदा है जी, अक्खां जिहड़ियां ने हुण पहलां वांग कई वार ना ज़्यादा नहीं देख पाउंदियां, कई वार धुंदला धुंदला नज़र आउंदा हैगा, कई वार कई गल समझ नहीं आउंदी हैगी, सो कमेंट्स बहुत ज़्यादा हो जाते हैं, मैं तहे दिलों माफ़ी मंगदा। और मैनूं मोटा मोटा कुछ बिच इह वी वेखण नूं आ रिहा कि कई सज्जन कुछ इतराज़ भी जाहर करदे आ कि भारतीय मीडिया जी बिल्कुल सज्जन जी तुसीं सही कहा, विक गया हैगा, पूरी तरह डिग चुका हैगा, खत्म हो चुका आ, कुछ सज्जन चाहुंदे आ कि आह वी गल होवे ते आह वी गल जरूर होवे। मैं बेनती करां इत्थे पंजाब दी धरती ते जिहड़े वीर तां सचमुच आज़ादी पसंद हैगे ने, जिहड़े वीर सचमुच उहनां दी कदर करदे आ, जिन्हां ने आज़ादी दी खातर अपना बडमुल्ला योगदान पाया, अपने परिवार उजाड़ लए, अपनियां जानां तक कुरबान कर दित्तियां, जिन्हां ने अपनियां जवानियां जेलां दे विच गाल दित्तियां, लफ्ज़ मैं नहीं बोलूँगा क्योंकि अगे बोलदा सीगा मैनूं किसे ने टोकिया कि गालियां नहीं, उन्हां ने जेलां दे विच अपनियां जवानियां सफल कर लईआं, आ गालियां तां जवानियां असीं आ जेलां तों बाहर जिहड़े रह गए, असीं अपने वेले झात मार के वेखी असीं की करदे आ, असीं एक दूजे नूं कहिंदे आ तूं आह नहीं करदा, तूं आह नहीं बोलदा, तूं आह नहीं करदा, तूं आह नहीं करदा, असीं वेखीए कि असीं की करदे हाँ,
जिन्हें भी सज्जन मेरे लाइव शो के आते हैं, मैं उन्होंने कई सज्जन इदा के है जोड़े सचमुच चाहे विदेशों की धरती के उपर रह के अपनी आज़ादी के वास्ते संघर्ष कर रहे हैं। मैं बेनती करा, कलम की लड़ाई है, अज विचार की लड़ाई है। उन्होंने कोई भी सज्जन इतराज नहीं करता है कि सज्जन आ भी बोल, आ भी कह, तो आ भी कर। हुण पता नहीं किहड़े लोग हैगे ने, मतलब अगले दिन मूँह दे विच पूरी तरह इदा गल पाउंदे आ, इदा भी साढ़े इहनू जिहदा ना पिंडां विच की मझां गावां हुंदियां ने उहनां दे ना पा के ते दवाई जी दित्ती जांदी आ, इदा फिर कहिंदे इहनू हुण बाहर कढ। मैं बेनती करा, ये कौन लोग हैगे ने जिहड़े इदा मजबूर करदे हैगे आ? पंजाब दी धरती ते होर भी पत्रकार हैगे ने भाई, उहनां नूं तुसीं कह सकदे हो, उन्होंने कह सकते हो कि तू आ भी गल कर, आ भी गल कर। हर एक की डिमांड पूरी नहीं की जा सकती। मैं बेनती करनी चाहूँगा कि जथेदार जगतार सिंह हवारा जी के बाबत गल कर रहे हैं, भारतीय मीडिया किन्ने एक सज्जन है गल करते हैं जी, जदों छब्बी जनवरी का दिन होंदा हैगा उदन असी ठोक बजा के गल करते हैं कि 26 जनवरी एक दे वास्ते आज़ादी है, एक ना दे वास्ते बर्बादी है। ठोक के गल करते नहीं करते, 26 जनवरी 15 अगस्त को करते हैं, 15 अगस्त वाले दिन भी करते हैं, जून 84 नवंबर 84 गल करदे आ। जथेदार गुरदेव सिंह जी कौंके इधर लोग मनाउंदे ने नवे साल का दिन, असी जथेदार कौंके जी का जिहड़ा शहीदी दिन हैगा असी वह मनाउंदे आ। असी इत्थे बह के गल करदे आ, जरूर करदे आ। फिर जिहड़े सज्जण वड्डियां वड्डियां गल्लां कर, मैं उन्होंने कहना कि तुसीं साढ़े लाइव शो दे विच आओ, तुसीं कॉल करो, कॉल करके आके तुसीं गल करो ना, कॉल करन वास्ते आउंदे नहीं हैगे, नंबर तुहाडा साढ़े कोल आ जाऊंगा, कॉल भी नहीं कर सकदे तुसीं। Who are you? खैर मैं पहला भी कह के हटिया कि जे किसी कोई गल नहीं चंकी लगती हैगी, लगता किसी कि घट गल करते तो अपनी फेसबुक आई डी है, तुम करो ना गल, कौन रोकता, तो कर सकता, हर कोई कर सकता जी। भाई साहब जी जाते जाते मेरा बड़ा चित करता कि मैं थोड़े को बहुत कुछ गल् जहेदार जी के संबंध में सुना। मैं चाहना कि जरूर थोड़ी जिनी बार भी उन्होंने मुलाकात होंगी है, तुम आख्या कि जेल के कसरत कर रहे हैं, मैं भावें गल कर रहा है, गुरजीत सिंह जी तुहाडे नाल वार्तालाप कर रहे थे, मेरा ध्यान उधर ही सगा कि जिम के बैठे हुए ने, जेल के अंदर जिम भी मेरा ख्याल हुंदा जी, और उत्थे कसरत कर रहे हैं, जिम नहीं हुंदा चलो कुछ ना कुछ हुंदा, देसी तरीके भी अपनाए हुंदे। मैं भी जेलां जुलां रह के आया कई बार, मैनूं पता उत्थे जेलां दे विच देसी तरीके इट्टां उट्टां नाल ही बुत्ता लाया जांदा, और इट्टां नाल भी वधिया कसरत कर लैंदे जिन्हां ने करनी, उत्थे पत्थर हुंदे पत्थर नाल ही वधिया कसरत हो जांदी हैगी आ। सो फुटबॉल भी खेडिया जाता उत्थे वॉलीबॉल खेडते हैं सज्जन सारे, बहुत जिन्होंने अपने आप को फिट रखना है। कई जाते हैं मेरे अर्गे, वो 4 दिन जाते हैं, महीना अंदर रेंदे, महीने बाद एन शरीर अद्धा रह जाती, सेहत ही अद्धी रह जाती है, और बार बार घर दे नू फोन कर करके पुछदे वकीलों मेरी जमानत भला हो जाऊंगी कि नहीं हो जाऊंगी। मैं कहना धन ने वो सूरबीर बहादुर योधे आ 26 वरे, भाई हरनेक सिंह पप्प मेरी कल शामी उन्होंने गलबात हुई है, वो जेल के बाहर आ गए, उन्होंने कल आना वापस, वो सिंगा ने उन्होंने अपने कोल ही रख लिया, कहिंदे 2 दिन साढ़े को रुक जाओ, मुड़ के तुसी फिर पता नहीं कदों आना, तुहाडी स्थाई पैरोल जिहड़ी आ तुहानू मिल गई है, हुण उन्होंने बाहर दुबारा जेल नहीं जाना पैना। सो वो उन्होंने चेहरे मोहरे वेख के पता लगता कि जेलों में किस तरीके जिंदगी बिताते हैं। मैं कहना जवानियां सफल कर लिया उन्होंने जेलों के, जवानियां गालियां नहीं, असी बाहर बह के गल्लां करन वाले ने अपनी जवानियां गालियां, आ कमेंट करन वाले ने ए नहीं करता, वह नहीं करता, वह नहीं करता, इदा कर लो, उदा कर लो, असी वेखिए कि असी की कर रहे हाँ, एक दूजे को कोई ताने मिले, बाहर वाले इधर वाले उन्होंने कहिंदे आ कई बार आ जाओ तुसी इत्थे आके गल कर लो, तुसी पंजाब आओ। मैं कभी नहीं किसी कहा कि बाहर वाले कि तुसी पंजाब आ जाओ, मैं नहीं कदे नूं कहा कि तुसी किसी भी तुसी इत्थे आके गल करो, और जिहड़े बाहर वाले आ उन्होंने भी मैं बेनती करदा हाथ बन के पंजाब की धरती के उपर रह के जिहड़े बंदे काम कर रहे, जिहड़े गल कर रहे, जिहड़े चैनल चला रहे, जिहड़े पत्रकारी कर रहे, फिर तुसी उन्होंने क्यों मजबूर करदे हो कि वह गल्लां करो जिहड़ियां तुसी बाहर बह के करदे हो? एक दिन एक भैण आई सी, मैं कहा जी इदा करो साडा भी, मैं कहा कितें वीजा वूजा लवाओ, साढ़े पासपोर्ट इतने जब्त होए वा उदा, वह कढ़वाओ कढ़ूए कि सानू भी कितें लै जाओ उत्थे अपने कोल ही, अं थोड़े नाल दे कमरे अं उत्थे बह जाने थोड़े लागे जाके, इदा ना करया करो, मेरी हाथ बन के बेनती आ, तय दिलों हाथ बन के बेनती है मेरी। भाई साहब जी जथेदार जी कसरत भी करते हैं उत्थे, नितनेम भी करते हैं, आ पिछे स्क्रीन के उपर साडे दर्शक देख रहे हैं फोटो, आ जथेदार जगतार सिंह हवारा, और किसी ने वधिया पेंट की आ, वधिया तरीके नाल फोटो बनाई हैगी आ, हाथ कड़ियां लगिया हुई ने, जंजीरों के जकड़िया होया जथेदार जगतार सिंह हवारा, पर बैड के उपर अडोल और सिमरन के लिव लगी हुई है। साढ़े दर्शकों नूं मैं कहना जरूर थोड़ा जिहा दस के जाओ कि सवेर तो लैके शाम तक का अपना सारा दिन किदां बिताउंदे ने उह। दिन उन्हां दा जिहड़ा हैगा उह नितनेम तों शुरू हुंदा, सवेरे नहा धो के आराम नाल बह जांदे ने नितनेम करके,
जी नित्यनेम करने तो बाद उन्हें तो 6 to 7 बजे के बीच चाह पीने का टाइम है जी, जो जिथे तक जानकारी, क्योंकि उन्होंने सिंह साहब को अंदर सेवादार है जी, हाँ जी प्रोपर उन्होंने सेवादार मिले हुए है, क्योंकि रीढ़ की हड्डी करके ना उन्होंने कुछ इशू होंगे होने उपर थले बैन च, शायद इस करके उन्होंने सेवादार प्रशासन वालों दिते गए ने, ते ओ 6 to 7 बजे के बीच ओ चाह पीते ने, उस तो बाद ओ थोड़ी देर रेस्ट करके फिर एक्सरसाइज वाल जाते हैं अपनी, यानी कि अद्धे घंटे बाद एक्सरसाइज वाल निकल जाते हैं, प्रोपर अपनी अद्धा पौना घंटा वह कसरत करते हैं, कसरत करन आन तो बाद वह दोबारा अपने बैरक चाह के आ जाते हैं, बह जाते हैं, फिर सारे सिंगा की उत्थे बहना शुरू हो जाता कि सारे, क्योंकि गुरु साहब की कृपा नाल उन्होंने इन्ने प्यार करने वाले अंदर है, वो कोई झलक पाने फिरते हैं कि एक बार झलक दिखा दो, क्योंकि वह हाई रिस्क च ने, एक नॉर्मल बैरीकेट बैरक का बंदा उन्होंने नहीं मिल सकता, वो दूरों 10-10, 20-20 मीटर दूर तो उन्होंने झलक पाने फिरते रहते हैं, तो भाई साहब की बहर आने की देर होंगी है, तो उत्थे कहिंदे मेला लगा हुंदा कदी कदी, भाई साहब का दोपहर का टाइम भी यही है, उन्होंने सब तो वड्डा जिहड़ा खर्चा जो मैनू उन्होंने सेवादार ने दस्सिया, क्योंकि उन्होंने सिख सेवादार सीगा, हुणे उन्होंने बरी होके मुंडा मेरे कोल इत्थे आया रहन, ते मैं उन्होंने पुछिया भी, मैं कहा भाई साहब का की, कहिंदे जी अंदर भाई साहब जो साग खांदे ने ना अंदरों की साग अपने लिए वखरा कढवांदे ने, कहिंदे जी उन्होंने साग का तड़का भी यही लाईदा है, बतौर सेवा तक तड़का मैं लाउना, जो अगर पनीर आ जाता है तो पनीर का तड़का भी मैं लाउना वा, अंदर कहिंदा सेपरेट जिपड़ी अपनी आप बनाई दी है जी जी, ते कहिंदे जी उन्होंने पूरा खाना जिहड़ा बहुत वधिया तरीके नाल बनता है, इसलिए उन्होंने वो एक ना एक वधिया लाइफ स्टाइल जिहड़ा अंदर भी जी रहे ने, यानी कि चढ़दी कला पूरी रखी उन्होंने अपनी अंदर, किसी परेशान की कोई इस गल च मलाल ना रखे कि वह बहुत अंदर जो है सू परेशान किया जा रहा है, पर हाँ कौम की जी चढ़ती कला जी रुकी हुई है ना उन्होंने देख थोड़ा जो चिंतित हमेशा रहते हैं, वह हमेशा हर मुलाकात से गल करते हैं भी हूँ की बनया, हूँ कि पंथक धिर जुड़ गई, कि बंदा निशान साथ थले आने तैयार होया है, वह हमेशा ही पुछते रहते हैं जी, पर अपने को जवाब बड़े थोड़े होंगे कि भी ये बंदा जुड़ गया है, बड़े जवाब थोड़े होंगे अपने को, वाकई वाकई की कहा जाए, वाकई की कहा जाए, वाकई वाकई मैं कई बार सोचना कि कितने मेरा भी सबब बने उन्होंने मुलाकात करने का, तो मैं उन्होंने सवाल करा एक पत्रकार होने के नाते, तो वह मैनू किन्ने सवाल करनगे कि भाई तू बाहरों आया तो बाहर के हालात दस, मैं लगता कि मेरे को भी कोई खास जवाब ना होगा उन्होंने देने वास्ते की दसीए, क्योंकि एको गल सी उन्होंने कि मैं चाहना कि कौम एक प्लेटफॉर्म के उपर इकट्ठी हो जाए, पर मैनू लगता कि उन्होंने ये इच्छा असी पूरी नहीं की, असी पूरी नहीं की, साड़ी सिख कौम ने पूरी नहीं की, आप अपने अंदर झात मार के वेखण की लोड़ है, एक बन्ने कहने कि सरबत खालसा विच चुनिया हुआ जथेदार कौम नू चाहिए, हुण मिलिया मिल गया जी कौम नू, हुण दसो किन्नी क कदर करदे आ जी, दसो उन्हां दा किन्ना क कहना मनदे आ, छड्डण नू तैयार नहीं, मैं आप असी अपना आपा छड्डण नू तैयार नहीं हैगे अपनी, भाई साहब जी अखीर दे विच मेरे को थोड़ा ही समा रह गया, गुरजीत सिंह जी दोबारा आ गए ने, गुरजीत सिंह नूं बेनती करूंगा कि बहुत ही घट तो घट लफ्जां दे विच जांदे जांदे सिर्फ जी, गुरजीत सिंह जी घट तो घट लफ्जां दे विच तुसीं दोबारा आ गए, हां जी सर मैं घट तो घट लफ्जां दे यही गल कहनी चाहुंदा सीगा, इक तां हुणे कि नैक्सट टाइम जदों जाणगे तां उहनां दा वेट किन्ना वेट हुंदा, क्योंकि वेट तो ना काफी बंदा अंदाजा हुंदा उहदी सेहत दा, है ना जी, दूजी गल इह हैगी सर कि जिहड़ा सरबत खालसा दा जथेदार बनाउणा ना, मैनूं ऐ लगदा किते ना किते इह मेरी राय है फिर दोबारा जी, भी ये उन्हां दी जिहड़ी कानूनी लड़ाई सी ना बाहर आउण दी, मतलब कि वह बहुत उन्हां दे लई ये नैगेटिव होया, ये गलत जा हो गया भी उन्हां दे लई, क्योंकि सरबत खालसा ने जथेदार चुन लिया, बाद जिहड़ी सारी कौम आ वह छड़ गई भी हाँ आपां कुछ करना ही नहीं किसी ने हुण, क्योंकि देखो ज्यादा तुसीं चुनदे ना उस टाइम, पर जे तुसीं चुन लिया तो फिर साथ नहीं छड़ना चाहिए सी, क्योंकि इस वेले की होया जथेदार चुनण दे नाल उन्हां दी जिहड़ी रिहाई सी या परोल सी मैनू लगता कितने वो बहुत दूर जा बैठी है उस स्टैप दे नाल जी, पर मैं लगता गुरजीत सिंह जी जे जिदा श्रोमणी गुरुद्वारा प्रबंधक कमेटी है जां दिल्ली सिख गुरुद्वारा प्रबंधक कमेटी जे वो उन्होंने अपने वालों ऑफिशियली मानता दे दिंदी है तो शायद फिर कोई ना कोई राह पदरा हो सकता सी उन्हां दा जेलों बाहर आने का, क्योंकि भाई रणजीत सिंह जी आए सके हाँ जी सर, देखो मैं यही गल कहना कि जिहड़ी लड़ाई पोलिटिकली लड़न वाली है ना वो कोई दिल्ली नहीं, वो मेरे ख्याल अपने अमृतसर लड़न वाली है, भी इन्हां लोकां नूं इह चीज मननी चाहीदी आ, जद तक इह नहीं मानता किते होर नहीं, इत्थों अकाल तख्त साहब तों ही, पर प्रॉब्लम उही आ जांदी कि पोलिटिकली बड़ा एक डिफिकल्ट जी सिचुएशन बनी पई आ, भई बादल धर धिर जिहड़ी हैगी आ उहनां दे जथेदार साहब हैगे आ हरप्रीत सिंह, ओह इहनां नूं नहीं मानदे, ते ओह यू नो लाइक समझ गए ना भी वो एक बड़ा जी जी
औखा जा बनया होया सिचुएशन बड़ी। जी पर मैं लगता कि जे कौम इकट्ठी होवे ते जे किसान इकट्ठे हो के अपना मसला हल करवा सकते हैं भी साड़िया जमीन जान लगिया सगिया तो जे सचमुच 7 लाख का कट थोड़ा नहीं हुंदा बड़ा हुंदा हैगा जे सचमुच कौम सत्कार करती है तो फिर कौम उधरले बने नूं तुर सकती है एक प्लेटफॉर्म दे जे इकट्ठी होवे तां। गुरजीत सिंह जी तुहाडा धन्नवाद, तुहाडा पॉइंट बड़ा सोलिड हैगा जी, जे इदां हुंदी जां इदां होवे तां क्या बात है, फिर बहुत कुछ हो सकदा जी। धन्नवाद जी। जी भाई साहब जी, दलजीत सिंह जी, कोई होर तुहाडे मन की गल, कोई तुसीं कल मिल के आए उन्हां नूं, अक्सर तुहाडी उन्हां नाल मुलाकात हुंदी है, 1.5 घंटा तुहाडी कल उन्हां नाल गलबात होई है, कोई होर गल जथेदार जी दे संबंध विच जांदे जांदे अखीर दे विच। अखीर दे विच भाई जी मैं तुहानूं इन्ना ही कहूंगा कि सेहत तां उन्हां दी ठीक है, जिहड़ा सीरियस आपां सारे होए रखे सीगे उन्हां दी सेहत नूं लैके आपां थोड़ा जिहा हुण काम डाउन हो सकदे आं, हुण उन्हां दी सेहत थोड़ी ठीक आ ते इन फ्यूचर असीं बिलकुल कोशिश कर रहे हां कि उन्हां नूं असीं किसे वी तरीके नाल बाहर लिया के आ सकीए, क्योंकि जब तक उन्हां दी परोल दा हीला वसीला नहीं हुंदा सरकारी तौर रूप दे उत्ते तद तक असीं कुछ गल नहीं कर सकते। हाँ, पर जथेदार साहब हमेशा एक गल करते हैं, वो हमेशा एक कौम नूं संदेश देना चाहते हैं, जो वह संदेश मैं अज तुहाडे माध्यम के राही भी देना चाहूँगा कि भी कौम जिहड़ी है एक प्लेटफॉर्म थले आके आने की कोशिश जरूर करो, जे तुहाडा विचार नहीं मिलती, कोई मांस खाता है, कोई बाणी नहीं पढ़ता तुहाडे नाल दी, ते कोई मतलब नहीं है, ਤੁਸੀਂ ਸਾਰੇ ਜਿਹੜੇ ਨੇ ਨਤਮਸਤਕ ਹੈਗੇ ਹੋ, ਅਕਾਲ ਤਖਤ ਸਾਹਿਬ ਨੂੰ ਤੁਸੀਂ ਉਹਦੀ ਹੀ ਲਾਜ ਰੱਖ ਕੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਜਾਓ। ਇਹ ਜਿਹੜਾ ਬਹੁਤ ਵੱਡਾ ਮੈਸੇਜ ਹੈਗਾ, ਅਸੀਂ ਪਿਛਲੇ 5-7 ਸਾਲਾਂ ਤੋਂ ਮੈਂ ਹੀ ਦੇਈ ਜਾ ਰਿਹਾ, ਉਹ ਤੋਂ ਮੇਰੇ ਤੋਂ ਪਹਿਲੇ ਜਿਹੜੇ ਸੀਗੇ ਸਾਥੀ ਸਿੰਘ ਸਾਹਿਬ ਹੋਣਾ ਦੇ ਉਹ ਵੀ ਉਹ ਮੈਸੇਜ ਦਿੰਦੇ ਰਹੇ ਨੇ, ਪਰ ਕੁਛ ਅਸਰ ਨਜ਼ਰ ਨਹੀਂ ਆਉਂਦਾ। ਜੀ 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 ਜ਼ਰੂਰ ਭਾਈ ਸਾਹਿਬ ਜੀ, ਜਾਂਦੇ ਜਾਂਦੇ ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਨੇ, क्योंकि एक गल तुसी भी मानते हो, मैनू भी इस गल का पता हैगा, तुहानू भी पता हैगा, सानू सारे नू पता हैगा, पर हो सकदा कईआं नू ना पता होवे, ओह गल इह जिहड़ी हुणे हो के हटी है भी जे श्रोमणी गुरुद्वारा प्रबंधक कमेटी जिहड़ी कि सिखां दी चुनी हुई नुमाइंदा जमात जिहनू आख्या जांदा, जे ओह जथेदार जगतार सिंह हवारा जी नू अकाल तख्त साहिब दे जथेदार प्रवान कर लैंदी है तां फिर उहनां दी रिहाई दा राह खुल जांदा, इस संबंध विच कौम नू कुछ कहना चाहुंदे हो जांदे जांदे? जी मैं बिल्कुल यह कहूंगा, देखो जिहड़ा 6-7 लाख का चुनिया सीगा जथेदार जगतार सिंह हवारा जी नूं एज़ अ जथेदार, और एक गल जिद्दां गुरजीत भाजी हुणे कह के गए कि भी वह बादल हां दे जत्थे थले फसे हुए ने, मैं गल कहना चाहूंगा हरप्रीत सिंह जो जथेदार है वह एक्टिंग जथेदार है, कार्यकारी जथेदार है, लेकिन जिहड़ी जथेदार की पोजिशन है वह अज भी खाली है, खाली है जी। जे जे असी अज भी अगर कटो, मैं कहना जी कि प्रशासन किन्नी ओदी फोर्स उन्होंने नाल होएगी, एस जी पी सी 1 लाख फोर्स होएगी, साढ़े को 6-7 लाख का सीगा जी। जे मैं कहना जी ओदी अद्धा कट भी 3.5 लाख कट भी अगर कट्टा हो गए अगर पहुंच जाता है एस जी पी सी के दफ्तर होगी कि इन्होंने ऐलानो असी अपने कौम के हीरे नहीं गवाने हैं जी। जे अगर ये सारा कुछ हो सकता है, जे अगर पूरी कतरता हो सकती है पंथ के अंदर, एक बहुत ही वड्डी लहर बन सकती है, उस लहर च असीं अपने बंदी सिंह छड़ा के अपने कोल लिया सकते हैं, पर गल सारी उत्थी है, इह ते देखो तुहानूं कानूनी लड़ाई भी लड़नी पैनी है और पोलिटिकल लेवल ते भी लड़ाई लड़नी ही पैनी है, ये दो वखरी वखरी लड़ाइया ने, तुसीं इन्हां नूं डिनाई नहीं कर सकते हो, क्योंकि इत्थे रोल स्टेट भी निभा रही है ते ज्यूरिडिक्शन भी निभा रही है अपने इत्थे रोल जी, जी। असीं हर पासों लड़न की तैयारी कर रहे हैं, पर हाँ ये उस जिहड़ा कट्ठ उत्थे आया सीगा अज उहनू मैं हाथ जोड़ के भी बेनती करदा वां कि जे तुसीं इकट्ठे हो के अपने बंदी सिंह रिहा करा सकते हो ते अज उह मौका आ रख्या, अज पंजाब च इलैक्शन ने, ये तुहाडे घर वार बढ़ के इन्हां ने मत्थे टेकणे ने, ये मत्थे टेकण जे वोटां मंगण आउण इन्हां नूं जरूर पुछियो भी बंदी सिंघां दी रिहाई दा तुसीं की कर रहे हो जी जी, इन्हां को जवाब जरूर लो जी जी, बिल्कुल उन्होंने जवाबदेह बनाना चाहिए हैगा और वह जवाबदेह ने उन्होंने जवाबदेह बनाना भी चाहिए हैगा और वह जवाब जरूर देंगे। मेरे ख्याल कालर जाते जाते एक कॉल ले लें जी, जाते जाते बहुत ही घट तो घट लफ्जों के मैं बेनती करूँगा जी। भाई साहब स्वागत है तुहाडा साडे लाइव शो के, बहुत ही घट तो घट लफ्जों आ जाओ जी, अपना नाम दस दो, किहड़ी जगह तो बोलते जी? मेरा नाम लखविंदर सिंह जी। जी भाई साहब जी, सत श्री अकाल वीर जी। सत श्री अकाल जी लखविंदर सिंह जी, बस तुहानू बहुत वधिया प्रोग्राम लगदा, खरे उतरदे रहांगे
ਧੰਨਵਾਦ ਤੁਸੀਂ ਕਾਲ ਕੀਤੀ ਜਾਂਦੇ ਜਾਂਦੇ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪ੍ਰੋਗਰਾਮ ਦਾ ਸਮਾਂ ਸਮਾਪਤ ਹੈ ਜੀ ਹੁਣ ਅਸੀਂ ਕਾਲ ਹੋਰ ਨਹੀਂ ਲੈ ਸਕਾਂਗੇ ਦਲਜੀਤ ਸਿੰਘ ਜੀ ਤੁਸੀਂ ਬਹੁਤ ਸਾਰੀਆਂ ਗੱਲਾਂ ਬਾਤਾਂ ਦੱਸੀਆਂ ਨੇ ਔਰ ਸਭ ਤੋਂ ਵਧੀਆ ਗੱਲ ਮੈਨੂੰ ਲੱਗਦਾ ਕਿ ਸਾਡੇ ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਨੇ ਉਹਨਾਂ ਵਾਸਤੇ ਤਸੱਲੀ ਵਾਲੀ ਗੱਲ ਇਹ ਹੋਊਗੀ ਕਿ ਉਹਨਾਂ ਦੇ ਕੋਲ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੇ ਕੋਲ ਜਿਹੜੇ ਕਿ ਦਿੱਲੀ ਦੀ ਤਿਹਾੜ ਜੇਲ੍ਹ ਦੇ ਅੰਦਰ ਬੰਦ ਨੇ ਉਹਨਾਂ ਦੇ ਕੋਲ ਇੱਕ ਸੇਵਾਦਾਰ ਹੈ ਔਰ ਜਿਹੜਾ ਕਿ ਉਹਨਾਂ ਵਾਸਤੇ ਤੁੜਕਾ ਵੀ ਲਾਉਂਦਾ ਜੀ ਜਿਹੜੇ ਜੇਲ੍ਹਾਂ ਵਿੱਚ ਰਹਿ ਕੇ ਆਏ ਨੇ ਉਹਨਾਂ ਨੂੰ ਪਤਾ ਕਿ ਜੇਲ੍ਹ ਦੀ ਜਿਹੜੀ ਦਾਲ ਹੁੰਦੀ ਹੈ ਨਾ ਜੀ ਕਦੀ ਕਦੀ ਕਾਲੇ ਛੋਲੇ ਲਿਆ ਕੇ ਦਿੰਦੇ ਆ ਉਹ ਅਤੇ ਕਦੀ ਕਦੀ ਦਾਲ ਹੁੰਦੀ ਹੈ ਅਤੇ ਚਾਹ ਵੀ ਦਿੰਦੇ ਆ ਜੀ ਉਹ ਉੱਥੇ ਕੰਟੀਨ ਵੀ ਹੁੰਦੀ ਹੈ ਅੰਦਰ ਉੱਥੋਂ ਦੁੱਧ ਲਿਆ ਕੇ ਅਤੇ ਚਾਹ ਨੂੰ ਜਿਹੜਾ ਵਧੀਆ ਬਣਾ ਲਿਆ ਜਾਂਦਾ ਹੈਗਾ ਉੱਥੇ ਚੁੱਲ੍ਹਾ ਵੀ ਬਾਲਦੇ ਨੇ ਸਾਰੇ ਜਣੇ ਸੋ ਇਸ ਤਰੀਕੇ ਦੇ ਨਾਲ ਵਧੀਆ ਤੁੜਕਾ ਛੁੜਕਾ ਲਾ ਕੇ ਅਤੇ ਉਹ ਪ੍ਰਸ਼ਾਦਾ ਪਾਣੀ ਛਕਦੇ ਨੇ ਉਹਨਾਂ ਨੇ ਆਪਣਾ ਜਿਹੜਾ ਸਟੇਟਸ ਹੈਗਾ ਸਾਰੇ ਕਦਰ ਕਰਦੇ ਨੇ ਉਹਨਾਂ ਦੀ ਔਰ ਸਾਰੇ ਉਹਨਾਂ ਦੀ ਪੂਰੀ ਰਿਸਪੈਕਟ ਕਰਦੇ ਆ ਔਰ ਉੱਥੇ ਜਿੰਮ ਵੀ ਕਰਦੇ ਨੇ ਕਸਰਤ ਵੀ ਕਰਦੇ ਨੇ ਜਿੰਮ ਦੇਸੀ ਹੁੰਦਾ ਜੀ ਉੱਥੇ ਅੱਜ ਦਾ ਬਾਹਰ ਜਿੰਮ ਹੁੰਦੇ ਨੇ ਸਾਡੇ ਇੱਦਾਂ ਨਹੀਂ ਹੈਗਾ ਬਿਲਕੁਲ ਦੇਸੀ ਜਿੰਮ ਉਹਨਾਂ ਨੇ ਆਪਣੇ ਸਰੀਰ ਨੂੰ ਪੂਰੀ ਤਰ੍ਹਾਂ ਫਿੱਟ ਰੱਖਿਆ ਹੋਇਆ ਜਿੰਨੀ ਵਾਰੀ ਵੀ ਪਹਿਲਾਂ ਤੁਸੀਂ ਵੇਖਿਆ ਹੋਊਗਾ ਉਹ ਤਰੀਕਾਂ 'ਤੇ ਜਦੋਂ ਆਉਂਦੇ ਨੇ ਉਹਨਾਂ ਦੀ ਚਾਲ ਮੈਂ ਕਹਿੰਦਾ ਜਦੋਂ ਆਪਾਂ ਪੜ੍ਹਦੇ ਹਾਂ ਨਾ ਜੀ ਆਪਣਾ ਸ਼ਾਨਾ ਮੱਤਾ ਇਤਿਹਾਸ ਖਾਲਸੇ ਦੀ ਰਫਤਾਰ ਖਾਲਸੇ ਦੀ ਗੁਫਤਾਰ ਅਤੇ ਖਾਲਸੇ ਦੀ ਦਸਤਾਰ ਔਰ ਸਾਰਾ ਕੁਛ ਵੇਖਣ ਨੂੰ ਮਿਲਦਾ ਹੈਗਾ ਇੱਕ ਪੁਰਾਤਨ ਸਿੰਘਾਂ ਵਾਲਾ ਜਿਹੜਾ ਹੈਗਾ ਉਹ ਉਹਨਾਂ ਦੇ ਅੰਦਰੋਂ ਝਲਕ ਪੈਂਦੀ ਆ ਜਿਹਨਾਂ ਨੂੰ ਵੀ ਕਦੀ ਮੌਕਾ ਮਿਲਿਆ ਹੋਊਗਾ ਚਾਹੇ ਉਹ ਸੰਨ 2004 ਤੋਂ ਬਾਅਦ ਜਦੋਂ ਜੇਲ੍ਹ 'ਚੋਂ ਫਰਾਰ ਹੋਏ ਸੀਗੇ ਤਾਂ ਉਸ ਵੇਲੇ ਜਿਹਨਾਂ ਨੂੰ ਵੀ ਮੌਕਾ ਮਿਲਿਆ ਹੋਊਗਾ ਉਹਨਾਂ ਨੂੰ ਇੱਕ ਵਾਰ ਤਾਂ ਜ਼ਰੂਰ ਲੱਗਾ ਹੋਊਗਾ ਕਿ ਮੈਂ 18ਵੀਂ ਸਦੀ ਦੇ ਜਿਹੜੇ ਸਿੰਘ ਹੁੰਦੇ ਸੀਗੇ ਉਹਨਾਂ ਸਿੰਘਾਂ ਵਿੱਚੋਂ ਆਹ ਦੋ ਤਿੰਨ ਸਿੰਘ ਜਿਹੜੇ ਫਰਾਰ ਹੋਏ ਸੀਗੇ ਉਹਨਾਂ ਵਿੱਚੋਂ ਕੋਈ ਸਿੰਘ ਮੁੜ ਕੇ ਆ ਗਏ ਨੇ ਅਤੇ ਅਸੀਂ ਉਹਨਾਂ ਦੇ ਦਰਸ਼ਨ ਦੀਦਾਰੇ ਕਰ ਰਹੇ ਹਾਂ ਜਿਹੜੀਆਂ ਹਕੂਮਤਾਂ ਕਹਿੰਦੀਆਂ ਸੀ ਵੀ ਉਹ ਅੱਤਵਾਦੀ ਨੇ ਜਿਹਨਾਂ ਨੂੰ ਆਮ ਲੋਕਾਂ ਨੂੰ ਵੀ ਲੱਗਦਾ ਹੋਊਗਾ ਕਿ ਉਹ ਅੱਤਵਾਦੀ ਹੈ ਭਾਵੇਂ ਉਹਨਾਂ ਨੇ ਸਾਰਾ ਕੁਛ ਪ੍ਰਚਾਰਿਆ ਜਗਤਾਰ ਸਿੰਘ ਹਵਾਰਾ ਜੀ ਇੱਕ ਸਾਲ ਜੇਲ੍ਹ ਤੋਂ ਬਾਹਰ ਰਹੇ ਨੇ ਕੋਈ ਦੱਸ ਦੇਵੇ ਕਿੰਨੇ ਕੁ ਲੋਕਾਂ ਦੇ ਉਹਨਾਂ ਨੇ ਕਤਲ ਕਰ ਦਿੱਤੇ ਜੀ ਅੱਤਵਾਦੀ ਕਿੱਡੇ ਕੁ ਵੱਡੇ ਸੀਗੇ ਕੋਈ ਦੱਸ ਦੇਵੇ ਭਾਈ ਪਰਮਜੀਤ ਸਿੰਘ ਭਿਓਰਾ 2 ਵਰੇ ਜੇਲ੍ਹ 'ਚੋਂ ਬਾਹਰ ਰਹੇ 2 ਵਰਿਆਂ ਬਾਅਦ ਅਰੈਸਟ ਹੁੰਦੇ ਨੇ ਕੋਈ ਦੱਸ ਦੇਵੇ ਵੀ ਕਿੰਨੇ ਕੁ ਲੋਕਾਂ ਦੇ ਕਤਲ ਕਰ ਦਿੱਤੇ ਅਤੇ ਕਿੰਨਾ ਕੁ ਆਤੰਕ ਫੈਲਾਇਆ ਕੋਈ ਆਤੰਕ ਨਹੀਂ ਫੈਲਾਇਆ ਭਾਈ ਜਗਤਾਰ ਸਿੰਘ ਤਾਰਾ ਸਾਰੀ ਦੁਨੀਆ ਘੁੰਮ ਲਈ ਥਾਈਲੈਂਡ ਤੋਂ 2015 'ਚ ਅਰੈਸਟ ਕਰਕੇ ਲੈ ਕੇ ਆਏ ਕੋਈ ਦੱਸ ਦੇਵੇ ਜੀ ਮਾਈ ਦਾ ਲਾਲ ਕੋਈ ਦੱਸ ਦੇਵੇ ਭਾਈ ਉਹਨਾਂ ਨੇ ਕਿੰਨਾ ਕੁ ਵੱਡਾ ਆਤੰਕ ਫੈਲਾਤਾ ਸੀਗਾ ਕਿਸੇ ਨੇ ਕੋਈ ਆਤੰਕ ਨਹੀਂ ਫੈਲਾਇਆ ਹਕੂਮਤਾਂ ਵੱਲੋਂ ਭਾਰਤੀ ਮੀਡੀਆ ਵੱਲੋਂ ਇੱਕ ਪ੍ਰਚਾਰ ਕੀਤਾ ਜਾਂਦਾ ਕਿ ਖੂੰਖਾਰ ਅੱਤਵਾਦੀ ਮੈਂ ਬੇਨਤੀ ਕਰਾਂ ਜਿਹਨਾਂ ਦੇ ਪਰਿਵਾਰਾਂ ਵਿੱਚ ਰਹੇ ਨੇ ਉਹਨਾਂ ਪਰਿਵਾਰਾਂ ਦੀਆਂ ਬਹੂ ਬੇਟੀਆਂ ਨੂੰ ਜਾ ਕੇ ਪੁੱਛ ਕੇ ਵੇਖੋ ਕਿ ਕਿੱਦਾਂ ਦੇ ਨੇ ਇੱਕ ਪਾਸੇ ਉਹ ਅੱਤਵਾਦੀ ਨੇ ਜਿਹੜੇ ਇਹਨਾਂ ਦੇ ਮੁਤਾਬਕ ਔਰ ਦੂਜੇ ਬੰਨੇ ਜਿਹਨਾਂ ਨੂੰ ਅਸੀਂ ਲੀਡਰ ਚੁਣਦੇ ਹਾਂ ਆਪਣੇ ਜਿਹੜੇ ਸਾਡੇ ਉੱਤੇ ਰਾਜ ਕਰਦੇ ਆ ਕੋਈ ਉਹਨਾਂ ਨੂੰ ਆਖੇ ਕਿ ਆਪਣੇ ਪਰਿਵਾਰ ਦੇ ਵਿੱਚ ਬਹਾਉਣਾ ਕਈ ਬੰਦੇ ਉਹਨਾਂ ਨੂੰ ਆਪਣੇ ਘਰ ਦੇ ਵਿੱਚ ਬਹਾਉਣਾ ਪਸੰਦ ਨਹੀਂ ਕਰਦੇ ਹੈਗੇ ਇਸ ਕਿਸਮ ਦੇ ਲੋਕ ਨੇ ਆਹ ਇੱਕ ਇੱਧਰ ਸੀਗਾ ਕੋਈ ਬਿਹਾਰ ਦਾ ਉਹ ਕਹਿੰਦਾ ਜੀ ਸੜਕਾਂ ਕਿੱਦਾਂ ਦੀਆਂ ਬਣਾਉਣੀਆਂ ਉਹ ਕਹਿੰਦਾ ਜੀ ਕੈਟਰੀਨਾ ਕੈਫ ਦੀਆਂ ਗੱਲਾਂ ਵਰਗੀਆਂ ਸੜਕਾਂ ਬਣਨੀਆਂ ਚਾਹੀਦੀਆਂ ਹੱਦ ਹੋ ਗਈ ਮਤਲਬ ਸ਼ਰਮ ਹਜਾਈ ਹੈ ਨਹੀਂ ਕਿ ਲੋਕਾਂ ਦੀਆਂ ਧੀਆਂ ਭੈਣਾਂ ਆਪਾਂ ਕਿੱਦਾਂ ਦੀਆਂ ਗੱਲਾਂ ਕਰਦੇ ਪਏ ਹੈਗੇ ਹਾਂ ਸੋ ਕਿੱਥੇ ਹੁਣ ਮੈਨੂੰ ਵੀ ਵੈਸੇ ਸ਼ਰਮ ਆਉਣੀ ਚਾਹੀਦੀ ਹੈ ਕਿ ਮੈਂ ਕਿਸ ਕਿਸਮ ਦੇ ਲੋਕਾਂ ਦੇ ਨਾਲ ਆਹ ਤੁਲਨਾ ਕਰ ਰਿਹਾ ਜਿਹਨਾਂ ਨੂੰ ਇਹ ਅੱਤਵਾਦੀ ਦੱਸਦੇ ਨੇ ਔਰ ਜਿਹੜੇ ਸਿੱਖ ਕੌਮ ਦੇ ਹੀਰੋ ਨੇ ਜਿਹੜੇ ਸਿੱਖ ਕੌਮ ਦੇ ਯੋਧੇ ਨੇ ਭਾਈ ਦਲਜੀਤ ਸਿੰਘ ਜੀ ਤੁਹਾਡਾ ਧੰਨਵਾਦ ਤੁਸੀਂ ਸਾਡੇ ਨਾਲ ਜੁੜੇ ਕੱਲ੍ਹ ਮੁਲਾਕਾਤ ਕੀਤੀ ਸੀ ਜਥੇਦਾਰ ਹਵਾਰਾ ਜੀ ਦੇ ਨਾਲ ਸਾਡੇ ਦਰਸ਼ਕਾਂ ਦੇ ਰੂਬਰੂ ਹੋਏ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮਹਾਰਾਜ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਦਰਸ਼ਕੋ ਇਹ ਸਨ ਭਾਈ ਦਲਜੀਤ ਸਿੰਘ ਜੀ ਜਿਹਨਾਂ ਦੇ ਨਾਲ ਆਪਾਂ ਤੁਹਾਡੀ ਮੁਲਾਕਾਤ ਕਰਾਈ ਆ ਆਸ ਕਰਦੇ ਹਾਂ ਕਿ ਦਰਸ਼ਕੋ ਤੁਹਾਨੂੰ ਸਾਡੇ ਪ੍ਰੋਗਰਾਮ ਜ਼ਰੂਰ ਵਧੀਆ ਲੱਗਦੇ ਹੋਣਗੇ ਜਿਹਨਾਂ ਨੂੰ ਸਾਡੇ ਪ੍ਰੋਗਰਾਮ ਵਧੀਆ ਲੱਗਦੇ ਨੇ ਬੇਨਤੀ ਕਰੂੰਗਾ ਕਿ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਪ੍ਰੋਗਰਾਮਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਦੂਜੀ ਬੇਨਤੀ ਤੁਸੀਂ ਸਾਡਾ ਹਿੱਸਾ ਜ਼ਰੂਰ ਬਣੋ ਆਪਣਾ ਸਾਂਝਾ ਪੰਜਾਬ ਸਾਡਾ ਚੈਨਲ ਯੂਟਿਊਬ 'ਤੇ ਤੁਸੀਂ ਥੱਲੇ ਜੁਆਇਨ ਦੀ ਆਪਸ਼ਨ 'ਤੇ ਜਾਓ ਤੁਸੀਂ ਉੱਥੇ ਜਾ ਕੇ ਸਾਨੂੰ ਜੁਆਇਨ ਕਰੋ ਸਾਡਾ ਹਿੱਸਾ ਬਣੋ ਅਸੀਂ ਇੱਕ ਦੂਜੇ ਦੇ ਨਾਲ ਹੱਥ ਦੇ ਨਾਲ ਹੱਥ ਮਿਲਾ ਕੇ ਚੱਲੀਏ ਹੱਕ ਸੱਚ ਅਤੇ ਇਨਸਾਫ਼ ਦੀ ਆਵਾਜ਼ ਨੂੰ ਜਿੰਨਾ ਕੁ ਬੁਲੰਦ ਕਰ ਸਕਦੇ ਹਾਂ ਓਨਾ ਕੁ ਆਪਾਂ ਬੁਲੰਦ ਕਰਨ ਦੇ ਯਤਨ ਕਰਦੇ ਰਹਾਂਗੇ ਇਹ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕੱਲ੍ਹ ਫਿਰ ਤੁਹਾਡੇ ਰੂਬਰੂ ਹੋਵਾਂਗੇ ਪ੍ਰੋਗਰਾਮ ਬਾਜ਼ ਦੀ ਉਡਾਰੀ ਲੈ ਕੇ ਨਵਾਂ ਵਿਸ਼ਾ ਨਵੇਂ ਮਹਿਮਾਨ ਕੱਲ੍ਹ ਵੀ ਸਾਡੇ ਨਾਲ ਜੁੜਨਗੇ ਤੁਸੀਂ ਵੀ ਕੱਲ੍ਹ ਇਸੇ ਸਮੇਂ ਇਸੇ ਮੰਚ 'ਤੇ ਸਾਡੇ ਨਾਲ ਜ਼ਰੂਰ ਜੁੜਿਓ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ